ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਹਾਂ ਪ੍ਰਵੀਨ ਸ਼ਰਮਾ, ਪੰਜਾਬੀ ਰੇਡੀਓ USA ਦੇ ਨਾਲ ਤੁਸੀਂ ਸਾਰੇ ਜੁੜੇ ਹੋਏ ਹੋ। ਇਸ ਵੇਲੇ ਅਸੀਂ ਫਰੈਜ਼ਨੋ ਦੇ ਵਿੱਚ ਹਾਂ, ਜਿੱਥੇ ਅਮਰੀਕਨ ਟਰੱਕਿੰਗ ਸ਼ੋਅ ਕਰਵਾਇਆ ਜਾ ਰਿਹਾ 2022 ਵਾਲਾ। ਸੋ ਇਸ ਸ਼ੋਅ ਬਾਬਤ ਬਹੁਤ ਸਾਰੀਆਂ ਅਹਿਮ ਚੀਜ਼ਾਂ, ਅਹਿਮ ਜਾਣਕਾਰੀਆਂ ਜਿਹੜੀਆਂ ਟਰੱਕਿੰਗ ਇੰਡਸਟਰੀ ਨਾਲ ਜੁੜੀਆਂ, ਕੁਝ ਗੱਲਾਂ ਨੇ ਸ਼ੋਅ ਦੇ ਬਾਬਤ, ਕੁਝ ਅਹਿਮ ਜਾਣਕਾਰੀਆਂ ਜਿਹੜੀਆਂ ਨੇ ਉਹ ਤੁਹਾਨੂੰ ਦਿਆਂਗੇ। ਇਸ ਵੇਲੇ ਫਰੈਜ਼ਨੋ ਤੋਂ ਅਸੀਂ ਇਹ ਜਿਹੜਾ ਅਮਰੀਕਨ ਟਰੱਕਿੰਗ ਸ਼ੋਅ ਆ ਉਹਨੂੰ ਕਵਰ ਕਰ ਰਹੇ ਹਾਂ, ਔਰ ਟਰੈਕਿੰਗ ਦੇ ਲਈ, ਟਰੱਕਿੰਗ ਇੰਡਸਟਰੀ ਦੇ ਲਈ ਕੀ ਕੁਛ ਨਵਾਂ ਆ, ਕੀ ਕੁਛ ਕੰਪਨੀਜ਼ ਲੈ ਕੇ ਆਈਆਂ ਆ, ਤੇ ਨਾਲੋਂ ਨਾਲ ਕਿ ਟਰੱਕਿੰਗ ਇੰਡਸਟਰੀ ਦੀਆਂ ਕੀ ਦਿੱਕਤਾਂ ਨੇ, ਪਰੇਸ਼ਾਨੀਆਂ ਨੇ, ਇਸ ਬਾਬਤ ਗੱਲਬਾਤ ਹੋਏਗੀ। ਔਰ ਤੁਸੀਂ ਦੇਖ ਸਕਦੇ ਹੋ ਸਾਰਾ ਮੇਰੇ ਨਾਲ ਕਿ ਇਸ ਵੇਲੇ ਜਿਹੜਾ ਇਹ ਹਾਲ ਆ, ਸਾਰਾ ਜਿੰਨੀਆਂ ਵੀ ਕੰਪਨੀਜ਼ ਨੇ, ਜਿੰਨੇ ਵੀ ਕੰਪਨੀਜ਼ ਦੇ ਨੁਮਾਇੰਦੇ ਨੇ, ਚਾਹੇ ਉਹ ਟਾਇਰਾਂ ਦੇ ਨਾਲ ਜੁੜੀਆਂ ਹੋਣ, ਚਾਹੇ ਉਹ ਟਰੱਕਿੰਗ ਐਸੈਸਰੀਜ਼ ਦੇ ਨਾਲ ਜੁੜੀਆਂ ਹੋਣ, ਚਾਹੇ ਉਹ ਟਰੱਕਿੰਗ ਇੰਸ਼ੋਰੈਂਸ ਦੇ ਨਾਲ ਜੁੜੀਆਂ ਹੋਣ, ਕਿਸੇ ਵੀ ਤਰ੍ਹਾਂ ਦੇ ਨਾਲ ਟਰੱਕਿੰਗ ਟਾਇਰਸ ਦੇ ਨਾਲ ਜੁੜੀਆਂ ਕੰਪਨੀਜ਼ ਇਸ ਵੇਲੇ ਇੱਥੇ ਪਹੁੰਚੀਆਂ ਹੋਈਆਂ ਨੇ। ਔਰ ਇੰਸ਼ੋਰੈਂਸ ਤੋਂ ਲੈ ਕੇ ਜੋ ਫਾਈਨੈਂਸ ਕਰਦੇ ਨੇ, ਜੋ ਟਾਇਰਾਂ ਨੂੰ ਟਾਇਰ ਵੇਚਦੇ ਨੇ, ਜੋ ਸੀਐਲ ਦਾ ਕੰਮ ਕਰਦੇ ਨੇ, ਜੋ ਅਸੈਸਰੀਜ਼ ਵੇਚਦੇ ਨੇ, ਸਾਰੀਆਂ ਤਕਰੀਬਨ ਕੰਪਨੀਜ਼ ਨੇ ਆਪਣੇ ਜਿਹੜੇ ਬੂਥ ਆ ਇੱਥੇ ਲਾਏ ਹੋਏ ਆ। ਸਾਡੇ ਨਾਲ ਪੰਜਾਬੀ ਰੇਡੀਓ USA ਦੇ ਨਿਊਜ਼ ਪ੍ਰੋਡਿਊਸਰ, ਸੀਨੀਅਰ ਨਿਊਜ਼ ਪ੍ਰੋਡਿਊਸਰ ਰਾਜਕਰਮਵੀਰ ਜੀ ਨੇ। ਉਹਨਾਂ ਤੋਂ ਹੋਰ ਜਾਣਕਾਰੀਆਂ ਹਾਸਲ ਕਰਦੇ ਹਾਂ। ਰਾਜ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ। ਸਤਿ ਸ਼੍ਰੀ ਅਕਾਲ ਪ੍ਰਵੀਨ ਸ਼ਰਮਾ ਜੀ। ਪੰਜਾਬੀ ਰੇਡੀਓ USA ਦੇ ਸਾਰੇ ਦਰਸ਼ਕਾਂ ਨੂੰ ਸਵਾਗਤ ਕਰਦੇ ਹਾਂ। ਇਸ ਟਾਈਮ ਫਰੈਜ਼ਨੋ ਦੇ ਵਿੱਚ ਪਹੁੰਚੇ ਹੋਏ ਆਪਾਂ ਅਮਰੀਕਨ ਟਰੱਕਿੰਗ ਸ਼ੋਅ, ਜਿਹੜਾ ਕਿ 15 ਤੇ 16 ਅੱਜ ਤੇ ਕੱਲ੍ਹ ਨੂੰ 2 ਦਿਨ ਜਿਹੜਾ ਇਹ ਚੱਲਣਾ ਆ। ਸੋ ਫਰੈਜ਼ਨੋ ਫੇਅਰ ਗਰਾਊਂਡਸ ਦੇ ਵਿੱਚ 3 ਸਾਲਾਂ ਬਾਅਦ ਇਸ ਸ਼ੋਅ ਨੂੰ ਆਪਾਂ ਅਟੈਂਡ ਕਰ ਰਹੇ ਹਾਂ। 3 ਸਾਲ ਪਹਿਲਾਂ ਹੋਇਆ ਸੀਗਾ ਸੈਕਰਾਮੈਂਟੋ ਦੇ ਵਿੱਚ, ਉਦੋਂ ਹੋਇਆ ਸੀ ਕੈਲੀਫੋਰਨੀਆ ਦੀ ਕੈਪੀਟਲ 'ਚ, ਤੇ ਇਸ ਵਾਰ ਫਰੈਜ਼ਨੋ ਦੇ ਵਿੱਚ ਹੋ ਰਿਹਾ, ਜਿਹਨੂੰ ਪੰਜਾਬੀ ਕਹਿ ਸਕਦੇ ਵੀ ਟਰੱਕਿੰਗ ਦਾ ਗੜ੍ਹ, ਉਸ ਦੀ ਰਾਜਧਾਨੀ ਜਿਹੜਾ ਉਹ ਇੱਕ ਹਿਸਾਬ ਦੇ ਨਾਲ ਮੰਨਿਆ ਜਾਂਦਾ। ਬਹੁਤ ਜ਼ਿਆਦਾ ਟਰੱਕਿੰਗ ਦੇ ਨਾਲ ਜੁੜੇ ਹੋਏ ਲੋਕ ਫਰੈਜ਼ਨੋ ਦੇ ਵਿੱਚ ਇਸ ਦੇ ਇਰਦ ਗਿਰਦ ਰਹਿੰਦੇ ਆ। ਸੋ ਅਸੀਂ ਸਭਨਾਂ ਦਾ ਜੀ ਆਇਆਂ ਨੂੰ ਆਖਦੇ ਹਾਂ। ਜਿੱਦਾਂ ਪ੍ਰਵੀਨ ਜੀ ਤੁਸੀਂ ਕਹਿ ਰਹੇ ਸੀ ਵੀ ਤਰ੍ਹਾਂ ਦੇ ਵੈਂਡਰ, ਤਰ੍ਹਾਂ ਦੇ ਲੋਕ ਆਪਾਂ ਨੂੰ ਇੱਥੇ ਜਿਹੜੇ ਉਹ ਦੇਖਣ ਨੂੰ ਮਿਲਣਗੇ। ਸੋਹਣੇ ਸੋਹਣੇ ਸਜਾਏ ਹੋਏ ਟਰੱਕ, ਸ਼ੋ ਐਂਡ ਸ਼ਾਈਨ, ਉਹ ਵੀ ਆਪਾਂ ਨੂੰ ਇੱਥੇ ਮਿਲਣਗੇ। ਬਾਕੀ ਹਰ ਇੱਕ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕਾਂ ਦੇ ਨਾਲ ਆਪਾਂ ਇਸ ਸ਼ੋਅ ਦੇ ਵਿੱਚ ਗੱਲਬਾਤ ਜਿਹੜੀ ਉਹ ਜ਼ਰੂਰ ਕਰਾਂਗੇ। ਰਾਜ, ਇਹ ਜ਼ਰੂਰ ਦੱਸਿਓ ਮੈਨੂੰ ਕਿ ਕੀ ਆ ਜਿਹੜੀ ਐਗਜ਼ੀਬਿਸ਼ਨ ਹੈ, ਕੀ ਇਹ ਸਿਰਫ ਸਮਾਨ ਵੇਚਣ ਲਈ ਆ, ਜਾਂ ਇੱਥੇ ਟਰੱਕਿੰਗ ਨਾਲ ਜੁੜੀਆਂ ਕੁਝ ਹੋਰ ਚੀਜ਼ਾਂ ਵੀ ਡਿਸਕਸ ਹੁੰਦੀਆਂ ਨੇ, ਸਪੀਚਸ ਵਗੈਰਾ ਹੁੰਦੀਆਂ ਨੇ, ਨਿਊ ਆਈਡੀਆਜ਼ ਲਏ ਜਾਂਦੇ ਨੇ, ਜਾਂ ਉਹਨਾਂ ਤੇ ਕੰਮ ਹੁੰਦਾ, ਕੁਛ ਇੱਦਾਂ ਦਾ ਵੀ ਹੈਗਾ? ਮੁੱਖ ਪੱਧਰ ਦੇ ਉੱਤੇ ਵੈਂਡਰਸ ਜ਼ਿਆਦਾ ਹੁੰਦੇ ਆ, ਪਰ ਇਸ ਦੇ ਨਾਲ ਆਪਣੇ ਜਿਹੜੀ ਟਰੱਕਿੰਗ ਦੇ ਵਿੱਚ ਜਿੰਨੇ ਵੀ ਲੋਕ ਸੀ, ਉਹਨਾਂ ਦੀ ਬੜੀ ਮੰਗ ਸੀ ਵੀ ਜਿਹੜੇ ਅਧਿਕਾਰੀ ਆ, ਜਿਹੜੀਆਂ ਸੰਸਥਾਵਾਂ ਇਹਨਾਂ ਦੀ ਰੈਗੂਲੇਟ ਕਰਦੀਆਂ ਆ, ਵੀ ਉਹਨਾਂ ਦੇ ਨਾਲ ਗੱਲ ਕਰਨ ਦਾ ਸਾਨੂੰ ਮੌਕਾ ਨਹੀਂ ਮਿਲਦਾ। ਅਸੀਂ ਬਿਜ਼ੀ ਹੁੰਨੇ ਆ, ਅਸੀਂ ਟਰੱਕ ਤੇ ਹੁੰਨੇ, ਕਿਹੜੇ ਵੇਲੇ ਜਾਈਏ, ਸਾਡੇ ਕੋਲ ਮੀਟਿੰਗਾਂ ਅਟੈਂਡ ਨਹੀਂ ਹੁੰਦੀਆਂ। ਸੋ ਗੁੱਡ ਥਿੰਗ ਇਸ ਦੇ ਵਿੱਚ ਇਹ ਆ ਵੀ ਇੱਥੇ ਉਹ ਅਧਿਕਾਰੀ ਵੀ ਤੁਹਾਨੂੰ ਮਿਲਣਗੇ। ਸੋ ਜਿੱਦਾਂ FMCSA ਹੋ ਗਿਆ, ਕੈਲੀਫੋਰਨੀਆ ਹਾਈਵੇ ਪੈਟਰੋਲ, ਪੁਲਿਸ ਡਿਪਾਰਟਮੈਂਟ, ਇਕਨੋਮਿਕ ਡਿਵੈਲਪਮੈਂਟ ਦੇ, ਜੀ ਬਿਲਕੁਲ। ਸੋ ਉਹ ਆਪਾਂ ਨੂੰ ਇੱਥੇ ਉਹਨਾਂ ਦੇ ਬੂਥ ਮਿਲਣਗੇ, ਉਹ ਹੋਣਗੇ। ਸੋ ਤੁਸੀਂ ਡਾਇਰੈਕਟਲੀ ਆਪੋ ਆਪਣੀ ਜਿਹੜੀ ਗੱਲਬਾਤ ਆ ਉਹ ਉਹਨਾਂ ਸੰਸਥਾਵਾਂ ਦੇ ਨਾਲ, ਉਹਨਾਂ ਲੀਡਰਸ ਦੇ ਨਾਲ, ਉਹਨਾਂ ਅਧਿਕਾਰੀਆਂ ਦੇ ਨਾਲ ਕਰ ਸਕਦੇ ਆ। ਇਸ ਤੋਂ ਵੀ ਗੁੱਡ ਥਿੰਗ ਇਹ ਆ ਵੀ ਉਹਨਾਂ ਨੇ ਨਾਲ ਪੰਜਾਬੀ ਬੋਲਣ ਵਾਲੇ, ਪੰਜਾਬੀ ਦੇ ਵਿੱਚ ਟਰਾਂਸਲੇਟ ਕਰਨ ਵਾਲੇ, ਪੰਜਾਬੀ ਕਰਨ ਵਾਲੇ ਜਿਹੜੇ ਉਹ ਰੱਖੇ ਆ, ਤਾਂ ਜੋ ਉਹਨਾਂ ਦੀ ਗੱਲ ਤੁਹਾਨੂੰ ਤੇ ਤੁਹਾਨੂੰ ਉਹਨਾਂ ਦੀ ਗੱਲ ਜਿਹੜੀ ਉਹ ਸਮਝ ਆਵੇ। ਇਹ ਬਿਲਕੁਲ, ਇਹ ਕਮਿਊਨੀਕੇਸ਼ਨ ਹੋਣਾ ਚਾਹੀਦਾ ਵਾ, ਮਾਧਿਅਮ ਹੋਣਾ ਚਾਹੀਦਾ ਵਾ, ਇੰਟਰੈਕਸ਼ਨ ਹੋਣੀ ਚਾਹੀਦੀ ਆ। ਇਸ ਤੋਂ ਇਲਾਵਾ ਹੋਰ ਕਿਹੜੀਆਂ ਚੀਜ਼ਾਂ ਨੇ, ਤੇ ਕੀ ਅੱਜ ਦਾ ਦਿਨ ਹੀ ਹੈ? 2 ਦਿਨ ਹੋਊਗਾ, ਅੱਜ ਤੇ ਕੱਲ ਦਾ 2 ਦਿਨ ਜਿਹੜੇ ਉਹ ਰਹਿਣਗੇ। ਇਹਨਾਂ ਨੇ ਗਾਉਣ ਪਾਉਣੀ ਦਾ ਵੀ ਪ੍ਰੋਗਰਾਮ ਰੱਖਿਆ ਆ। ਕੱਲ ਨੂੰ ਸ਼ੈਰੀਮਾਨ ਨੇ ਵੀ ਜਿਹੜਾ ਇੱਥੇ ਆਉਣਾ ਆ, ਉਸਨੇ ਪਰਫਾਰਮ ਕਰਨਾ ਆ। ਉਹ ਇੱਥੇ ਇੱਦਾਂ 2 ਬਿਲਡਿੰਗਸ ਆ ਕੈਲੀਫੋਰਨੀਆ ਫੇਅਰ ਗਰਾਊਂਡਸ ਦੇ ਵਿੱਚ। ਆਪਾਂ ਰਾਈਟ ਨਾਓ ਬਿਲਡਿੰਗ 1 ਦੇ ਵਿੱਚ ਆ। ਇਸ ਤੋਂ ਬਾਅਦ ਦੇ ਵਿੱਚ ਵਿਚਾਲੇ ਫੂਡ ਕੋਰਟ ਆਉਂਦਾ, ਫੂਡ ਕੋਰਟ ਤੋਂ ਬਾਅਦ 'ਚ ਦੂਜੇ ਪਾਸੇ ਸੈਕਿੰਡ ਬਿਲਡਿੰਗ ਆ, ਉੱਥੇ ਵੀ ਬਹੁਤ ਸਾਰੇ ਜਿਹੜੇ ਵੈਂਡਰਸ ਤੇ ਹੋਰ ਲੋਕ ਆ ਆਪਾਂ ਨੂੰ ਜਿਹੜੇ ਉਹ ਦੇਖਣਗੇ। ਆਈ ਥਿੰਕ 100 ਦੇ ਕਰੀਬ ਇਰਦ ਗਿਰਦ ਜਿਹੜੇ ਬੂਥ ਆ ਇੱਥੇ ਓਵਰਆਲ ਲੱਗੇ ਹੈਗੇ ਆ। ਠੀਕ ਹੈ ਰਾਜਕਰਮਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਸੀਂ ਹੋਰ ਵੀ ਜਾਣਕਾਰੀਆਂ ਤੁਹਾਡੇ ਤੋਂ ਲੈਂਦੇ ਰਹਾਂਗੇ। ਸੋ ਆਪਾਂ ਇੱਕ ਵਾਰੀ ਤੁਹਾਨੂੰ ਸਾਰਾ ਫੇਅਰ ਵਿਖਾ ਦਿੰਦੇ ਹਾਂ, ਔਰ ਜਿਹੜੇ ਵੀ ਲੋਕ ਇੱਥੋਂ ਦੇ ਨੇੜੇ ਰਹਿੰਦੇ ਨੇ, ਟਰੱਕਿੰਗ ਇੰਡਸਟਰੀ ਨਾਲ ਜੁੜੇ ਹੋਏ ਨੇ, ਉਹਨਾਂ ਦੇ ਲਈ ਕਈ ਜਾਣਕਾਰੀਆਂ ਅਹਿਮ ਹੋ ਸਕਦੀਆਂ ਨੇ। ਪੰਜਾਬੀ ਰੇਡੀਓ USA ਦੇ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਅਸੀਂ ਹੋਰ ਵੀ ਅਹਿਮ ਜਾਣਕਾਰੀਆਂ, ਖਾਸ ਗੱਲਾਂ ਟਰੱਕਿੰਗ ਸ਼ੋਅ ਦੇ ਬਾਬਤ ਤੁਹਾਡੇ ਤੱਕ ਸਮੇਂ-ਸਮੇਂ ਤੇ ਪਹੁੰਚਾਉਂਦੇ ਰਹਾਂਗੇ। ਜੁੜੇ ਰਹੋ ਪੰਜਾਬੀ ਰੇਡੀਓ USA ਦੇ ਨਾਲ। ਪੰਜਾਬੀ ਰੇਡੀਓ USA ਦੇ ਨਾਲ ਤੁਸੀਂ ਜੁੜੇ ਹੋਏ ਹੋ, ਤੇ ਮੈਂ ਹਾਂ ਪ੍ਰਵੀਨ ਸ਼ਰਮਾ। ਫਰੈਜ਼ਨੋ ਦੇ ਪੰਜਾਬੀ ਅਮਰੀਕਨ ਟਰੱਕਿੰਗ ਸ਼ੋਅ ਦੇ ਵਿੱਚ ਆਪਾਂ ਖੜੇ ਹਾਂ।
ਸਾਡੇ ਨਾਲ ਸ਼ਵਿੰਦਰ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਪਹਿਲਾਂ ਤਾਂ ਇਹ ਦੱਸੋ ਤੁਹਾਡੀ ਕੰਪਨੀ ਕਿਸ 'ਚ ਡੀਲ ਕਰਦੀ ਆ? ਸਾਡੀ ਕੰਪਨੀ ਹੈ ਜੀ ਕੈਲ ਗਰੁੱਪ, ਤੇ ਕੈਲ ਗਰੁੱਪ ਦੀਆਂ ਮਲਟੀਪਲ ਸਬਸਿਡਰੀਜ਼ ਨੇ। ਮੈਂ ਪਰਸਨਲੀ ਰਿਪਰੈਜ਼ੈਂਟ ਕਰਦਾ ਕੈਲ ਪਾਰਟਸ, ਐਂਡ ਦੈਨ ਵੀ ਹੈਵ ਕੈਲ ਟਾਇਰਸ, ਵੀ ਹੈਵ ਕੈਲ ਟ੍ਰੇਲਰ ਐਂਡ ਲੀਜ਼ਿੰਗ, wherein we lease and sell used and new trucks and trailers. And then we have Calway, that's our new project. It's brokerage. That's about it, yes. ਅੱਛਾ ਭਾਜੀ, ਕਿੱਦਾਂ ਦਾ ਰਿਸਪੌਂਸ ਹੈ, ਕਿੱਦਾਂ ਦੇ ਕਸਟਮਰ ਆਉਂਦੇ ਨੇ, ਕਿੰਨਾ ਕੁ ਰਸ਼ ਹੈ ਹੁਣ? ਰਸ਼ ਹੱਲੇ ਤੇ ਕਸਟਮਰ ਆ ਰਹੇ ਨੇ, ਹੱਲੇ ਸਾਡੀ ਰਿਟੇਲ ਸਟੋਰਸ ਖੁੱਲ ਰਹੇ ਨੇ ਸਾਰੇ ਆਲ ਓਵਰ US ਖੁੱਲਣ ਦੇ ਆ ਤੇ ਆਲ ਓਵਰ ਕੈਨੇਡਾ ਖੁੱਲ ਰਹੇ ਆ। ਵਨਸ ਦ ਰਿਟੇਲ ਸਟੋਰਸ ਓਪਨ ਅਪ ਫਿਰ ਅਸੀਂ ਬਹੁਤ ਵੱਡਾ ਰਸ਼ ਐਕਸਪੈਕਟ ਕਰ ਰਹੇ ਹਾਂ। ਅੱਛਾ ਵੀ ਇਹ ਹੁਣ 2-3 ਸਾਲਾਂ ਬਾਅਦ ਹੋ ਰਿਹਾ ਮੇਰੇ ਖਿਆਲ ਦੇ ਵਿੱਚ, ਸ਼ਾਇਦ 2 ਸਾਲਾਂ ਬਾਅਦ, ਹਨਾ? ਅੱਛਾ ਠੀਕ ਆ। ਤੇ ਕਿੱਦਾਂ ਦਾ ਮਤਲਬ ਤੁਹਾਨੂੰ ਲੱਗਦਾ ਹੈ ਕਿ ਕਿੱਦਾਂ ਦੀਆਂ ਐਕਸਪੈਕਟੇਸ਼ਨਸ ਨੇ ਤੁਹਾਡੀਆਂ ਕਾਰੋਬਾਰ ਦੇ ਲਿਹਾਜ਼? ਵੈਲ ਟਰੱਕਿੰਗ ਇੰਡਸਟਰੀ ਦਾ ਤਾਂ ਇੱਦਾਂ ਕਿ ਦੇਖੋ ਇਹ ਤੇ ਚੱਲਦਾ ਹੀ ਰਹਿਣਾ, ਤੇ ਸਾਡੀ ਐਕਸਪੈਕਟੇਸ਼ਨਸ ਤੇ ਇਹੀ ਨੇ ਵੀ ਬਿਜ਼ਨਸ ਪ੍ਰੋਸਪਰ ਕਰੇਗਾ, ਸਪੈਸ਼ਲੀ ਪਾਰਟਸ ਐਂਡ ਟਾਇਰਸ। ਕਰੋਨਾ ਨੇ ਕਿੰਨਾ ਕੁ ਬਈ ਕਰੋਨਾ ਦਾ ਕਿੰਨਾ ਕੁ ਬੈਕਲੌਗ ਲੱਗਿਆ? ਕਰੋਨਾ ਨੇ ਕਿੰਨਾ ਕੁ ਨੁਕਸਾਨ ਕੀਤਾ? ਕਰੋਨਾ ਦਾ ਬੈਕਲੌਗ ਸਪਲਾਈ ਚੇਨ ਤੇ ਦੇਖੋ ਖਰਾਬ ਹੋਈ ਹੈ। ਸਾਡੇ ਕਾਫੀ ਕੰਟੇਨਰ ਜਿਹੜੇ ਨੇ ਲੌਂਗ ਬੀਚ ਫਸੇ ਨੇ, ਤੇ ਪਰ ਉਹ ਵੀ ਹੁਣ ਹੌਲੀ ਹੌਲੀ ਟਾਈਮ ਦੇ ਨਾਲ ਠੀਕ ਹੋ ਜਾਏਗਾ। ਬੈਕਲੌਗ ਤੇ ਹੈ। ਐਕਸਪੈਕਟੇਸ਼ਨਸ ਹੈਗੀਆਂ ਨੇ ਕਿ ਨੈਕਸਟ 2 ਇਅਰਸ ਦੇ ਵਿੱਚ ਰਿਕਵਰ ਕਰ ਲਾਂਗੇ ਜਿੰਨਾ ਕੁ? ਆਪਟੀਮਿਸਟਿਕਲੀ 2 ਇਅਰਸ 'ਚ ਹੋ ਜਾਣਾ ਚਾਹੀਦਾ। ਜਿਹੜੇ ਕਸਟਮਰਸ ਆਉਂਦੇ ਨੇ ਉਹਨਾਂ ਦੀਆਂ ਕੀ ਇਨਕੁਆਇਰੀਜ਼ ਨੇ ਜਿਹੜੀਆਂ ਹੁਣ ਆ ਰਹੇ ਨੇ? ਕਸਟਮਰਸ ਨੂੰ ਸਾਰਾ ਕੁਝ ਹੀ ਮਤਲਬ ਉਹਨਾਂ ਦੇ ਨੀਡ ਦੇ ਹਿਸਾਬ ਨਾਲ, ਜਾਂ ਟ੍ਰੇਲਰ ਪਾਰਟ ਚਾਹੀਦਾ, ਟਰੱਕ ਪਾਰਟ ਚਾਹੀਦਾ, ਇਟ ਡਿਪੈਂਡਸ ਫਰਮ ਕਸਟਮਰ ਟੂ ਕਸਟਮਰ ਵੀ ਉਹਨਾਂ ਦੀ ਆਪਣੀ ਨੀਡ ਕੀ ਹੈ, ਰਾਈਟ? ਇੱਕ ਜਦੋਂ ਰੈਸੈਸ਼ਨ ਆਉਂਦਾ ਵਾ, ਜਦੋਂ ਕਾਰੋਬਾਰ ਘੱਟ ਹੁੰਦਾ ਆ, ਬੰਦਾ ਪੈਸੇ ਲਾਉਣ ਲੱਗਾ ਸੋਚਦਾ ਹੈ ਕਿ ਉਹ ਚੀਜ਼ਾਂ ਵੀ ਹੈਗੀਆਂ ਨੇ? ਨਾਟ ਰੀਅਲੀ, ਨੋ, ਨਹੀਂ। ਠੀਕ ਹੈ, ਬਹੁਤ ਬਹੁਤ ਧੰਨਵਾਦ ਸ਼ਵਿੰਦਰ ਜੀ, ਥੈਂਕ ਯੂ। ਸੋ ਆਪਾਂ ਫਰੈਜ਼ਨੋ ਦੇ ਟਰੱਕਿੰਗ ਸ਼ੋਅ ਦੇ ਵਿੱਚ ਆ ਇਸ ਵੇਲੇ। ਸ਼ਵਿੰਦਰ ਜੀ ਨਾਲ ਗੱਲਬਾਤ ਕੀਤੀ ਜਿਨ੍ਹਾਂ ਦੀ ਕੰਪਨੀ ਕਈ ਤਰ੍ਹਾਂ ਦੇ ਪਾਰਟਸ ਦੇ ਵਿੱਚ ਡੀਲ ਕਰਦੀ ਆ। ਆਪਾਂ ਇਸ ਤਰ੍ਹਾਂ ਪੰਜਾਬੀ ਰੇਡੀਓ USA ਦੇ ਤੁਸੀਂ ਹੋਰ ਵੀ ਕਵਰੇਜ ਆ ਜਿਹੜੀ ਉਹ ਦੇਖਦੇ ਰਹੋਗੇ ਲਗਾਤਾਰ। ਪੰਜਾਬੀ ਰੇਡੀਓ USA ਦੇ ਉੱਤੇ ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ। ਪੰਜਾਬੀ ਟਰੱਕਿੰਗ ਸ਼ੋਅ, ਅਮਰੀਕਨ ਟਰੱਕਿੰਗ ਸ਼ੋਅ ਜੋ ਫਰੈਜ਼ਨੋ ਦੇ ਵਿੱਚ ਇਸ ਟਾਈਮ ਚੱਲ ਰਿਹਾ ਆ, ਉੱਥੇ ਤੁਹਾਨੂੰ ਅਸੀਂ ਕਵਰੇਜ ਦਿਖਾ ਰਹੇ ਹਾਂ। ਵਾਰੀ ਸਿਰ ਤੁਹਾਨੂੰ ਵੱਖ-ਵੱਖ ਵੈਂਡਰਸ ਦੇ ਨਾਲ ਗੱਲਬਾਤ ਕਰਾ ਰਹੇ ਹਾਂ। ਇਸੇ ਮੌਕੇ ਹੁਣ ਤੁਹਾਡੀ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਸਿੰਘ ਫਾਈਨੈਂਸਿੰਗ ਵਾਲਿਆਂ ਦੇ ਨਾਲ। ਇਹਨਾਂ ਦੀ ਐਡ ਤੁਸੀਂ ਪੰਜਾਬੀ ਰੇਡੀਓ USA ਦੇ ਉੱਤੇ ਸੁਣਦੇ ਵੀ ਹੋ, ਤੇ ਇਹ ਹਿਊਸਟਨ ਟੈਕਸਸ ਤੋਂ ਵਿਸ਼ੇਸ਼ ਤੌਰ ਤੇ ਚੱਲ ਕੇ ਫਰੈਜ਼ਨੋ ਦੇ ਵਿੱਚ ਇਸ ਟਰੱਕਿੰਗ ਸ਼ੋਅ ਦੇ ਲਈ ਪਹੁੰਚੇ ਨੇ, ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਸ਼ਰਨ। ਸੋ ਸ਼ਰਨ, ਤੁਸੀਂ ਥੋੜੀ ਆਪਣੀ ਸਿੰਘ ਫਾਈਨੈਂਸਿੰਗ ਦੇ ਬਾਰੇ ਦੱਸੋ, ਕੀ ਤੁਹਾਨੂੰ ਉਮੀਦਾਂ ਨੇ ਇਸ ਟਰੱਕਿੰਗ ਸ਼ੋਅ ਤੋਂ ਨਾਲੇ? So ਅਸੀਂ invoice factoring ਕਰਦੇ ਹਾਂ ਟਰੱਕਾਂ ਲਈ, and we're hoping that we can reach more Punjabi clients because we speak Punjabi, and if you need more information you can find us on www.singfinancing.com and reach out to us. ਓਕੇ, ਸੋ ਸ਼ਰਨ ਤੁਸੀਂ ਦੱਸੋ ਵੀ ਕੋਵਿਡ ਦੇ ਕਰਕੇ ਟਰੱਕਿੰਗ ਦੇ ਵਿੱਚ ਗੱਲਾਂ ਚੱਲਦੀਆਂ ਸੀ ਵੀ ਪਤਾ ਨਹੀਂ ਥੱਲੇ ਚੱਲ ਜਾਣੀ ਉੱਤੇ ਚੱਲ ਜਾਣੀ, ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਕਿੱਦਾਂ ਦੇਖਿਆ ਵੀ ਕੋਵਿਡ ਦੇ ਨਾਲ ਕੋਈ ਅਸਰ ਪਿਆ, ਵਧਿਆ, ਘਟਿਆ, ਕੀ ਹੋਇਆ? ਸਾਡੇ ਲਈ I think ਵਧਿਆ। It was I think with supply and chain and all that, it was a increase for all loads for everybody. ਵੈਸੇ ਵੀ ਹੁਣ ਆਪਣੀ ਕਮਿਊਨਿਟੀ ਕਾਫੀ ਜ਼ਿਆਦਾ ਟਰੱਕਿੰਗ ਦੇ ਵਿੱਚ ਆ, ਸੋ ਯੂ ਗੈਟ ਮੋਰ ਓਪਰਚੁਨਿਟੀਜ਼ ਨਾਓ, and I think they're getting more sources like factoring, whether it's like parts, anything. There's more opportunity and there's more people, like our people in the industry, so it helps. ਸੋ ਤੁਸੀਂ ਤੁਹਾਡਾ ਬੇਸਡ ਓਨਲੀ ਇਨ ਹਿਊਸਟਨ ਟੈਕਸਸ ਆ ਜਾਂ ਹੋਰ ਵੀ ਕਿਤੇ ਤੁਹਾਡੀ ਬ੍ਰਾਂਚਸ ਵਗੈਰਾ ਹੈਗੀਆਂ? ਅਸੀਂ ਕੱਲ੍ਹ ਹਿਊਸਟਨ 'ਚ ਹਾਂ, but we serve nationwide. ਸੋ ਤੁਸੀਂ ਹਰ ਇੱਕ 50 ਆਲ ਅਕ੍ਰੋਸ ਕਰਦੇ ਆ। ਸੋ ਇਹ ਸੀਗੇ ਸ਼ਰਨ ਸਿੰਘ ਫਾਈਨੈਂਸਿੰਗ ਤੋਂ, ਜਿਨ੍ਹਾਂ ਨੇ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੋਵਿਡ ਦੇ ਦੌਰਾਨ, ਉੱਦਾਂ ਤਾਂ ਦੁਨੀਆ ਭਰ ਦੇ ਵਿੱਚ ਮਹਾਂਮਾਰੀ ਫੈਲੀ ਰਹੀ, ਪਰ ਕਈ ਵਾਰੀ ਬਿਜ਼ਨਸ ਦੇ ਵਿੱਚ ਵਾਧਾ ਘਾਟਾ ਚੱਲਦਾ, ਇਹਨਾਂ ਨੂੰ ਫਾਇਦਾ ਵੀ ਜਿਹੜਾ ਇਸ ਚੀਜ਼ ਦੇ ਵਿੱਚ ਹੋਇਆ। ਪਰ ਜੇ ਤੁਹਾਡੀਆਂ ਜ਼ਰੂਰਤਾਂ ਫੈਕਟਰਿੰਗ ਦੀਆਂ, ਤੁਸੀਂ ਇਹਨਾਂ ਦੇ ਨਾਲ ਜ਼ਰੂਰ ਕੰਸਲਟ ਕਰ ਸਕਦੇ ਹੋ। ਤੇ ਹੁਣ ਆਪਾਂ ਆਪਣੀ ਗੱਲਬਾਤ ਨੂੰ ਅੱਗੇ ਹੋਰ ਕਿਸੇ ਵੈਂਡਰ ਦੇ ਨਾਲ ਫਿਰ ਕਰਦੇ ਹਾਂ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ। ਥੈਂਕ ਯੂ, ਨੋ ਪ੍ਰੋਬਲਮ। ਪੰਜਾਬੀ ਰੇਡੀਓ USA ਦੇ ਉੱਤੇ ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ। ਇਸ ਟਾਈਮ ਅਸੀਂ ਪਹੁੰਚੇ ਹੋਏ ਹਾਂ ਐਨੀ ਟਰੱਕ ਵਾਲਿਆਂ ਦੇ। ਇਹਨਾਂ ਦੇ ਸਮਾਰਟ ਟਰੈਕ ਜਿਹੜੇ ਸੋਲਿਊਸ਼ਨਸ ਹੈਗੇ ਆ, ਜਿਹੜੀ ਹੱਥ ਦੇ ਵਿੱਚ ਇਹਨਾਂ ਨੇ ਲਾਈਟ ਫੜੀ ਆ, ਇਸ ਦੇ ਬਾਰੇ ਵੀ ਜਾਣਾਂਗੇ ਕੀ ਆ, ਕਿੱਦਾਂ ਆ। ਆਓ ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ। ਕੀ ਨਾਮ ਹੈ ਜੀ ਤੁਹਾਡਾ? ਜੀ AJ ਖੋਖਰ ਹੈਗਾ, ਅਮਜਦ ਖੋਖਰ, ਲੇਕਿਨ ਸ਼ਾਰਟਕਟ AJ ਖੋਖਰ ਜੀ। ਸੋ AJ ਜੀ, ਇਹ ਦੱਸੋ ਆਪਣੀ ਕੰਪਨੀ ਦੇ ਬਾਰੇ, ਵਾਟ ਡਜ਼ ਐਨੀ ਟਰੱਕ ਡੂ?
ਜੀ ਅਸੀਂ ਇੱਕ GPS ਮੈਨੂਫੈਕਚਰ ਹੈਗੇ ਆ ਤੇ ਅਸੀਂ ਟ੍ਰੇਲਰ ਤੇ ਟਰੱਕਿੰਗ ਕੰਪਨੀ ਨਾਲ ਹੈਲਪ ਕਰਦੇ ਆ। ਸਾਡੀ ਟਰੈਕ ਜਿਹੜਾ ਹੈਗਾ ਲਾਈਟ ਬਣੀ ਹੈ ਲੇਕਿਨ GPS ਲੁਕੇ ਆ ਅੰਦਰ ਹੀ ਇਨਬਿਲਟ ਹੈਗਾ ਤੇ ਨਾਲ ਹੀ ਟਰੈਕਿੰਗ ਕਰਦਾ ਹੈ ਤੇ ਰਾਤੀ ਵੀ ਟਰੈਕਿੰਗ ਕਰਦਾ ਹੈ ਸਾਨੂੰ। ਜੇ ਤੁਹਾਡਾ ਟ੍ਰੇਲਰ ਪਾਰਕ ਹੋਵੇ 1 ਮਹੀਨਾ 2 ਮਹੀਨੇ 3 ਮਹੀਨੇ ਫਿਰ ਵੀ ਟਰੈਕਿੰਗ ਕਰਦਾ ਹੈ। ਸੋ ਕਿੰਨੇ ਮੰਥ ਦੀ ਬੈਟਰੀ ਬੈਕਅਪ ਹੈ ਇਸ ਦੀ? 3 ਮੰਥ 3 ਮੰਥਸ ਹਾਂ। ਸੋ ਯੂ ਹੈਵ ਟੂ ਚਾਰਜ ਜਾਂ ਸੈੱਲ ਬਦਲਨੇ ਪੈਂਦੇ? ਨਹੀਂ ਕਿਉਂਕਿ ਇਹ ਪੂਰਾ ਦਿਨ ਬ੍ਰੇਕ ਲਾਈਟ ਵਗੈਰਾ ਕੰਮ ਕਰਦੀ ਹੈ ਆਪੇ ਹੀ ਤੇ ਚਾਰਜ ਹੁੰਦੀ ਰਹਿੰਦੀ ਹੈ। ਹਾਂ ਬਿਲਕੁਲ ਨਾਲ ਚਾਰਜ, ਕੋਈ ਜ਼ਰੂਰਤ ਐਕਸਟਰਾ ਚਾਰਜਿੰਗ ਦੀ ਲੋੜ ਨਹੀਂ ਹੈਗੀ ਤੁਹਾਨੂੰ। ਇਸ ਤੋਂ ਇਲਾਵਾ ਹੋਰ ਕੀ ਤੁਹਾਡੇ ਸੋਲੂਸ਼ਨਸ ਹੈਗੇ? ਜੀ ਸਾਡੇ ਕੋਲ ਡਿਫਰੈਂਟ ਕਿਸਮ ਦੀਆਂ ਲਾਈਟਾਂ ਹੈਗੀਆਂ ਨੇ ਤੇ ਇਹ ਡਿਫਰੈਂਟ ਸ਼ੇਪਸ ਹੈਗੀਆਂ ਨੇ। ਮੈਗਨੈਟਿਕ ਵੀ ਹੈਗਾ ਜੇ, ਇਹ ਮੈਗਨੇਟ ਹੈਗਾ ਜੇ, ਕਿੱਥੇ ਵੀ ਲਾ ਛੜੋ, ਫਲੈਟ ਬੈਡ ਟ੍ਰੇਲਰ ਚੈਸੀ ਤੇ ਵੀ ਲੱਗ ਜਾਊਗਾ। ਸਾਡੇ ਕੋਲ ਇਹ ਨਵੀਂ ਬਿਲਕੁਲ ਲੇਟੈਸਟ ਪ੍ਰੋਡਕਟ ਹੈ, ਅਸੀਂ ਲਾਂਚ ਕਰ ਰਹੇ ਹਾਂ ਅੱਜ। ਇਹ ਥਰਮੋ ਟਰੈਕ ਹੈਗਾ ਜੇ, ਇਹ ਰੀਫਰ ਲਈ ਹੈ। ਇਹਦੇ ਵਿੱਚ ਵੀ GPS ਲੁਕੇ ਆ। ਠੀਕ ਹੈ ਨਾ। ਤੇ ਪੁਰਾਣਾ ਜਿਹੜਾ ਹੈਗਾ ਸੀ ਐਨਾਲੌਗ, ਉਹ ਅਸੀਂ ਬੰਦ ਕਰ ਛੜਿਆ। ਇਹ ਡਿਜੀਟਲ ਹੈਗਾ ਜੇ ਤੇ ਸੋਲਰ ਵੀ ਹੈਗਾ ਜੇ ਤੇ ਆਟੋਮੈਟਿਕਲੀ ਰਿਪੋਰਟ ਕਰਦਾ ਹੈ। ਤੇ ਇਹ ਵੀ ਬੜੀ ਵਧੀਆ ਪ੍ਰੋਡਕਟ ਹੈਗੀ ਹੈ ਤੇ ਤੁਸੀਂ ਟਰਾਈ ਕਰਿਓ ਜ਼ਰੂਰ। ਸੋ ਥੈਂਕ ਯੂ ਏਜੇ ਜੀ, ਬਹੁਤ ਧੰਨਵਾਦ ਜੀ। ਬਿਲਕੁਲ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ USA ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਵੈਲਕਮ ਬੈਕ ਅਮਰੀਕਨ ਟਰੱਕਿੰਗ ਸ਼ੋ ਇਨ ਫਰੈਜ਼ਨੋ। ਇੱਥੇ ਆਪਾਂ ਇਸ ਟਾਈਮ ਹੈਗੇ ਆ। ਸੋ ਰਾਈਟ ਨਾਓ ਵੈਲੀ ਟਰਾਂਸਪੋਰਟੇਸ਼ਨ ਵਾਲਿਆਂ ਦੇ ਆਪਾਂ ਇੱਥੇ ਖੜੇ ਆ। ਸੋ ਵੀ ਹੈਵ ਵਿਦ ਅਸ ਮਿਸਟਰ ਜੋ। ਹਾਊ ਆਰ ਯੂ ਡੂਇੰਗ? I'm doing good, thank you. So can you tell us a little bit about your company, your name, and everything? What does your company does? Yeah, we're Valley Transportation, Valley Transport Refrigeration, and what we do is we do transport refrigeration. We have units here. We have reefer units and truck units. We also have an APU. What does this do? What it does is it cools and it heats your cab, and so you can also have the option of turning off your truck and running this to cooling the cab to eliminate fuel consumption. So it does that. So it's very comfortable for people that want to have that in their cab. We also do parts. We also do trailer repair. How much this goes for these days? If you want the shore power, this runs about 13,000 and change. We also sell parts. We also do repairs on the reefer units and also on the, we sell TK parts and reefer parts. All right. Thank you, Mr. Joe. Thank you. And you can drop them off at a box under the American flag for a chance to win. ਪੰਜਾਬੀ ਰੇਡੀਓ USA ਦੇ ਨਾਲ ਜੁੜੇ ਹੋਏ ਹੋ ਤੁਸੀਂ ਤੇ ਮੈਂ ਹਾਂ ਪ੍ਰਵੀਨ ਸ਼ਰਮਾ। ਆਪਾਂ ਪੰਜਾਬੀ ਅਮਰੀਕਨ ਟਰੱਕ ਸ਼ੋ ਫਰੈਜ਼ਨੋ ਦੇ ਵਿੱਚ ਖੜੇ ਹਾਂ। ਸਾਡੇ ਨਾਲ ਅਵਤਾਰ ਜੀ ਗੱਲ ਕਰਨਗੇ ਪ੍ਰਾਈਡ ਕੰਪਨੀ ਤੋਂ। ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਤੇ ਫਿਰ ਉਸ ਤੋਂ ਬਾਅਦ ਜਾਣਦੇ ਉਹਨਾਂ ਤੋਂ ਪ੍ਰਾਈਡ ਕੰਪਨੀ ਬਾਰੇ, ਅਮਰੀਕਨ ਟਰੱਕਿੰਗ ਸ਼ੋ ਦੇ ਬਾਰੇ। ਭਾਈ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਅੱਛਾ, ਸਾਨੂੰ ਇਹ ਦੱਸੋ ਵੀ ਕੀ ਐਕਸਪੈਕਟੇਸ਼ਨਸ ਨੇ ਹੁਣ ਜਿਹੜਾ ਟਰੱਕ ਸ਼ੋ ਹੋ ਰਿਹਾ ਵਾ, ਕਿਸ ਤਰ੍ਹਾਂ ਦਾ ਰਿਸਪੌਂਸ ਆ, ਕਿਸ ਤਰ੍ਹਾਂ ਦੀ ਇਨਕੁਆਇਰੀਜ਼ ਲੋਕਾਂ ਦੀਆਂ, ਦਰਸ਼ਕਾਂ ਦੀਆਂ? ਹਾਂਜੀ, ਪਹਿਲਾਂ ਤਾਂ ਸਾਰੇ ਤੁਹਾਡੇ ਵਿਊਅਰਸ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਇਹ ਅਸੀਂ ਅਮਰੀਕਨ ਟਰੱਕਿੰਗ ਸ਼ੋ ਜੋ ਫਰੈਜ਼ਨੋ ਦੇ ਵਿੱਚ ਹੋ ਰਿਹਾ ਹੈਗਾ, ਇਹਦੇ 'ਚ ਸਾਰੇ ਪਾਰਟਿਸਿਪੇਟ ਕਰ ਰਹੇ ਹਾਂ। ਤੇ ਇੱਥੇ ਅਸੀਂ ਵੀ ਪ੍ਰਾਈਡ ਟਰੱਕ ਸੇਲਸ ਤੇ ਟੀ ਪਾਈਨ ਲੀਜ਼ਿੰਗ ਵੱਲੋਂ ਸਾਡਾ ਇਹ ਬੂਥ ਲੱਗਾ ਹੋਇਆ, ਜਿਹੜਾ ਕਿ ਤੁਸੀਂ ਪਿੱਛੇ ਦੇਖ ਹੀ ਰਹੇ ਆ। ਸਾਡੇ ਫਰਾਰੀ ਵਰਗੇ ਟਰੱਕ ਖੜੇ ਆ ਜਿਹੜੇ ਕਿ ਸਾਰਿਆਂ ਵਾਸਤੇ ਅਟਰੈਕਸ਼ਨ ਦਾ ਬਣੇ ਹੋਏ ਆ ਕੇਂਦਰ। ਤੇ ਦੂਸਰੀ ਗੱਲ ਜੀ, ਐਜ਼ ਤੁਹਾਡਾ ਕੁਐਸਚਨ ਸੀਗਾ ਵੀ ਅਸੀਂ ਕੀ ਕਰ ਰਹੇ ਹਾਂ, ਅਸੀਂ ਪ੍ਰਾਈਡ ਟਰੱਕ ਸੇਲਸ ਤੇ ਟੀ ਪਾਈਨ ਲੀਜ਼ਿੰਗ, ਅਸੀਂ ਵਨ ਸਟਾਪ ਸ਼ਾਪ ਸਟੋਰ ਹੈਗੇ ਆ। ਅਸੀਂ ਇਕੱਲੇ ਟਰੱਕ ਹੀ ਨਹੀਂ ਵੇਚਦੇ, ਅਸੀਂ ਯੂਜ਼ ਟਰੱਕ ਟ੍ਰੇਲਰ ਆਫ ਕੋਰਸ ਵੇਚਦੇ ਟੌਪ ਕੁਆਲਿਟੀ, ਤੇ ਨਾਲ ਦੀ ਨਾਲ ਅਸੀਂ ਟੀ ਪਾਈਨ ਫਾਈਨੈਂਸਿੰਗ, ਟੀ ਪਾਈਨ ਲੀਜ਼ਿੰਗ, ਟੀ ਪਾਈਨ ਰੈਂਟਲ, ਜਿਹੜਾ ਕਿ ਅਸੀਂ ਇੰਟਰਨਲੀ ਇਨ ਹਾਊਸ ਜਿਹੜਾ ਆਪੇ ਅਸੀਂ ਲੀਜ਼ ਕਰਦੇ ਹਾਂ, ਸਾਡਾ ਆਪਣਾ ਸਾਰਾ ਕੁਝ। ਤੇ ਦੂਸਰਾ ਅਸੀਂ ਟਰੱਕ ਸਾਡੇ ਲੀਜ਼ ਤੇ ਜਾਂਦੇ ਨੇ ਜਿਹੜੇ ਕਿ ਫੁੱਲ ਮੇਨਟੇਨੈਂਸ ਲੀਜ਼ ਹੁੰਦੀ ਸਾਡੀ, ਜਿਹਦੇ 'ਚ ਸਾਰਾ ਮੇਨਟੇਨੈਂਸ ਸਾਡਾ ਹੁੰਦਾ ਤੇ ਕਲਾਇੰਟ ਨੂੰ ਅਸੀਂ ਐਵਰੀ ਈਅਰ ਨਵਾਂ ਟਰੱਕ ਦਿੰਦੇ ਹਾਂ, ਤੇ ਜਿਹੜਾ ਕਿ ਇੰਡਸਟਰੀ ਨੂੰ ਅਸੀਂ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਕਿਸ ਤਰ੍ਹਾਂ ਦਾ ਰਿਸਪੌਂਸ ਇਸ ਟਰੱਕ ਸ਼ੋ ਦਾ? ਕਿ ਕਸਟਮਰਸ ਆ ਰਹੇ ਨੇ, ਇਨਕੁਆਇਰੀਜ਼ ਆ ਰਹੀਆਂ ਹੋਣਗੀਆਂ? ਹਾਂਜੀ, ਓਬਵੀਅਸਲੀ ਹਜੇ ਜਿਵੇਂ ਕਹਿ ਲਓ ਅੱਜ ਪਹਿਲਾ ਦਿਨ ਆ, ਟਰੱਕ ਸ਼ੋ ਹਜੇ ਸਟਾਰਟ ਹੋਇਆ ਹੀ ਆ। ਤਾਂ ਜਿਵੇਂ ਆਪਾਂ ਦੇਖ ਰਹੇ ਹਾਂ ਸਲੋਲੀ ਐਂਡ ਸ਼ੋਰਲੀ ਲੋਕ ਆ ਰਹੇ ਨੇ ਤੇ ਬਹੁਤ ਲੋਕ ਐਕਸਾਈਟਡ ਨੇ ਸ਼ੋਅ ਨੂੰ ਦੇਖ ਕੇ। ਸਪੈਸ਼ਲੀ ਸਾਡੇ ਬੂਥ ਤੇ ਤਾਂ ਕਾਫੀ ਇਕੱਠ ਲੱਗਾ ਹੋਇਆ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਤੇ ਲੋਕਾਂ ਦਾ ਬਹੁਤ ਸੋਹਣਾ ਰਿਸਪਾਂਸ ਹੈ ਜੀ। ਅੱਛਾ, ਜਦੋਂ ਕਈ ਵਾਰੀ ਜਦੋਂ ਆਪਾਂ ਇਸ ਤਰ੍ਹਾਂ ਦੀ ਗੱਲਬਾਤ ਕਰਦੇ ਹਾਂ, ਆਈਡੀਆਜ਼ ਐਕਸਚੇਂਜ ਹੁੰਦੇ ਨੇ, ਤਾਂ ਮੇਰੇ ਖਿਆਲ ਬੈਟਰਮੈਂਟ ਵੀ ਹੁੰਦੀ ਹੈ। ਜਦੋਂ ਆਈਡੀਆਜ਼ ਨਵੇਂ ਮਿਲਦੇ ਨੇ, ਨਵੀਆਂ ਚੀਜ਼ਾਂ ਤੇ ਡਿਸਕਸ਼ਨ ਹੁੰਦੀ ਹੈ, ਤਾਂ ਓਬਵੀਅਸਲੀ ਕਿ ਬੈਟਰਮੈਂਟ ਹੁੰਦੀ।
ਹਾਂਜੀ ਆਫ ਕੋਰਸ, ਕਿਉਂਕਿ ਇਹ ਜਿਹੜੀ ਗੈਦਰਿੰਗਸ ਹੁੰਦੀ ਹੈ ਇਹਨਾਂ ਦਾ ਹੋਲ ਜਿਹੜਾ ਆਈਡੀਆ ਹੀ ਇਹ ਹੁੰਦਾ ਬਈ ਸਾਰੇ ਵੈਂਡਰਸ ਤੇ ਸਾਰੇ ਜਿਹੜੇ ਯੂਜ਼ਰਸ ਹੈਗੇ ਇੱਕ ਥਾਂ ਇਕੱਠੇ ਹੋਣ ਤੇ ਆਪਣੇ ਇੰਡਸਟਰੀ ਨੂੰ ਲੈ ਕੇ ਜਿਹੜੇ ਆਈਡੀਆਜ਼ ਸ਼ੇਅਰ ਕਰਨ, ਜਿਹੜੇ ਅਪਕਮਿੰਗ ਚੈਲੰਜਸ ਨੇ ਜਾਂ ਨਿਊ ਟੈਕਨੋਲੋਜੀਜ਼ ਆ ਰਹੀਆਂ ਨੇ, ਨਿਊ ਰੂਲ ਰੈਗੂਲੇਸ਼ਨਸ ਆ ਰਹੇ ਨੇ, ਉਹਦੇ ਵਾਸਤੇ ਵੀ ਕਾਫੀ ਸਾਰੀ ਇਨਫੋਰਮੇਸ਼ਨ ਹੈ। ਤੇ ਆਫ ਕੋਰਸ ਜਿਹੜੇ ਸਾਡੇ ਪ੍ਰੋਡਕਟ ਨੇ ਅਸੀਂ ਵੀ ਲੋਕਾਂ ਦੇ ਮੂਹਰੇ ਰੱਖ ਰਹੇ ਹਾਂ। ਜਿਵੇਂ ਤੁਸੀਂ ਦੇਖਿਆ ਹੀ ਆ ਵੀ ਅੱਜ ਅਸੀਂ I think we are leading the industry in the incentives ਜਿਹੜੇ ਅੱਜ ਅਸੀਂ ਦੇ ਰਹੇ ਹਾਂ। ਸਾਡੇ ਕੋਲੋਂ ਜੇ ਵੀ ਕੋਈ ਬੰਦਾ ਲੈਂਦਾ ਹੈਗਾ ਟਰੱਕ, ਸਾਡਾ ਟਰੱਕ ਖਰੀਦਦਾ, ਸਾਥੋਂ ਹੀ ਫਾਈਨੈਂਸਿੰਗ ਕਰਵਾ ਰਿਹਾ, ਤਾਂ ਅਸੀਂ ਉਹਨਾਂ ਨੂੰ ਅਪ ਟੂ 25% ਜਿਹੜੀ ਹੈ ਮੈਚਿੰਗ ਡਾਊਨ ਪੇਮੈਂਟ ਦੇ ਰਹੇ ਹਾਂ ਨਾਲ, ਜਿਹੜੀ ਕਿ ਅਪ ਟੂ $10,000 ਬਹੁਤ ਅੱਜ ਦੇ ਜਿਹੜੀ ਸਟਰਗਲਿੰਗ ਇਕਾਨਮੀ ਹੈਗੀ ਆ, ਫਿਊਲ ਪ੍ਰਾਈਸਿਸ ਤੇਜ਼ ਚੱਕੀਆਂ ਗਈਆਂ ਨੇ। ਅਸੀਂ ਨਾਟ ਨੈਸੈਸਰਲੀ ਵੀ ਅਸੀਂ ਇਕੱਲੇ ਸੇਲਸ ਹੀ ਹਾਂ, ਪਰ ਅਸੀਂ ਨਾਲ ਦੀ ਨਾਲ ਟਰੱਕਿੰਗ ਕਮਿਊਨਿਟੀ ਦੀ ਹੈਲਪ ਕਰ ਰਹੇ ਹਾਂ। ਵੀ ਲੈਟਸ ਗਿਵ them back, yeah, let's give them back, this is the time ਵੀ ਬੈਡ ਟਾਈਮ ਹੈ ਤੇ ਇਹਦੇ 'ਚ ਅਸੀਂ ਆਪਦੇ ਵੱਲੋਂ ਬੈਕ ਦੇਈਏ ਕਮਿਊਨਿਟੀ ਨੂੰ। ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਜੀ ਥੈਂਕ ਯੂ। ਸੋ ਇਹ ਸਨ ਆਪਣੇ ਨਾਲ ਅਵਤਾਰ ਸਿੰਘ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਪ੍ਰਾਈਡ ਟਰੱਕਿੰਗ ਸੇਲਸ ਤੋਂ ਇਹ ਗੱਲਬਾਤ ਕਰ ਰਹੇ ਸੀਗੇ। ਬਿਲਕੁਲ ਜਿਸ ਤਰ੍ਹਾਂ ਨਾਲ ਜਦੋਂ ਇਕੱਠ ਹੁੰਦੇ ਨੇ, ਕਸਟਮਰਸ ਵੈਂਡਰਸ ਇਕੱਠੇ ਹੁੰਦੇ ਨੇ, ਆਈਡੀਆਜ਼ ਐਕਸਚੇਂਜ ਹੁੰਦੇ ਨੇ, ਤਾਂ ਉਦੋਂ ਇੰਡਸਟਰੀ ਦੇ ਬਾਰੇ ਗੁਫ਼ਤਗੂ ਚੱਲਦੀ ਹੈ, ਨਵੀਆਂ ਚੀਜ਼ਾਂ, ਨਵੀਆਂ ਜੋ ਸਕੀਮਸ ਆਉਂਦੀਆਂ ਨੇ ਉਹਨਾਂ ਬਾਰੇ ਲੋਕਾਂ ਨੂੰ ਪਤਾ ਲੱਗਦਾ। ਤਾਂ ਇੱਕ ਚੰਗਾ ਇਕੱਠ ਕਹਿ ਸਕਦੇ ਹਾਂ, ਇੱਕ ਚੰਗਾ ਹੰਭਲਾ ਕਹਿ ਸਕਦੇ ਹਾਂ, ਜਦੋਂ ਆਈਡੀਆਜ਼ ਨਵੀਆਂ ਚੀਜ਼ਾਂ, ਸਲਾਹਾਂ, ਇੱਕ ਦੂਜੇ ਨਾਲ ਆਈਡੀਆਜ਼ ਦੀ ਅਦਲਾ ਬਦਲੀ ਹੋਏਗੀ ਤਾਂ ਉਹਦੇ 'ਚੋਂ ਕੁਛ ਨਾ ਕੁਛ ਵਧੀਆ ਨਿਕਲ ਕੇ ਆਉਂਦਾ। ਸੋ ਇਸ ਤਰ੍ਹਾਂ ਜੁੜੇ ਰਹੋ ਪੰਜਾਬੀ ਰੇਡੀਓ USA ਦੇ ਨਾਲ। ਅਸੀਂ ਹੋਰ ਵੀ ਕਈ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਪੰਜਾਬੀ ਰੇਡੀਓ USA ਦੇਖ ਰਹੇ ਸਾਰਿਆਂ ਨੂੰ ਜੀ ਆਇਆਂ ਨੂੰ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਸੋ ਇਸ ਟਾਈਮ ਆਪਾਂ ਜ਼ੈਂਡਰ ਵਾਲਿਆਂ ਦੇ ਪਹੁੰਚੇ ਹੋਏ ਹਾਂ। ਜ਼ੈਂਡਰ ਗਰੁੱਪ ਵਾਲਿਆਂ ਦੇ ਘਰਾਂ ਦੇ ਕਮਰਸ਼ੀਅਲ ਲੋਨ, ਐਗਰੀਕਲਚਰ ਲੋਨਸ ਤਾਂ ਕਰਦੇ ਹੀ ਆ, ਹੁਣ ਇਹ ਟਰੱਕਾਂ ਦੇ ਲੋਨਸ ਵੀ ਕਰਦੇ ਆ। ਸੋ ਆਪਣੇ ਨਾਲ ਲੋਨ ਆਫਿਸਰ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਜੈਸੀ ਆ, ਮੈਂ ਜ਼ੈਂਡਰ ਕੈਪਟਨ ਦਾ ਕੰਮ ਕਰਦਾ। ਅਤੇ ਤੁਹਾਡੇ ਸਾਰੇ ਜਿਹੜੇ ਜ਼ੈਂਡਰ ਕੈਪਟਨ ਦਾ ਕੁਐਸਚਨ ਹੁੰਦੇ ਆ, ਤੁਹਾਡੇ ਟਰੱਕਾਂ ਦੇ ਫਾਈਨੈਂਸ ਦਾ ਕੁਐਸਚਨ ਹੁੰਦੇ ਆ ਜਾਂ ਘਰਾਂ ਦੇ ਕੁਐਸਚਨ ਹੁੰਦੇ ਆ, ਤੁਸੀਂ ਸਾਨੂੰ ਐਨੀ ਟਾਈਮ ਤੁਸੀਂ ਕਾਲ ਕਰ ਸਕਦੇ ਆ। ਸਾਡਾ ਨਾਮ ਹੈਗਾ ਜ਼ੈਂਡਰ ਕੈਪੀਟਲ ਕੋਰਪ। ਦੇ ਤੁਹਾਡੇ ਮੋਰਗੇਜ ਨਾਲ ਕੁਐਸਚਨ ਹੋ ਗਿਆ, ਸਾਡਾ ਨਾਮ ਹੈਗਾ ਜ਼ੈਂਡਰ ਮੋਰਗੇਜ ਕੈਪੀਟਲ ਕੋਰਪ ਅਤੇ ਮੇਰਾ ਨਾਮ। ਸੋ ਜੈਸੀ, ਜੇ ਫੋਨ ਨੰਬਰ ਵੀ ਤੁਸੀਂ ਸ਼ੇਅਰ ਕਰ ਦਿਓ। ਹਾਂਜੀ 559-316-1048 559-316-1048। ਜਿਹੜੇ ਵੀ ਕਿਸੇ ਨੂੰ ਬਾਈ ਹੈਲਪ ਚਾਹੀਦੀ ਹੈ ਸਾਡੇ ਟਰੱਕਾਂ ਦੇ ਲੋਨ ਲੈਣ ਲਈ, ਆਪਾਂ ਤੁਹਾਡੇ ਨਾਲ ਹੈਗੇ ਆ ਭਾਜੀ। ਥੈਂਕ ਯੂ ਜੈਸੀ, ਥੈਂਕ ਯੂ ਵੈਰੀ ਮਚ। ਸਤਿ ਸ਼੍ਰੀ ਅਕਾਲ। ਪੰਜਾਬੀ ਰੇਡੀਓ USA ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪੰਜਾਬੀ ਰੇਡੀਓ USA ਦੀ ਟੀਮ ਪਹੁੰਚੀ ਹੋਈ ਆ ਅਮਰੀਕਨ ਟਰੱਕਿੰਗ ਸ਼ੋ ਫਰੈਜ਼ਨੋ ਦੇ ਵਿੱਚ, ਜਿੱਥੇ 15 ਤੇ 16 ਅਪ੍ਰੈਲ ਨੂੰ ਅੱਜ 2 ਦਿਨ, ਅੱਜ ਤੇ ਕੱਲ੍ਹ ਜਿਹੜਾ ਇੱਥੇ ਟਰੱਕਿੰਗ ਸ਼ੋ ਹੋਊਗਾ, ਜਿੱਥੇ ਤਰ੍ਹਾਂ ਤਰ੍ਹਾਂ ਦੇ ਵੈਂਡਰਸ, ਐਗਜ਼ੀਬਿਟਰਸ ਤੇ ਬਹੁਤ ਸਾਰੀਆਂ ਸੰਸਥਾਵਾਂ ਦੇ ਅਦਾਰਿਆਂ ਦੇ ਲੋਕ ਆਪਾਂ ਨੂੰ ਮਿਲਣਗੇ। ਇਸ ਐਸੋਸੀਏਸ਼ਨ ਜਿਨ੍ਹਾਂ ਨੇ ਇਹ ਕਰਵਾਇਆ ਆ, ਨਾਪਟਾ ਵਾਲੇ, ਉਹਨਾਂ ਦੇ CEO ਜਿਨ੍ਹਾਂ ਦਾ ਆਪਾਂ ਟਰੱਕਿੰਗ ਸ਼ੋ ਹਰ ਵੀਰਵਾਰ ਨੂੰ ਪੰਜਾਬੀ ਰੇਡੀਓ USA ਦੇ ਉੱਤੇ ਸੁਣਦੇ ਹਾਂ, ਰਮਨ ਸਿੰਘ ਢਿੱਲੋਂ ਜੀ ਆਪਣੇ ਨਾਲ ਜੁੜ ਚੁੱਕੇ ਨੇ। ਰਮਨ ਜੀ, ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਾਰੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਰੋਤਿਓ, ਅੱਜ ਪਹਿਲਾ ਦਿਨ ਆ, ਰੌਣਕ ਮੇਲਾ, ਚਹਿਲ ਕਦਮੀ ਪੂਰੀ ਆਪਾਂ ਨੂੰ ਦਿਖ ਰਹੀ ਆ। 100 ਦੇ ਤਕਰੀਬਨ ਬੂਥ, ਉਸ ਤੋਂ ਵੱਧ ਬੂਥ ਆਪਾਂ ਨੂੰ ਇੱਥੇ ਪੂਰੇ ਹਾਲਸ ਦੇ ਵਿੱਚ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਆ। ਸੋ ਰਮਨ ਜੀ, ਤਿਆਰੀਆਂ 7 ਮਹੀਨੇ ਤੋਂ ਚੱਲਦੀਆਂ ਆ ਰਹੀਆਂ ਸੀਗੀਆਂ ਤੇ ਹੁਣ ਇਹ ਦੇਖ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ? ਬਿਲਕੁਲ ਜੀ, ਚੰਗਾ ਲੱਗ ਰਿਹਾ, ਇੰਨਾ ਭਰਿਆ ਹੈ ਮੇਲਾ, ਸਾਰੇ ਜਣੇ ਆਏ ਆ,
ਤੇ ਸਾਰੇ ਜਣੇ ਖੁਸ਼ ਆ ਦੇਖ ਕੇ ਤੇ ਵੈਂਡਰ ਵੀ ਖੁਸ਼ ਆ, ਆਪਣੇ ਜਿਹੜੇ ਆਉਣ ਵਾਲੇ ਉਹ ਵੀ ਖੁਸ਼ ਆ, ਦੇਖਦੇ ਆ, ਸਾਰਾ ਕੁਝ ਇੱਥੇ ਦੇਖਣ ਨੂੰ ਮਿਲ ਰਿਹਾ। ਜੀ, ਸੋ ਨਾਪਤਾ ਐਸੋਸੀਏਸ਼ਨ ਕੁਝ ਵਰੇ ਪਹਿਲਾਂ ਸ਼ੁਰੂ ਕੀਤੀ ਗਈ ਸੀਗੀ। ਸੋ ਆਪਾਂ ਬਿਲਕੁਲ ਉਹਦੇ ਬੂਥ ਦੇ ਬਾਹਰ ਆਪਾਂ ਇਸ ਟਾਈਮ ਬੈਠੇ ਆ, ਜਿਸ ਦੇ ਵਿੱਚ ਡਰਾਈਵਰ ਵੀ ਆ ਸਕਦਾ ਆ, ਓਨਰ ਆਪਰੇਟਰ ਵੀ ਤੇ ਟਰੱਕਿੰਗ ਕੰਪਨੀਆਂ ਵਾਲੇ ਮਾਲਕ ਵੀ, ਸਾਰੇ ਜਾਣੇ ਇਸ ਦੇ ਮੈਂਬਰ ਬਣ ਸਕਦੇ ਆ। ਜੇ ਤੁਸੀਂ ਥੋੜਾ ਜਿਹਾ ਆਪਣੀ ਇਸ ਸੰਸਥਾ ਦੇ ਬਾਰੇ ਦੱਸੋ। ਬਿਲਕੁਲ ਰਾਜਕਰਨ, ਇਹ 2018 ਦੇ ਵਿੱਚ ਆਪਾਂ ਸ਼ੁਰੂ ਕੀਤੀ ਸੀਗੀ ਤੇ 2018 ਤੋਂ ਬਾਅਦ ਜਿਹੜੀ ਆ ਹੁਣ ਉਦੋਂ 30 ਮੈਂਬਰ ਦੇ ਨਾਲ ਸ਼ੁਰੂ ਕੀਤੀ ਸੀਗੀ, 6 ਫਾਊਂਡਰ ਮੈਂਬਰ ਆ ਜੀ, ਤੇ ਹੁਣ ਆਪਣੇ ਕੋਲ ਤਕਰੀਬਨ 2000 ਦੇ ਕਰੀਬ ਮੈਂਬਰ ਹੋ ਚੱਲੇ ਆ ਤੇ 10000 ਦੇ ਕਰੀਬ ਟਰੱਕ ਹੈਗੇ ਆ। ਸੋ ਇਹਦੇ ਨਾਲ ਇਹ ਆ ਕਿ ਆਪਣਾ ਜਿਹੜਾ ਆਪਾਂ ਦੇਖਿਆ ਹੀ ਆ ਲੇਟਲੀ ਜਿਹੜਾ ਆਪਾਂ ਨੂੰ ਰਿਸਪਾਂਸ ਮਿਲਿਆ ਹੈਗਾ, ਚਾਹੇ ਉਹ ਆਪਾਂ ਬਾਈਡਨ ਐਡਮਿਨਿਸਟ੍ਰੇਸ਼ਨ ਵੱਲੋਂ ਕਹੀਏ ਜਾਂ ਕਿਸ ਤਰ੍ਹਾਂ ਵੀ ਕਹੀਏ, ਆਪਾਂ ਨੂੰ ਇਸ ਚੀਜ਼ ਦਾ ਆਪਾਂ ਜਿਹੜੀ ਚੀਜ਼ ਪ੍ਰੋਮਿਸ ਕਰਕੇ ਤੁਰੇ ਸੀਗੇ ਵੀ ਆਪਾਂ ਉੱਥੋਂ ਤੱਕ ਆਪਣੀ ਗੱਲ ਲੈ ਕੇ ਜਾਣੀ ਆ, ਉੱਥੋਂ ਤੱਕ ਗੱਲ ਆਪਣੀ ਪਹੁੰਚ ਗਈ ਆ ਜਾਂ ਪੁੱਜਦੀ ਕਰਤੀ ਆ। ਹੁਣ ਆਪਣੀ ਕਮਿਊਨਿਟੀ ਦੇ ਹੱਥ ਵਸਿਆ ਵੀ ਹੋਰ ਇਹਨੂੰ ਕਿੰਨਾ ਵਧਾਉਂਦੇ ਆ, ਇਹਨੂੰ ਕਿੰਨਾ ਵੱਡਾ ਕਰਦੇ ਆ। ਸੋ ਜੇ ਆਪਾਂ 2000 ਮੈਂਬਰ ਦੇ ਨਾਲ ਉੱਥੇ ਪਹੁੰਚ ਸਕਦੇ ਆ ਤੇ ਇਹ ਦੇਖੋ ਵੀ ਆਪਣੇ ਲੱਖ ਮੈਂਬਰ ਦੇ ਨਾਲ ਆਪਾਂ ਕੀ ਕਰ ਸਕਦੇ ਆ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨਾਂ ਚੀਜ਼ਾਂ ਨੂੰ ਦੂਰ ਅੰਦੇਸ਼ੀ ਨਾਲ ਦੇਖੋ। ਛੋਟੇ ਛੋਟੇ ਜਿਹੜੇ ਆਪਣੇ ਫਰਕ ਆ, ਜਿਹੜੀ ਛੋਟੀ ਛੋਟੀ ਆਪਣੀ ਡਿਫਰੈਂਸਿਸ ਆ, ਉਹਨੂੰ ਪਰੇ ਰੱਖ ਕੇ ਆਪਣਾ ਜਿਹੜਾ ਲਾਭ ਆ ਉਹਨੂੰ ਥੋੜਾ ਪਰੇ ਰੱਖ ਕੇ ਇੱਕ ਸਾਰੇ ਸਾਹਮਣੇ ਸੋਚੋ ਕਿ ਜੇ ਇਹਦੇ ਵਿੱਚ ਸ਼ਾਮਲ ਹੋਣ ਦੇ ਨਾਲ ਸਿਰਫ ਕੁਛ ਨਹੀਂ ਹੈਗਾ, ਠੀਕ ਹੈ ਨਾ। ਅਸੀਂ ਤਾਂ ਇਹ ਵੀ ਕਹਿੰਦੇ ਆ, ਜੇ ਕੋਈ ਬੰਦਾ ਆਉਂਦਾ ਜੇ ਕਹਿੰਦਾ ਵੀ ਨਹੀਂ ਪੇ ਕਰ ਸਕਦਾ, ਚਲੋ ਕੋਈ ਗੱਲ ਨਹੀਂ, ਠੀਕ ਹੈ ਨਾ ਬਈ, ਫਿਰ ਵੀ ਅਸੀਂ ਕਹਿੰਦੇ ਮੈਂਬਰ ਬਣੋ ਤਾਂ ਕਿ ਤੁਸੀਂ ਆਹ ਜਿਹੜੀ ਚੀਜ਼ ਜਿਹੜੀ ਆ ਪਿਛਲੇ ਵੀਕ 1.5 ਵੀਕ ਪਹਿਲਾਂ ਜੋ ਕੁਝ ਹੋਇਆ, ਇਹ ਬਹੁਤ ਹੀ ਇੰਪੋਰਟੈਂਟ ਸਟੈਪ ਹੋਇਆ। ਔਰ ਹੁਣ ਅਸੀਂ ਜਿਹੜੀ ਨਾਪਤਾ ਹੈਗੀ ਆ ਇਹ ਰੈਕਗਨਾਈਜ਼ ਹੋ ਗਈ। ਹੁਣ ਡਿਪਾਰਟਮੈਂਟ ਦੇ ਹਰ ਜਿਹੜਾ ਕੰਮ ਹੁੰਦਾ ਉੱਥੇ ਜਾਂ ਜਿਹੜਾ ਕਾਨੂੰਨ ਬਣਦਾ ਕੁਝ ਹੁੰਦਾ, ਉਹਦੇ 'ਚੋਂ ਸੱਦਾ ਦੇ ਕੇ ਕਹਿੰਦੇ ਆ, ਪੁੱਛਦੇ ਆ ਵੀ ਤੁਹਾਡੇ ਕੀ ਵਿਚਾਰ ਆ, ਤੁਹਾਡਾ ਕੀ ਆ। ਹੁਣ ਅਸੀਂ ਫਿਰ ਅਗਲੇ ਮਹੀਨੇ ਰਾਊਂਡ ਟੇਬਲ ਆ, ਠੀਕ ਹੈ, ਅਗਲੇ ਮਹੀਨੇ ਫਿਰ ਗਰੁੱਪ ਸ਼ੁਰੂ ਹੋਣੇ ਆ। ਸੋ ਹੁਣ ਟਾਸਕ ਫੋਰਸ ਬਣ ਲੱਗੀ ਆ, ਜਿਹੜੀ ਆ ਲੀਸਿੰਗ ਦੇ ਉੱਤੇ ਗੱਲ ਹੋਣੀ ਆ। ਕਈ ਚੀਜ਼ਾਂ ਜਿਹੜੀਆਂ ਆ ਉਹ ਹੋ ਰਹੀਆਂ, ਪਰ ਉਹਦੇ 'ਚ ਤਾਂ ਹੀ ਆ ਜੇ ਸਾਡੇ ਨੰਬਰ, ਜੇ ਮੈਂ ਹਮੇਸ਼ਾ ਕਹਿੰਦਾ ਨੰਬਰ ਸ਼ੋਅ ਹੋਣੇ ਚਾਹੀਦੇ ਆ। ਨੰਬਰ ਹੈ ਬਹੁਤ ਆ ਪਰ ਸ਼ੋਅ ਨਹੀਂ ਹੁੰਦੇ। ਜੀ, ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਜ਼ਰੂਰ ਪੰਜਾਬੀ ਰੇਡੀਓ USA ਵੱਲੋਂ ਵੱਧ ਤੋਂ ਵੱਧ ਐਸੋਸੀਏਸ਼ਨ ਦੇ ਤੁਸੀਂ ਮੈਂਬਰ ਬਣੋ ਤਾਂ ਜੋ ਆਪਣੀ ਆਵਾਜ਼ ਬੁਲੰਦ ਹੋਵੇ। ਇੱਕ ਇੱਕ ਲੱਕੜੀ ਨੂੰ ਕਹਿੰਦੇ ਤੋੜਨਾ ਸੌਖਾ ਹੁੰਦਾ, ਜਦੋਂ ਇਕੱਠੇ ਹੋ ਜਾਂਦੇ ਬੰਡਲ ਬਣ ਜਾਂਦਾ ਆ, ਫਿਰ ਤੋੜਨਾ ਬਹੁਤ ਔਖਾ ਹੁੰਦਾ ਤੇ ਉਹਦੀ ਸੱਟ ਵੀ ਜ਼ਿਆਦਾ ਹੁੰਦੀ ਆ। ਰੀਜ਼ਨ ਇੱਦਾਂ ਹੈ ਵੀ ਆਪਣੇ ਬਹੁਤ ਸਾਰੇ ਮਸਲੇ ਆ, ਉਹਨਾਂ ਨੂੰ ਹੱਲ ਕਰਾਉਣਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਾਲ ਦੇ ਜ਼ਰੀਏ ਵਾਲ ਕੱਟ ਕੇ ਜਿਹੜਾ ਟੈਸਟਿੰਗ ਦਾ ਜਿਹੜਾ ਇਸ ਟਾਈਮ ਚੱਲ ਰਿਹਾ ਆ, ਉਸ ਨੂੰ ਲੈ ਕੇ ਵੀ ਆਲਰੇਡੀ ਤੁਸੀਂ ਗੱਲਬਾਤ ਆ ਉਹ ਸ਼ੁਰੂ ਕੀਤੀ ਹੈਗੀ ਆ। ਬਾਕੀ ਜੇ ਹੁਣ ਆਪਾਂ ਟਰੱਕਿੰਗ ਸ਼ੋਅ ਦੀ ਰਮਨ ਜੀ ਗੱਲ ਕਰੀਏ, ਰੌਣਕ ਮੇਲਾ ਪੂਰਾ ਆ। ਸੋ ਕਿੱਦਾਂ ਦੇ ਵੈਂਡਰਸ ਆਪਾਂ ਨੂੰ ਜਿਹੜੇ ਇੱਥੇ ਦੇਖਣ ਨੂੰ ਐਗਜ਼ੀਬਿਟਰਸ ਜਿਹੜੇ ਉਹ ਕਿੱਦਾਂ ਦੇ ਆ, ਕੀ ਆਫੀਸ਼ੀਅਲ ਅਦਾਰੇ ਵੀ ਆ ਰਹੇ ਨੇ? ਬਿਲਕੁਲ ਜੀ ਬਿਲਕੁਲ, ਇਸ ਵੇਲੇ ਵੈਂਡਰ ਸਾਰੇ ਆਪਣੇ ਕੋਲ ਹੈਗੇ, ਚਾਹੇ ਉਹ ਆਪਾਂ ਟਰੱਕ ਟਾਇਰਸ ਕਹਿ ਲਈਏ, ਟਰੱਕ ਪਾਰਟਸ ਕਹਿ ਲਈਏ, ਟਰੱਕ ਸੇਲਸ ਕਹਿ ਲਈਏ ਜਾਂ ਇੰਸ਼ੋਰੈਂਸ ਕਹਿ ਲਈਏ, ਸੌਫਟਵੇਅਰ ਕਹਿ ਲਈਏ, ELD ਆ, ਹਰ ਚੀਜ਼ ਆ। ਸਰਕਾਰੀ ਅਦਾਰੇ ਵੀ ਇੱਥੇ ਆ। ਸੋ ਸਰਕਾਰੀ ਅਦਾਰਿਆਂ ਕੋਲ ਮੈਂ ਦੇਖਿਆ ਸੀਗਾ ਹੁਣ ਵੀ ਬਈ ਬੰਦੇ ਇੱਧਰ ਉੱਧਰ ਖੜ ਕੇ ਗੱਲਾਂ ਕਰਨ ਦੇ ਵਿੱਚ ਬਿਜ਼ੀ ਆ, ਤੇ ਮੈਂ ਅਨਾਉਂਸ ਵੀ ਕੀਤਾ ਸੀ ਭਾਈ ਆਹ ਟਾਈਮ ਗੱਲਾਂ ਉਹਨਾਂ ਨਾਲ ਜਾ ਕੇ ਕਰ ਲਓ, ਹੈ ਨਾ, ਜਿਹੜੀਆਂ ਆਪਾਂ ਮੁੜ ਕੇ ਰੇਡੀਓ 'ਤੇ ਆਪਾਂ ਕਿੰਨੀ ਵਾਰੀ ਸੁਣਦੇ ਆ, ਆਣ ਕੇ ਆਪਾਂ ਨੂੰ ਪੁੱਛਦੇ ਆ, ਤੇ ਉਹ ਹੁਣ ਮੌਕਾ ਤੁਸੀਂ ਜਾ ਕੇ ਗੱਲ ਪੁੱਛੋ। ਤੇ ਮੈਂ ਹੁਣ ਦੇਖਿਆ ਸੀਗਾ DOT ਵਾਲੇ ਜਿਹੜੇ ਆ ਜਾਂ FMCSA ਵਾਲੇ, ਉਹ ਆਰਾਮ ਨਾਲ ਇਕੱਲੇ ਬੈਠੇ ਆ ਉੱਥੇ ਬੂਥ 'ਤੇ। ਸੋ ਉਹ ਚੀਜ਼ ਜਿਹੜੀ ਆ ਉਹ ਗਲਤ ਲੱਗਦੀ ਆ ਵੀ ਇੰਨਾ ਮਿਹਨਤ ਕਰਕੇ, ਇੰਨਾ ਸਾਰਾ ਕੁਝ ਕਰਕੇ ਬੰਦਿਆਂ ਨੂੰ ਲਿਆਂਦਾ, ਉਹਨਾਂ ਨੂੰ ਬਿਠਾਇਆ ਤੁਹਾਡੇ ਸਾਹਮਣੇ ਆ, ਤੇ ਹੁਣ ਆਪਾਂ ਸਿਰਫ ਉਹਨਾਂ ਨਾਲ ਜਾ ਕੇ ਗੱਲ ਹੀ ਨਹੀਂ ਕਰ ਸਕਦੇ। ਨਹੀਂ, ਜ਼ਰੂਰ ਗੱਲ ਕਰੋ, ਝਿਜਕਣ ਦੀ ਲੋੜ ਨਹੀਂ ਆ। ਉਹਨਾਂ ਨੇ ਤਾਂ ਟਰਾਂਸਲੇਟਰ ਵੀ ਜਿਹੜੇ ਨਾਲ ਲਿਆਂਦੇ ਆ, ਪੰਜਾਬੀ 'ਚ ਗੱਲ ਕਰਨ ਵਾਲੇ ਬੰਦੇ ਉੱਥੇ ਹੈਗੇ ਆ। ਇਹ ਵੀ ਨਹੀਂ ਤੁਸੀਂ ਆਪਾਂ ਕਹਿ ਸਕਦੇ ਵੀ ਉਹ ਆਪਣੇ ਕੋਲ ਸਹੂਲਤ ਨਹੀਂ ਆ। ਸੋ ਜ਼ਰੂਰ ਜਾਓ, DOT ਵਾਲੇ, ਫਰੈਜ਼ਨੋ ਦੀ ਜਿਹੜੀ ਇੱਥੋਂ ਦੀ ਪੁਲਿਸ ਡਿਪਾਰਟਮੈਂਟ ਆ, FMCSA, ਕੈਲੀਫੋਰਨੀਆ ਹਾਈਵੇ ਪੈਟਰੋਲ, ਸਾਰੇ ਜਾਣੇ ਉੱਥੇ ਮੌਜੂਦ ਨੇ। ਸੋ ਤੁਸੀਂ ਜ਼ਰੂਰ ਵੱਧ ਤੋਂ ਵੱਧ ਉੱਥੇ ਜਾਓ। ਸੋ ਰੌਣਕ ਮੇਲਾ ਵਧੀਆ ਚੱਲ ਰਿਹਾ ਆ, ਅੱਜ ਵੀ ਤੇ ਕੱਲ ਵੀ ਆਪਾਂ ਜਿਹੜਾ ਤੁਹਾਨੂੰ ਮਿਲਾਂਗੇ। ਕੱਲ ਸ਼ੈਰੀਮਾਨ ਹੋਣਾ ਦਾ ਵੀ ਪ੍ਰੋਗਰਾਮ ਹੈਗਾ ਆ, ਜੇ ਉਸ ਦੇ ਬਾਰੇ ਜਾਣ। ਹਾਂਜੀ, ਸ਼ੈਰੀਮਾਨ ਹੋਣਾ ਦਾ ਪ੍ਰੋਗਰਾਮ, ਜੀਤਾ ਗਿੱਲ ਤੇ ਸ਼ੈਰੀਮਾਨ 1 ਵਜੇ ਦਾ ਪ੍ਰੋਗਰਾਮ ਹੈਗਾ। ਸੋ ਕੋਸ਼ਿਸ਼ ਕਰੋ ਵੀ ਜਿੰਨੀ ਜਲਦੀ ਆ ਸਕਦੇ ਆ ਆਓ ਤੇ ਆਪਣਾ ਉਸ ਪ੍ਰੋਗਰਾਮ ਦੇ ਵਿੱਚ ਵੀ ਜ਼ਰੂਰ ਹਿੱਸਾ ਪਾਓ ਜੀ। ਸੋ ਰਜਿਸਟ੍ਰੇਸ਼ਨ ਸੌਖੀ ਆ, ਇਹਨਾਂ ਦੀ ਵੈਬਸਾਈਟ ਤੇ ਜਾ ਕੇ ਰਜਿਸਟਰ ਕਰ ਲਓ। ਜੇ ਮੰਨ ਲਓ ਤੁਸੀਂ ਰਹਿ ਵੀ ਗਏ ਆ ਤੇ ਇਹਨਾਂ ਦੇ 4-5 ਰਜਿਸਟ੍ਰੇਸ਼ਨ ਦੇ ਬੂਥ ਮੋਹਰੇ ਲੱਗੇ ਆ, ਉੱਥੇ ਆ ਕੇ ਆਪਣਾ ਨਾਮ ਦੇ ਕੇ ਰਜਿਸਟਰ ਕਰਾ ਸਕਦੇ ਆ। ਪਰ ਬੈਟਰ ਹੁੰਦਾ ਆ ਫਿਰ ਤੁਹਾਨੂੰ ਇੰਤਜ਼ਾਰ ਨਹੀਂ ਕਰਨਾ ਪੈਂਦਾ, ਤੁਸੀਂ ਆਉਣਾ, ਦਿਖਾਉਣਾ, ਉਹਨਾਂ ਨੇ ਪ੍ਰਿੰਟ ਕਰਕੇ ਨਾਲ ਦੇ ਨਾਲ ਤੁਹਾਨੂੰ ਜਿਹੜਾ ਉਹਨਾਂ ਨੇ ਲਿਨੇਅਰ ਜਿਹੜਾ ਦੇ ਦੇਣਾ, ਜਿਹਦੇ ਵਿੱਚ ਤੁਹਾਡਾ ਨਾਮ ਹੋਊਗਾ, ਤਾਂ ਜੋ ਤੁਸੀਂ ਇੱਥੇ ਆਓ। ਸੋ ਰਮਨ ਜੀ ਬਹੁਤ ਧੰਨਵਾਦ, ਮਿਲਦੇ ਰਵਾਂਗੇ ਫਿਰ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਪੰਜਾਬੀ ਰੇਡੀਓ USA ਦੇ YouTube ਤੇ Facebook ਚੈਨਲਸ ਦੇ ਉੱਤੇ ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ। ਅਮਰੀਕਨ ਟਰੱਕਿੰਗ ਸ਼ੋਅ ਫਰੈਜ਼ਨੋ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਹਾਂ
ਜਿੱਥੇ ਕਿ ਫਰੈਜ਼ਨੋ ਪੁਲਿਸ ਡਿਪਾਰਟਮੈਂਟ ਉਹਨਾਂ ਦਾ ਬੂਥ ਵੀ ਇੱਥੇ ਲੱਗਾ ਹੋਇਆ ਆ। ਫਰੈਜ਼ਨੋ ਪੁਲਿਸ ਡਿਪਾਰਟਮੈਂਟ ਜਿਸ ਸ਼ਹਿਰ ਦੇ ਵਿੱਚ ਹੈਗੇ, ਇਹਨਾਂ ਦਾ ਕੰਮ ਆ ਪ੍ਰੋਟੈਕਟ ਐਂਡ ਸਰਵ। ਇਹ ਆਪਣੀ ਸਾਰੀ ਜਿਹੜੀ ਜਨਤਾ ਆ, ਸਾਰੇ ਲੋਕਾਂ ਦੀ ਸੁਰੱਖਿਆ ਦੇ ਲਈ, ਰੱਖਿਆ ਦੇ ਲਈ ਇਹ ਸਾਰੇ ਕਦਮ ਜਿਹੜੇ ਉਹ ਚੁੱਕਦੇ ਆ। ਆਪਣੇ ਨਾਲ ਇਸ ਪੁਲਿਸ ਡਿਪਾਰਟਮੈਂਟ ਦੇ ਵਿੱਚ ਪੰਜਾਬੀ ਮੁੰਡਾ ਸੁਖਬੀਰ ਚੌਹਾਨ ਉਹ ਗੱਲਬਾਤ ਕਰਨਗੇ। ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਫਰੈਜ਼ਨੋ ਪੁਲਿਸ ਡਿਪਾਰਟਮੈਂਟ ਦੇ ਨਾਲ ਆ, ਸਰਜੈਂਟ ਚੌਹਾਨ, ਐਂਡ ਮੇਰੀ ਅਸਾਈਨਮੈਂਟ ਹੈਗੀ ਆ ਸਾਊਥ ਵੈਸਟ ਪੁਲਿਸ ਡਿਸਟ੍ਰਿਕਟ। ਅੱਜ ਅਸੀਂ ਆਏ ਆ ਅਮਰੀਕਨ ਟਰੱਕਿੰਗ ਸ਼ੋਅ ਦੇ ਵਿੱਚ ਐਂਡ ਗੱਲਬਾਤ ਕਰਨ ਨੂੰ ਐਂਡ ਟੂ ਐਜੂਕੇਟ ਆਰ ਪਬਲਿਕ and our Punjabi community on all the traffic laws in the state of California. And these laws very impact our community very harshly. When our ਸਾਡੇ community member ਜਿਹੜੇ ਸਾਡੇ class 8 drivers ਹੈਗੇ ਆ, ਉਹ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਆ, ਉਹਦੇ ਨਾਲ ਅਸਰ ਪੈਂਦਾ, ਲਾਇਸੈਂਸ ਸਸਪੈਂਡ ਹੋ ਜਾਂਦੇ ਆ, ਸਾਡੇ DUIs ਮਿਲ ਜਾਂਦੀਆਂ। ਉਹ ਜਿਹੜੇ ਸਾਡੀ ਕੰਟਰੀ ਦੇ ਕਾਨੂੰਨ ਹੈਗੇ ਬਹੁਤ ਸਟ੍ਰਿਕਟ ਆ। ਇੱਥੇ ਹੁਣ ਅਸੀਂ ਆ ਕੇ ਫੋਲੋ ਕਰੀਏ ਜਿਹੜੇ ਲਾਜ਼ ਹੈਗੇ ਆ, ਸ਼ਰਾਬ ਪੀ ਕੇ ਨਾ ਗੱਡੀ ਚਲਾਓ, ਸੇਫਟੀ ਰਹੋ, ਬਿਕਾਜ਼ ਉਹਦੇ ਲੌਂਗ ਟਰਮ ਪ੍ਰੋਬਲਮਸ ਬਹੁਤ ਆ DUIs ਦੇ ਵਿੱਚ। ਜੇ ਤੁਸੀਂ ਅੱਜ ਨਹੀਂ ਫੜੇਗੇ, ਕੱਲ੍ਹ ਨੂੰ ਫੜ ਹੋ ਜਾਣਾ। ਜੇ ਤੁਸੀਂ ਨਹੀਂ ਫੜ ਹੋਏ, ਤੁਸੀਂ ਕਿਸੇ ਨੂੰ ਗੱਡੀ 'ਚ ਐਕਸੀਡੈਂਟ ਕਰ ਲੈਣਾ, ਕਿਸੇ ਨੂੰ ਸੱਟ ਲੱਗ ਜਾਣੀ, ਜ਼ਿਆਦਾ ਸਜ਼ਾ ਹੋ ਸਕਦੀ ਹੈ, ਲਾਈਫ 'ਚ ਪ੍ਰਿਜ਼ਨ ਕਰ ਸਕਦੇ ਤੁਸੀਂ। ਸੋ ਇਹੀ ਆ, ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰੋ, ਆਪਣੀ ਜੌਬ ਨੂੰ ਪ੍ਰੋਟੈਕਟ ਕਰੋ, ਬਾਕੀ ਕਮਿਊਨਿਟੀ ਮੈਂਬਰਾਂ ਦੇ ਸੋਚਿਆ ਕਰੋ, ਕੇਅਰ ਕਰਿਆ ਕਰੋ ਕਿ ਅਸੀਂ ਸ਼ਰਾਬ ਪੀ ਕੇ ਨਾ ਚਲਾਈਏ। ਸੋ ਬਿਲਕੁਲ ਇਹਨਾਂ ਨੇ ਬੜਾ ਅਹਿਮ ਮੁੱਦਾ ਸਰਜਨ ਚੌਹਾਨ ਉਹਨਾਂ ਨੇ ਚੱਕਿਆ, DUIs ਦਾ। ਇੰਟੌਕਸੀਕੇਸ਼ਨ ਹੋ ਕੇ ਜਦੋਂ ਕੋਈ ਗੱਡੀ ਚਲਾਉਂਦਾ ਹੈ, ਉਹ ਖੁਦ ਆਪਣੇ ਲਈ ਖਤਰਾ ਹੀ ਨਹੀਂ ਹੁੰਦਾ, ਦੂਜਿਆਂ ਦੇ ਲਈ ਸੜਕ ਦੇ ਉੱਤੇ ਬਹੁਤ ਖਤਰੇ ਹੁੰਦੇ ਆ। ਰੀਸੈਂਟਲੀ ਆਪਾਂ ਦੇਖਿਆ ਪੈਡੈਸਟਰੀਅਨ ਹਿੱਟ ਐਂਡ ਰਨਸ ਇੰਨੇ ਜ਼ਿਆਦਾ ਜਿਹੜੇ ਉਹ ਵੱਧ ਰਹੇ ਹੈਗੇ ਆ। ਉਹਦੇ ਵਿੱਚ ਇੱਕ ਮੁੱਖ ਕਾਰਨ ਜਿਹੜਾ DUI, ਡਰਾਈਵਿੰਗ ਅੰਡਰ ਦਾ ਇਨਫਲੂਐਂਸ ਜਿਹੜਾ ਉਹ ਰਹਿੰਦਾ ਆ। ਸੋ ਸੇਫਟੀ ਲਾਜ਼, ਇਹ ਲਾਜ਼ ਜਿਹੜੇ ਬਣਾਏ ਗਏ ਆਪਣੀ ਤੇ ਪੈਡੈਸਟਰੀਅਨ ਤੇ ਬਾਕੀ ਜਿੰਨੇ ਵੀ ਰੋਡ ਸ਼ੇਅਰ ਕਰਦੇ ਉਹਨਾਂ ਸਾਰਿਆਂ ਦੀ ਸੇਫਟੀ ਵਾਸਤੇ ਜਿਹੜੇ ਉਹ ਰਹਿੰਦੇ ਆ। ਸੋ ਸਰਜਨ ਚੌਹਾਨ, ਐਜ਼ ਤੁਸੀਂ ਕਮਿਊਨਿਟੀ ਦੇ ਵਿੱਚ ਆ, ਆਪਾਂ ਦੇਖਦੇ ਹਾਂ ਵੀ ਕਮਿਊਨਿਟੀ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਆ। ਕਮਿਊਨਿਟੀ ਨੂੰ ਅਪਰੋਚ ਕਰਨ ਦੇ ਲਈ, ਪੁਲਿਸ ਡਿਪਾਰਟਮੈਂਟ ਨੂੰ ਅਪਰੋਚ ਕਰਨ ਦੇ ਲਈ, ਕਿਉਂਕਿ ਆਪਾਂ ਜਿਹੜੇ ਮੁਲਕ ਤੋਂ ਆਏ ਆ ਉੱਥੇ ਪੁਲਿਸ ਬੜਾ ਇੱਕ ਇੱਦਾਂ ਦਾ ਦੈਂਤ ਬਣਾ ਕੇ ਪੇਸ਼ ਕੀਤਾ ਜਾਂਦਾ ਵੀ ਬਹੁਤ ਖਤਰਨਾਕ ਬੰਦੇ ਆ, ਇੱਦਾਂ ਆ। ਸੋ ਵਾਟਸ ਦੀ ਅਪਰੋਚ ਤੁਹਾਨੂੰ ਇੱਥੇ ਕਮਿਊਨਿਟੀ ਤੋਂ ਕਿੱਦਾਂ ਲੱਗਦਾ ਆ, ਕਿੰਨੀ ਕੁ ਸਪੋਰਟ ਤੁਹਾਨੂੰ ਮਿਲਦੀ ਆ? ਜਿਹੜੀ ਆਪਣੀ ਸੋਚ ਹੁੰਦੀ ਆ ਪੁਲਿਸ ਡਿਪਾਰਟਮੈਂਟ ਦੇ ਨਾਲ, ਅਸੀਂ ਹੈਗੇ ਆ ਕਮਿਊਨਿਟੀ ਮੈਂਬਰ। ਪਹਿਲਾਂ ਪੁਲਿਸ ਬਣਨ ਤੋਂ ਪਹਿਲਾਂ ਅਸੀਂ ਹੈਗੇ ਆ ਕਮਿਊਨਿਟੀ ਮੈਂਬਰ। ਅਸੀਂ ਕਮਿਊਨਿਟੀ ਦੇ ਮੈਂਬਰ ਆ, ਅਸੀਂ ਇੱਥੇ ਲਿਵ ਕਰਦੇ ਆ। ਆਈ ਲਿਵ ਇਨ ਸਿਟੀ ਆਫ ਫ੍ਰੈਜ਼ਨੋ ਮਾਈਸੈਲਫ। ਅਸੀਂ ਇੱਥੇ ਰਹਿੰਦੇ ਆ ਸ਼ਹਿਰ ਦੇ ਵਿੱਚ। ਜਦੋਂ ਵੀ ਕੋਈ ਪ੍ਰੋਬਲਮ ਆਵੇ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਅਸੀਂ ਕਮਿਊਨਿਟੀ ਰਿਲੇਟਡ ਇਸ਼ੂਜ਼ ਨੂੰ ਹੈਡ ਔਨ ਟੈਕਲ ਕਰੀਏ, ਉਹਨੂੰ ਹੈਂਡਲ ਕਰੀਏ, ਬਿਕਾਜ਼ ਜਿਹੜੀ ਇਹ ਸਾਡੀ ਕਮਿਊਨਿਟੀ ਆ, ਇਹ ਜੇ ਸਾਡੀ ਯੂਥ ਆ, ਇਹ ਸਾਡੀ ਫਿਊਚਰ ਲੀਡਰਸ ਆ। ਇਹਨਾਂ ਨੂੰ ਅਸੀਂ ਸਾਡੀ ਜੌਬ ਹੈਗੀ ਆ ਉਹਨਾਂ ਨੂੰ ਟੇਕ ਕੇਅਰ ਕਰਨ ਦੀ, ਉਹਨਾਂ ਨੂੰ ਰਾਈਟ ਰੇਜ਼ ਕਰਨ ਦੀ। ਅਸੀਂ ਹੁਣ ਆਪਣੇ ਪ੍ਰੋਫੈਸ਼ਨ ਦੇ ਵਿੱਚ ਸਾਰੇ ਸਕਸੈਸਫੁਲ ਹੋਏ, ਆਪਣੇ ਡਾਇਰੈਕਸ਼ਨ 'ਚ ਗਏ ਆ, ਕਈ ਲਾਅ ਐਨਫੋਰਸਮੈਂਟ, ਕਈ ਬਿਜ਼ਨਸ, ਆਲ ਥੀਸ ਥਿੰਗਸ। ਉਹਦਾ ਕੀ ਫਾਇਦਾ ਜੇ ਅਸੀਂ ਆਪਣੇ ਯੂਥ ਨੂੰ ਪੈਸ ਔਨ ਨਾ ਕਰੀਏ, ਆਪਣੀ ਯੂਥ ਨੂੰ ਟੇਕ ਕੇਅਰ ਨਾ ਕਰੀਏ। ਸੋ ਇਹੀ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਸਾਰੇ ਆਪਣੀ ਪੋਜੀਸ਼ਨ 'ਚ ਹੈਗੇ ਆ, ਤੁਸੀਂ ਮੈਂਟਰ ਬਣੋ, mentor our youth and take care of our youth because that is our future. And ਸੋ ਸਰਜਨ ਚੌਹਾਨ, ਜਿੱਦਾਂ ਤੁਸੀਂ ਕਿਹਾ ਵੀ ਥੋੜੀ ਜਿਹੀ ਇਸ ਚੀਜ਼ ਦੀ ਕਮੀ ਆ, ਸਮਹਾਉ 99 ਕੋਰੀਡੋਰ ਨੂੰ ਕਈ ਤਰੀਕੇ ਦੇ ਨਾਵਾਂ ਦੇ ਨਾਲ ਬੁਲਾਇਆ ਜਾਂਦਾ ਆ। ਆਪਾਂ ਦੇਖਦੇ ਹਾਂ ਵੀ ਗੈਂਗ ਦੇ ਨਾਲ ਡਰੱਗ ਪ੍ਰੋਬਲਮ ਬਹੁਤ ਜ਼ਿਆਦਾ ਜਿਹੜੀ ਇੱਥੇ ਵੱਧ ਰਹੀ ਆ। ਕਿ ਆਪਣੀ ਕਮਿਊਨਿਟੀ ਦੇ ਵਿੱਚ ਵੀ ਕੁਝ ਲੋਕ ਇਸ ਚੀਜ਼ ਦੇ ਵਿੱਚ ਆ ਰਹੇ ਆ ਵੀ ਇਸ ਦਾ ਸ਼ਿਕਾਰ ਹੋ ਰਹੇ ਆ, ਪੀੜਤ ਹੋ ਰਹੇ ਆ, ਵਿਕਟਮਸ ਬਣ ਰਹੇ ਆ? ਹਾਂਜੀ, ਲਾਸਟ 2 years ਦੇ ਵਿੱਚ, 2 ਸਾਲਾਂ ਦੇ ਵਿੱਚ ਬਹੁਤ ਪ੍ਰੋਬਲਮ ਸ਼ੁਰੂ ਹੋਈਆਂ ਆਪਣੀ ਕਮਿਊਨਿਟੀ ਦੇ ਵਿੱਚ। ਕਈ ਹੈਗੇ ਆ ਗੈਂਗ ਮੈਂਬਰ, ਜੇ ਤਾਂ ਅੱਜ ਕੱਲ੍ਹ ਗਾਣੇ ਚੱਲ ਪਏ ਆ, ਲੋਕਾਂ ਨੂੰ ਮੋਟੀਵੇਸ਼ਨ ਆ ਜਾਂਦੀ ਆ ਕਿ ਅਸੀਂ ਹਥਿਆਰ ਚੱਕਣੇ ਆ, ਲੜਾਈਆਂ ਕਰਨੀਆਂ, ਗੈਂਗ ਬਣਾਉਣੇ ਆ। ਉਹਨਾਂ ਕੋਈ ਫਾਇਦਾ ਨਹੀਂ ਹੈਗਾ, ਉਹਨਾਂ ਆਪਣੀ ਫੈਮਿਲੀ ਨੂੰ ਅਸਰ ਪੈਂਦਾ, ਸਾਡੇ ਜਿਹੜੇ ਯੰਗ ਨਿਆਣੇ ਹੈਗੇ ਆ, ਬੱਚੇ ਹੈਗੇ ਆ, ਉਹਨਾਂ ਨੂੰ ਅਸਰ ਪੈਂਦਾ। ਉਹ ਦੇਖ ਕੇ ਸੋਚਦੇ ਆ ਕਿ ਦਿਸ ਇਜ਼ ਕੂਲ ਵਨ ਇਜ਼ ਰੀਅਲੀ ਨਾਟ। there's been ਸਾਡੇ ਕੇਸਿਸ ਤਾਂ ਬਹੁਤ ਹੋਈਆਂ ਆਪਣੇ ਪੰਜਾਬੀ ਦੀਆਂ, ਲੜਾਈ ਹੋ ਕੇ ਲੜ ਕੇ ਸੱਟ ਲੱਗਦੀ ਆ, ਕਈ ਲੋਕੀ ਮਰ ਵੀ ਜਾਂਦੇ ਆ। ਰੋਡ, ਆਪਣੇ ਦੇਸੀ ਰੋਡਸ ਉਹ ਯੂਜ਼ ਕਰਦੇ ਆ, ਲੋਹੇ ਦੇ ਰੋਡਾਂ। ਐਂਡ ਜਦੋਂ ਇੱਕ 5, 6, 10 ਜਾਣੇ ਇੰਡੀਅਨ ਆਪਣੇ ਇਕੱਠੇ ਹੋ ਜਾਂਦੇ ਆ, ਸਮਝਦੇ ਆਪਣੇ ਆਪ ਨੂੰ ਗੈਂਗ ਬਣ ਗਈ ਆ। ਫਿਰ ਜਿਹੜੇ ਲੋਕੀ ਇੱਕ ਅੱਧੇ ਜੇ 2-3 ਖੜੇ ਹੋਵੇ, ਉਹਨਾਂ ਨੂੰ ਲੜਦੇ ਆ, ਗੈਂਗ ਬਣ ਜਾਂਦੀ ਉਹਨਾਂ ਦੀ। ਉਹ ਸੋਚਦੇ ਆ ਕਿ ਅਸੀਂ, ਸਾਡਾ ਗਰੁੱਪ ਬਣ ਗਿਆ, ਦੂਜੇ ਮੁੰਡਿਆਂ ਨਾਲ ਬੁਲਾਉਣਾ ਨਹੀਂ, ਅਸੀਂ ਸਾਰਿਆਂ ਤੋਂ ਚੰਗੇ ਆ, ਕੂਲ ਹੋ ਗਏ ਆ। ਫਿਰ ਦੂਜੇ ਬੰਦਿਆਂ ਨੂੰ ਜਿਹੜਾ ਪਿਕ ਆਨ ਕਰਦੇ ਆ, ਬੁਲੀ ਕਰਦੇ ਆ, ਇਹ ਹਰਾਸ ਕਰਦੇ ਆ।
ਇੱਕ ਤਾਂ ਸਾਡੀ ਲੇਡੀਜ਼ ਆ, ਹੁਣ ਮੈਂ ਇਸ ਇਵੈਂਟ 'ਚ ਆਇਆ, ਬਹੁਤ ਲੇਡੀਜ਼ ਆ ਕੇ ਮੈਨੂੰ ਅਪਰੋਚ ਕੀਤੀਆਂ ਕਿ ਭਾਜੀ ਸਾਡੀ ਕਮਿਊਨਿਟੀ ਵਿੱਚ ਪ੍ਰੋਬਲਮ ਹੈਗੀਆਂ ਕਿ ਅਸੀਂ ਲੇਡੀਜ਼ ਸੇਫ ਨਹੀਂ ਫੀਲ ਕਰਦੀਆਂ। ਜੋ ਇੰਡੀਆ ਦੇ ਵਿੱਚ ਸਾਨੂੰ ਫੀਲਿੰਗਾਂ ਹੁੰਦੀਆਂ ਸੀ ਕਿ ਅਸੀਂ ਇਕੱਲੇ ਕਿਤੇ ਜਾ ਨਹੀਂ ਸਕਦੇ, ਕੋਈ ਪਿੱਛੇ ਲੱਗ ਜਾਂਦਾ, ਕੋਈ ਫੋਲੋ ਕਰਦਾ, ਕੋਈ ਮੁੰਡਾ ਹੈ, ਇਹ ਵੀ ਪ੍ਰੋਬਲਮਾਂ ਸਾਡੀ ਕਮਿਊਨਿਟੀ 'ਚ ਹੋਣ ਲੱਗ ਪਈਆਂ ਇਸ ਫਰੈਜ਼ਨੋ ਦੇ ਵਿੱਚ। ਸੋ ਅਸੀਂ ਇਹਦੇ ਪ੍ਰੋਬਲਮ ਨੂੰ ਅੱਗੇ ਹੋਣਾ ਚਾਹੁੰਦੇ ਹਾਂ। ਇਹ ਚੀਜ਼ਾਂ ਸੁਣ ਕੇ ਸਾਡਾ ਦਿਲ ਹੀ ਟੁੱਟਦਾ ਕਿ ਅਸੀਂ ਇੰਨੇ ਦੂਰ ਆ ਸਕਦੇ, ਅਸੀਂ ਕੰਟਰੀ 'ਚ ਬਾਹਰ ਆ ਕੇ ਆ ਸਕਦੇ ਹਾਂ, ਅਮਰੀਕਾ ਕੰਟਰੀ 'ਚ ਰਹਿ ਸਕਦੇ ਹਾਂ, ਅਮਰੀਕਨ ਡ੍ਰੀਮ ਅਸੀਂ ਚਾਹੁੰਦੇ ਹਾਂ, ਬਟ ਸਾਨੂੰ ਮੈਨਰਸ ਨਹੀਂ ਆਈਆਂ, ਐਟੀਕੇਟਸ, ਹਾਊ ਟੂ ਇੰਟਰੈਕਟ ਵਿਦ ਦ ਪਬਲਿਕ। ਇਹ ਚੀਜ਼ਾਂ ਘਰ ਦੇ ਵਿੱਚ ਸ਼ੁਰੂ ਹੁੰਦੀਆਂ, ਬਿਲਕੁਲ ਘਰ ਦੇ ਵਿੱਚ ਸਿਖਾਈ ਮਿਲਦੀ ਆ, ਐਂਡ ਆਪਣੇ ਯੂਥ ਨੂੰ ਵੀ ਇਹ ਸਿਖਾਉਣਾ ਹੈਗਾ। ਬਟ ਜਿਹੜੇ ਸਾਡੇ ਭੈਣ ਭਰਾ ਜਿਹੜੇ ਇੰਡੀਆ ਤੋਂ ਆਉਂਦੇ ਆ, ਉਹਨਾਂ ਨੂੰ ਵੀ ਅਸੀਂ ਬਹਿ ਕੇ ਸਮਝਾਉਣਾ ਚਾਹੀਦਾ ਕਿ ਇਸ ਕੰਟਰੀ ਵਿੱਚ ਇਹ ਕਾਨੂੰਨ ਹੈਗੇ ਆ, ਇਹ ਸੋਸ਼ਲ ਐਕਸਪੈਕਟੇਸ਼ਨਸ ਆ ਕਿ ਤੁਸੀਂ ਰਿਸਪੈਕਟਫੁਲ ਨਾ ਰਹੋ, ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਨਾਲ ਬਿਹੇਵ ਕਰਨਾ ਹੈ। ਹਾਂਜੀ, ਸੋ ਬਿਲਕੁਲ ਜਿੱਦਾਂ ਸਾਜਨ ਚੌਹਾਨ ਤੁਸੀਂ ਕਿਹਾ ਵੀ ਆਪਾਂ ਇੰਨੀ ਦੂਰ ਤਾਂ ਆ ਗਏ ਆ, ਪਰ ਜੇ ਮੈਨਰਸ ਵੀ ਆਪਾਂ ਉਹ ਨਾਲ ਲੈ ਆਉਂਦੇ ਤਾਂ ਫਿਰ ਫਾਇਦਾ ਕੀ ਹੋਇਆ? ਫਿਰ ਜਿਹੜੇ ਵੀ ਮੁਲਕ 'ਚ ਜਾਊਂਗੇ ਉਸ ਨੂੰ ਜਿਹੜਾ ਆਪਾਂ ਖਰਾਬ ਕਰਾਂਗੇ, ਦੈਟਸ ਨਾਟ ਕੂਲ। ਇਹ ਕੂਲ ਨਹੀਂ ਹੁੰਦਾ। ਕੂਲ ਉਹ ਚੀਜ਼ ਹੁੰਦੀ ਹੈ ਜਿਹਦੇ ਵਿੱਚ ਆਪਣੀ ਕਮਿਊਨਿਟੀ ਦੀ ਹੈਲਪ ਹੋਵੇ, ਇੱਕ ਦੂਜੇ ਦੇ ਨਾਲ ਸਾਂਝੇ ਤੌਰ ਦੇ ਉੱਤੇ ਜਿਹੜਾ ਉਹ ਕੰਮ ਜਿਹੜਾ ਉਹ ਵਧੇ। ਸੋ ਸਰਜਨ ਚੌਹਾਨ, ਤੁਸੀਂ ਦੱਸ ਰਹੇ ਸੀਗੇ ਆਫ ਈਅਰ ਵੀ ਹਾਇਰਿੰਗ ਵੀ ਕਰ ਰਹੀ ਆ ਪੁਲਿਸ ਡਿਪਾਰਟਮੈਂਟ ਇਸ ਟਾਈਮ, ਸੋ ਕਾਫੀ ਪੋਸਟ ਓਪਨ ਨੇ। ਹਾਂਜੀ, ਇਸ ਵੇਲੇ ਤਾਂ 100 ਤੋਂ ਉੱਪਰ ਪੋਜੀਸ਼ਨਾਂ ਖੁੱਲੀਆਂ ਹੋਣੀਆਂ। ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਤੁਸੀਂ fresnopdjobs.com ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ। ਇੱਕ ਤਾਂ ਸਾਡੀ ਇੰਸਟਾਗ੍ਰਾਮ ਪੇਜ ਹੈਗੀ ਆ join FPD, ਤੇ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਆ ਸਾਡੀ ਪੇਜ ਨੂੰ। ਉੱਥੇ ਤੁਸੀਂ ਜੌਬਸ, ਰਿਕਰੂਟਿੰਗ ਦੀ ਇਨਫੋਰਮੇਸ਼ਨ ਸਾਰੀ ਮਿਲ ਸਕਦੀ ਆ। ਜੇ ਤੁਸੀਂ cityofFresno.gov ਤੇ ਵੈਬਸਾਈਟ ਤੇ ਜਾ ਕੇ ਤੁਸੀਂ ਆਲਸੋ ਇਨਫੋਰਮੇਸ਼ਨ ਲੈ ਸਕਦੇ ਆ ਫॉर ਹਾਇਰਿੰਗ ਪੋਸਟ। ਉੱਥੇ ਲਿਖਿਆ ਹੋਣਾ ਸੀ ਕੈਡੈਟ ਪੋਜੀਸ਼ਨ ਵੀ ਓਪਨਿੰਗ ਆ, ਐਂਡ ਦੇਅਰਸ ਅ ਆਫਸਰ ਪੋਜੀਸ਼ਨ ਵੀ ਓਪਨਿੰਗ ਆ। ਜੇ ਤੁਸੀਂ ਉਸ ਵੈਬਸਾਈਟ ਤੇ ਜਾਓਗੇ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਣੀ ਰਿਕਰੂਟਿੰਗ ਦੀ। ਪਰ ਇਸ ਵੇਲੇ ਅਸੀਂ ਚਾਹੁੰਦੇ ਆ ਕਿ ਐਟਲੀਸਟ 100 ਆਫਸਰਸ ਟੂ maybe 50 civilian positions, dispatchers, records clerks, analyst, all those positions are available. So ਕੀ minimum requirement ਹੁੰਦੀਆਂ ਆ? Minimum requirement ਹੁੰਦੀ ਆ ਤੁਸੀਂ at least officer ਲਈ 21 ਹੋਣਾ ਚਾਹੀਦਾ। and ਜਿਹੜੇ records clerk and dispatch ਹੈਗੀਆਂ ਉਹ ਤਾਂ 18 ਤੋਂ ਉੱਪਰ ਹੋਣੇ ਚਾਹੀਦੇ ਆ। and ਬਸ like educational qualifications ਜਿਹੜੀ ਜ਼ਿਆਦਾ education qualifications ਹੈਗੀਆਂ ਉਹ ਤੁਹਾਨੂੰ ਆਪ ਦੱਸ ਕੇ ਆਪ ਹਾਇਰ ਕਰਕੇ ਤੁਹਾਨੂੰ ਸਕੂਲ ਵਿੱਚ ਪਾਓਗੇ ਟ੍ਰੇਨਿੰਗ ਲਈ। So basically you get pay, ਤੁਹਾਡੀ ਐਜੂਕੇਸ਼ਨ ਫ੍ਰੀ ਕਰਵਾ ਦਿੰਦੇ ਇੱਕ ਹਿਸਾਬ ਦੇ ਨਾਲ, like is it free or they pay for it? ਕਿੱਦਾਂ ਆ ਟ੍ਰੇਨਿੰਗ ਸਾਰੀ ਉਹ ਕਵਰ ਕਰਦੇ ਆ। Okay. So how long is the process? So ਜੇ ਕੋਈ ਅਪਲਾਈ ਕਰਦਾ ਹੈ ਉਸ ਤੋਂ ਬਾਅਦ ਅਕੈਡਮੀ 'ਚ ਜਾਣਾ ਆ ਜਾਂ ਕਿੱਦਾਂ ਆ? So how long is the whole process? Start to finish ਜਿਹੜਾ ਪ੍ਰੋਸੈਸ ਹੈਗਾ, ਕਈ ਵਾਰੀ ਸਾਨੂੰ ਐਵਰੇਜ ਟਾਈਮ ਫਰੇਮ ਹੈਗਾ ਸਾਲ ਲੱਗ ਸਕਦਾ ਤੁਹਾਨੂੰ ਹਾਇਰ ਹੋਣ ਨੂੰ। ਅਕੈਡਮੀ ਦਾ 6 ਮਹੀਨੇ ਅਕੈਡਮੀ ਦੇ ਆ, ਉਹ ਤੋਂ ਬਾਅਦ ਤੁਹਾਨੂੰ 1 ਸਾਲ 1.5 ਸਾਲ ਲੱਗਦਾ FTO ਪ੍ਰੋਗਰਾਮ ਕੰਪਲੀਟ ਕਰਨ ਨੂੰ। ਸੋ ਮੇਬੀ ਹਾਇਰਿੰਗ ਹੋਣ ਨੂੰ ਤਾਂ ਸਾਲ ਦੇ ਵਿੱਚ ਹੋ ਸਕਦੀ ਆ, ਬਟ ਅਕੈਡਮੀ ਕਰਕੇ ਅਫਸਰ ਬਣ ਕੇ 2 ਸਾਲ ਲੱਗਦੇ ਆ। After 2 years you will be on the streets, so ਤੁਹਾਡੇ ਨਾਲ ਜਿਹੜੀ ਮਦਦ ਕਰਦੇ ਆ। ਸੋ ਸਰਜਨ ਚੌਹਾਨ, ਜਦੋਂ ਹੁਣ ਤੁਸੀਂ ਕਮਿਊਨਿਟੀ ਦੇ ਵਿੱਚੋਂ ਆਪਣੇ ਕਿੰਨੇ ਪੰਜਾਬੀ ਮੁੰਡੇ ਕੁੜੀਆਂ ਜਿਹੜੀਆਂ ਇਸ ਟਾਈਮ ਫ੍ਰੈਜ਼ਨੋ ਪੁਲਿਸ ਡਿਪਾਰਟਮੈਂਟ 'ਚ ਕੰਮ ਕਰਦੇ ਆ? ਇਸ ਵੇਲੇ ਤਾਂ ਸਾਡੇ ਹੋਣੇ ਆ ਭਾਵੇਂ 5-6 ਆਫਸਰਸ। ਸੋ ਕਮਿਊਨਿਟੀ ਵਾਲੇ ਕਿੱਦਾਂ ਦੇਖਦੇ ਆ ਜਦੋਂ ਆਪਣੇ ਪੰਜਾਬੀ ਮੁੰਡੇ ਕੁੜੀ ਨੂੰ ਦੇਖਦੇ ਆ ਵੀ ਇਹ ਵੀ ਪੁਲਿਸ ਦੇ ਵਿੱਚ ਇੱਥੇ ਭਰਤੀ ਹੋਏ ਆ? ਸੋ ਕਿੱਦਾਂ ਦਾ ਮਹਿਸੂਸ ਹੁੰਦਾ ਹੈ? ਇਹ ਵਧੀਆ ਮਹਿਸੂਸ ਹੁੰਦਾ ਵੀ ਕਿ ਸਾਨੂੰ ਖੁਸ਼ੀ ਹੁੰਦੀ ਆ, ਰਾਈਟ। ਜਦੋਂ ਅਸੀਂ ਆਪਣੀ ਕਮਿਊਨਿਟੀ ਮੈਂਬਰ ਨੂੰ ਮੀਟ ਕਰਦੇ ਆ, ਉਹਨਾਂ ਨੂੰ ਵੀ ਹੁੰਦਾ ਕਿ ਅਸੀਂ ਸਾਡੀ ਫੈਮਿਲੀ ਆ ਗਈ ਆ। ਇਹ ਸਾਰੇ ਚਾਹੁੰਦੇ ਆ ਅਸੀਂ ਰਿਲੇਟੇਬਲ ਹੋਈਏ, ਕਿ ਨਾ ਰਿਲੇਟ ਕਰੀਏ ਐਂਡ ਗੱਲ ਕਰਨੀ। ਹਾਂਜੀ। ਸੋ ਇਹ ਸੀਗੇ ਸਰਜਨ ਚੌਹਾਨ, ਜਿਨ੍ਹਾਂ ਨੇ ਆਪਾਂ ਨੂੰ ਫ੍ਰੈਜ਼ਨੋ ਪੁਲਿਸ ਡਿਪਾਰਟਮੈਂਟ ਦੇ ਕੰਮਾਂ-ਕਾਰਾਂ ਦੇ ਬਾਰੇ ਦੱਸਿਆ, ਕਿੱਦਾਂ ਜਿਹੜੀ ਉਹ ਇਨਫੋਰਮੇਸ਼ਨ ਚਾਹੁੰਦੇ ਆ ਵੀ ਕਿੱਦਾਂ ਕਮਿਊਨਿਟੀ ਨੂੰ ਇੱਕ ਹਿਸਾਬ ਦੇ ਨਾਲ ਸਲਾਹ ਦਿੱਤੀ ਵੀ ਭਾਈ ਚੰਗੇ ਆਪਾਂ ਨਾਗਰਿਕ ਬਣ ਕੇ ਰਹਿਣਾ ਆ, ਜਿੱਥੇ ਜਾਣਾ ਆ ਉੱਥੇ ਪੋਜ਼ਿਟਿਵ ਮੈਸੇਜ ਜਿਹੜਾ ਉਹ ਦੇਣਾ ਆ। ਸੋ ਥੈਂਕ ਯੂ ਸਰਜਨ ਚੌਹਾਨ, ਥੈਂਕ ਯੂ ਵੈਰੀ ਮਚ, ਸਤਿ ਸ਼੍ਰੀ ਅਕਾਲ ਜੀ।
ਚਲ ਠੀਕ ਆ। ਪੰਜਾਬੀ ਰੇਡੀਓ ਯੂਐਸਏ ਦੇ ਨਾਲ ਜੁੜੇ ਹੋਏ ਹੋ ਤੁਸੀਂ ਤੇ ਮੈਂ ਹਾਂ ਪ੍ਰਵੀਨ ਸ਼ਰਮਾ। ਇਸ ਵੇਲੇ ਆਪਾਂ ਖੜੇ ਹਾਂ ਫਰੈਜ਼ਨੋ ਦੇ ਵਿੱਚ, ਜਿੱਥੇ ਪੰਜਾਬੀ ਅਮਰੀਕਨ ਟਰੱਕ ਸ਼ੋ ਹੋ ਰਿਹਾ ਵਾ। ਸਾਡੇ ਨਾਲ ਲੋਟਸ ਬੈਨੀਫਿਟਸ ਕਾਰਪੋਰੇਸ਼ਨ ਵਾਲੇ ਵੀਰ ਗੱਲ ਕਰਨਗੇ। ਪਹਿਲਾਂ ਇਹਨਾਂ ਦਾ ਨਾਂ ਜਾਣਦੇ ਹਾਂ, ਫਿਰ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਆਪ ਸਾਰਿਆਂ ਨੂੰ ਜੀ। ਅੱਛਾ, ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਯਸ਼ਪਾਲ ਸਿੰਘ ਹੈ ਜੀ। ਅੱਛਾ ਯਸ਼ਪਾਲ ਜੀ, ਸਾਨੂੰ ਦੱਸੋ ਵੀ ਲੋਟਸ ਬੈਨੀਫਿਟਸ ਕਾਰਪੋਰੇਸ਼ਨ ਕੀ ਕੰਮ ਕਰਦੀ ਹੈ? ਲੋਟਸ ਬੈਨੀਫਿਟ ਜਿਹੜੀ ਹੈ ਬੈਨੀਫਿਟ ਪ੍ਰੋਵਾਈਡਰ ਕੰਪਨੀ ਹੈ, ਜਿਹੜੀ ਅਸੀਂ ਸਾਰੇ ਟਰੱਕ ਡਰਾਈਵਰ ਟਰੱਕਿੰਗ ਕੰਪਨੀਆਂ ਦੇ ਮੈਡੀਕਲ ਬੈਨੀਫਿਟ, ਡੈਂਟਲ, ਵਿਜ਼ਨ ਸਾਰਿਆਂ ਦੇ ਕੰਪਲੀਟ ਪੈਕੇਜ, ਕਸਟਮਾਈਜ਼ ਪੈਕੇਜ ਅਸੀਂ ਕਰਦੇ ਹਾਂ। ਉਹਨਾਂ ਦੇ ਵਰਕਰ ਕੰਮ, ਪੇਰੋਲ ਵਗੈਰਾ, ACA ਕੰਪਲਾਇੰਸ ਹੋ ਗਿਆ ਉਹਨਾਂ ਦੇ ਲਈ, ਜਾਂ 401k ਸਪੈਸ਼ਲੀ ਕੈਲਸੇਵਰਸ ਦਾ ਕੋਈ ਪ੍ਰੋਗਰਾਮ ਜਿਹੜਾ ਹੁਣ ਆਪਣੇ ਸਾਰਿਆਂ ਨੂੰ ਰਿਕੁਆਇਰਮੈਂਟ ਹੈ ਬਾਏ ਜੂਨ 30 ਤੱਕ ਕਰਨ ਦੀ, ਉਹਨਾਂ ਦੇ ਲਈ ਸੈਟ ਆਊਟ ਕਰਨ ਦਾ, ਜਾਂ ਹੋਰ ਵੀ ਜਿਹੜੇ ਕਸਟਮਾਈਜ਼ ਪੈਕੇजेस ਹੈ ਉਹ ਅਸੀਂ ਸਾਰੇ ਹੈਂਡਲ ਕਰਦੇ ਹਾਂ ਉਹਦੇ ਨਾਲ। ਠੀਕ ਹੈ, ਕਿ ਕਿੱਦਾਂ ਦਾ ਰਿਸਪੌਂਸ ਹੈ ਟਰੱਕ ਸ਼ੋ ਦਾ? ਟਰੱਕ ਸ਼ੋ ਦਾ ਵਧੀਆ ਰਿਸਪੌਂਸ ਹੈ ਇਸ ਟਾਈਮ। ਅਸੀਂ ਪਹਿਲਾਂ ਵੀ ਇਹਨਾਂ ਦੇ ਟਰੱਕ ਸ਼ੋ 'ਚ ਆਏ ਹੋਏ ਹਾਂ, ਤੋ ਵਧੀਆ ਰਿਸਪੌਂਸ ਹੈ ਇਹਨਾਂ ਦਾ। ਸੋ ਇਟਸ ਐਕਚੁਅਲੀ ਗੁੱਡ ਐਕਸਪੀਰੀਅੰਸ ਅਗੇਨ ਟੂ ਕਮ ਬੈਕ ਅਗੇਨ। ਓਕੇ, ਸਾਨੂੰ ਇਹ ਦੱਸੋ ਵੀ ਇਸ ਤਰ੍ਹਾਂ ਦੇ ਜਿਹੜੇ ਸ਼ੋਜ਼ ਨੇ ਜਾਂ ਇਸ ਤਰ੍ਹਾਂ ਦੇ ਜਿਹੜੇ ਇਵੈਂਟਸ ਨੇ, ਉਹਨਾਂ ਨਾਲ ਤੁਹਾਡੇ ਬਿਜ਼ਨਸ ਨੂੰ ਕੋਈ ਫਰਕ ਪੈਂਦਾ, ਤੁਹਾਨੂੰ ਕੋਈ ਬੈਨੀਫਿਟ ਹੁੰਦਾ ਵਾ? ਹਾਂਜੀ ਬਿਲਕੁਲ। ਦੇਖੋ, ਬਿਜ਼ਨਸ ਤੇ ਜਦ ਤੱਕ ਐਕਸਪੋਜ਼ਰ ਨਹੀਂ ਹੈਗਾ ਕਿਸੇ ਦਾ, ਕੋਈ ਕਿਸੇ ਨੂੰ ਪਤਾ ਨਹੀਂ ਲੱਗਦਾ। ਤੇ ਇਹ ਤਾਂ ਇੱਕ ਤਰ੍ਹਾਂ ਦਾ ਐਕਸਪੋਜ਼ਰ ਹੈ ਜਿਸ ਆਪਾਂ ਕੰਮ ਕਰਦੇ ਹਾਂ, ਰਿਲੇਟਡ ਹੈ, ਉਹਨਾਂ ਦੇ ਐਕਸਪੋਜ਼ ਹੋਣਾ ਬਹੁਤ ਜ਼ਰੂਰੀ ਹੈ। ਤੇ ਆਈ ਥਿੰਕ ਜਦ ਆਪਾਂ ਆਉਂਦੇ ਹਾਂ ਤਾਂ ਸਾਨੂੰ ਜ਼ਿਆਦਾ ਰਿਸਪੌਂਸ ਮਿਲਦਾ ਉਹਦੇ ਕਰਕੇ ਵੀ ਸਾਨੂੰ। ਕਰੋਨਾ ਲੰਘ ਕੇ ਗਿਆ ਭਾਜੀ ਹੁਣ, ਹੈ ਨਾ, 2 ਸਾਲ ਲਗਾਤਾਰ। ਇਹਦਾ ਕੋਈ ਇੰਪੈਕਟ ਸੀਗਾ ਬਿਜ਼ਨਸ ਤੇ? ਨਹੀਂ, ਸਾਡੇ ਤੇ ਇੱਦਾਂ ਨਹੀਂ। ਕਰੋਨਾ ਦੇ ਐਕਚੁਅਲੀ ਟਰੱਕਿੰਗ ਕੰਪਨੀ ਨੇ ਵਧੀਆ ਬਿਜ਼ਨਸ ਕੀਤਾ ਤੇ ਕੰਪਨੀਆਂ ਗਰੋ ਵੀ ਹੋਈਆਂ। ਤੇ ਸਾਡੇ ਐਕਸਪੋਜ਼ਰ ਕਿਸ ਤਰ੍ਹਾਂ ਹੈ? ਸਾਡਾ ਐਕਸਪੋਜ਼ਰ ਵਧੀਆ ਰਿਹਾ। ਵੀ ਐਕਚੁਅਲੀ ਗੇਨ ਮੋਰ ਬਿਜ਼ਨਸ ਕਰੋਨਾ ਟਾਈਮ। ਐਕਚੁਅਲੀ ਵੀ ਵਰ ਬਿਜ਼ੀ ਕਰੋਨਾ ਟਾਈਮ। ਪਿਛਲੇ ਸਾਲ ਵੀ ਅਸੀਂ ਬਿਜ਼ੀ ਸੀਗੇ ਸਾਰੇ, ਅਸੀਂ ਜਾਣੇ ਸੀ। ਅੱਛਾ, ਕੀ ਐਕਸਪੈਕਟੇਸ਼ਨਸ ਆ? ਕਿੰਨੇ ਕੁ ਕਸਟਮਰਸ ਆ ਰਹੇ ਨੇ? ਕੀ ਐਕਸਪੈਕਟੇਸ਼ਨਸ ਆ? ਕਿੰਨੀਆਂ ਕੁ ਹੋਰ ਇਨਕੁਆਇਰੀਜ਼ ਆ ਰਹੀਆਂ ਨੇ? ਕਿੱਦਾਂ ਦਾ ਰਿਸਪੌਂਸ ਆ ਹੁਣ ਦਾ, ਅੱਜ ਦਾ? ਆਈ ਥਿੰਕ ਕਿਉਂਕਿ ਪਹਿਲਾ ਦਿਨ ਹੈ ਤੇ ਅਜੇ ਪਹਿਲਾ ਦਿਨ ਅਜੇ ਥੋੜਾ ਸਲੋ ਜਿਹਾ ਚੱਲ ਰਿਹਾ। ਲੰਚ ਤੋਂ ਬਾਅਦ ਥੋੜਾ ਜਿਹਾ ਪਿਕ ਹੋਇਆ ਸੀ। ਆਈ ਥਿੰਕ ਈਵਨਿੰਗ ਪ੍ਰੋਗਰਾਮ ਹੈ ਉਹਦੇ ਕਰਕੇ, ਜਾਂ ਆਮ ਐਕਸਪੈਕਟਿੰਗ ਲਾਟ ਮੋਰ ਟ੍ਰੈਫਿਕ ਟੁਮਾਰੋ ਆਈ ਥਿੰਕ। ਸੋ that will change few things। ਐਕਸਪੈਕਟੇਸ਼ਨ ਕੱਲ੍ਹ ਦੀਆਂ ਥੋੜੀ ਜ਼ਿਆਦਾ ਨੇ ਬੰਦੇ ਕਹਿੰਦੇ, ਉਸੇ ਕਰਕੇ ਕਿ ਪਹਿਲਾ ਦਿਨ ਹਮੇਸ਼ਾ ਥੋੜਾ ਸਲੋ ਹੀ ਹੁੰਦਾ ਕਿਸੇ ਵੀ ਇਵੈਂਟ ਦਾ ਹੋਏ ਤੇ। ਹਾਂਜੀ ਹਾਂ, ਕਿਉਂਕਿ ਕਮਿਊਨਿਟੀ ਨੂੰ ਚੀਜ਼ਾਂ ਹੌਲੀ ਹੌਲੀ ਪਤਾ ਲੱਗਦੀਆਂ, ਚੀਜ਼ਾਂ ਸਪਰੈਡ ਹੁੰਦੀਆਂ। ਕਰੈਕਟ ਉਹਦਾ ਟਾਈਮ ਲੱਗਦਾ ਨਾ। ਫਿਰ ਥੋੜਾ ਜਿਹਾ ਇਵੈਂਟ ਜਿਹੜੇ ਆ ਇੰਕਰੇਜ ਕਰਦੇ ਲੋਕਾਂ ਨੂੰ ਆਉਣ ਨਾਲ। ਕੁਝ ਨਵੇਂ ਆਈਡੀਆਜ਼ ਮਿਲਦੇ ਨੇ, ਜਿੱਦਾਂ ਲੋਕ ਇਨਕੁਆਇਰੀਜ਼ ਕਰਦੇ ਨੇ, ਕੁਝ ਨਵੇਂ ਆਈਡੀਆਜ਼ ਉੱਤੇ ਕੰਮ ਕਰਨ ਨੂੰ ਮਿਲਦਾ ਹੋਵੇ, ਆਈਡੀਆਜ਼ ਐਕਸਚੇਂਜ ਹੁੰਦੇ ਆ। ਡੈਫੀਨੇਟਲੀ ਹਰ ਇੱਕ ਕੰਪਨੀ ਦੀ ਆਪਣੀ ਨੀਡ ਹੈ, ਹਰ ਇੱਕ ਬੰਦੇ ਦੀ ਆਪਣੀ ਨੀਡ ਹੈ। ਤੇ ਅਸੀਂ ਹਰ ਇੱਕ ਉਸ ਚੈਲੰਜ ਨਾਲ ਕੰਮ ਕਰਨਾ ਪਸੰਦ ਕਰਦੇ ਹਾਂ, ਜਿਹੜਾ ਕਿਵੇਂ ਨਾਰੇਮਨ ਲਾਈਕ ਜਿਹੜੇ ਆਪਣੀ ਇੱਕ ਟਰੱਕਿੰਗ ਆਪਣੀ ਹੁਣੇ ਸ਼ੁਰੂ ਕੀਤੀ ਆ, ਉਹਨੂੰ ਹਜੇ ਕਈ ਚੀਜ਼ ਦਾ ਪਤਾ ਨਹੀਂ ਹੁੰਦਾ ਕਿੱਦਾਂ ਹੈਂਡਲ ਕਰਨਾ ਹੈਗਾ। ਤੇ ਉਹ ਕਈ ਚੀਜ਼ਾਂ ਸਾਡੇ ਕੋਲ ਆਉਂਦੇ ਆ ਗਾਈਡੈਂਸ ਲੈਣ ਲਈ, ਤੇ ਅਸੀਂ ਉਹਨਾਂ ਨੂੰ ਉਸ ਚੀਜ਼ ਦੇ ਬਾਰੇ ਵੀ ਗੱਲ ਕਰਕੇ ਸਮਝਾ ਸਕਦੇ ਹਾਂ, ਕਰਦੇ ਹਾਂ ਗੱਲਾਂ ਦੇ ਬਾਰੇ। ਤੇ ਇਟਸ ਅ ਗੁੱਡ ਐਕਸਪੀਰੀਅੰਸ ਟੂ ਗੇਨ ਨਾਓ। ਠੀਕ ਹੈ ਜੀ। ਰਾਜੇਸ਼ਪਾਲ ਜੀ, ਪੰਜਾਬੀ ਰੇਡੀਓ ਯੂਐਸਏ ਦੇ ਨਾਲ ਜੁੜਨ ਲਈ ਧੰਨਵਾਦ। ਧੰਨਵਾਦ ਭਾਈ ਤੁਹਾਡਾ। ਓਏ ਥੈਂਕ ਯੂ। ਸੋ ਇਸ ਨਾਲ ਆਪਣੇ ਨਾਲ ਲੋਟਸ ਕਾਰਪੋਰੇਸ਼ਨ ਬੈਨੀਫਿਟਸ ਕਾਰਪੋਰੇਸ਼ਨ ਤੋਂ ਜਸਪਾਲ ਸਿੰਘ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਵਾ ਕਿ ਹੁਣ ਕਿਉਂਕਿ ਜਿਹੜਾ ਪੰਜਾਬੀ ਅਮਰੀਕਨ ਟਰੱਕ ਸ਼ੋ ਆ, ਅੱਜ ਦੇ ਦਿਨ ਇਨਕੁਆਇਰੀਜ਼ ਆ ਰਹੀਆਂ ਨੇ, ਆਈਡੀਆਜ਼ ਐਕਸਚੇਂਜ ਹੋ ਰਹੇ ਨੇ, ਔਰ ਨਵੀਆਂ ਚੀਜ਼ਾਂ ਜਿਹੜੀਆਂ ਵਾ ਉਹ ਦੇਖਣ ਨੂੰ ਸਿੱਖਣ ਨੂੰ ਮਿਲ ਰਹੀਆਂ ਨੇ। ਸੋ ਇਸੇ ਤਰ੍ਹਾਂ ਪੰਜਾਬੀ ਅਮਰੀਕਨ ਟਰੱਕ ਸ਼ੋ ਫਰੈਜ਼ਨੋ ਤੋਂ ਅਸੀਂ ਹੋਰ ਵੀ ਜਿਹੜੀਆਂ ਸਟੋਰੀਜ਼ ਨੇ, ਲੋਕਾਂ ਦੇ ਆਈਡੀਆਜ਼ ਨੇ, ਕੰਪਨੀਆਂ ਦੇ ਐਕਸਪੀਰੀਅੰਸਸ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜੁੜੇ ਰਹੋ ਪੰਜਾਬੀ ਰੇਡੀਓ ਯੂਐਸਏ ਦੇ ਨਾਲ। ਪੰਜਾਬੀ ਰੇਡੀਓ ਯੂਐਸਏ ਦੇ ਨਾਲ ਜੁੜੇ ਹੋਏ ਹੋ ਤੁਸੀਂ ਤੇ ਮੈਂ ਹਾਂ ਪ੍ਰਵੀਨ ਸ਼ਰਮਾ। ਫਰੈਜ਼ਨੋ ਪੰਜਾਬੀ ਅਮਰੀਕਨ ਟਰੱਕ ਸ਼ੋ ਦੇ ਵਿੱਚ ਆਪਾਂ ਗੱਲਬਾਤ ਕਰ ਰਹੇ ਹਾਂ। ਇਸ ਟਾਈਮ ਸਾਡੇ ਨਾਲ ਜਤਿੰਦਰ ਸਿੰਘ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਭਾਈ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ? ਠੀਕ ਹੋ? ਹਾਂਜੀ ਬਹੁਤ ਵਧੀਆ ਭਾਜੀ। ਤੇ ਸਾਨੂੰ ਦੱਸੋ KLF ਟਰਾਂਸਪੋਰਟ ਇਨਕਾਰਪੋਰੇਸ਼ਨ ਦੇ ਬਾਰੇ। ਹਾਂਜੀ, KLF ਟਰਾਂਸਪੋਰਟ ਬਾਈ ਜੀ ਆਪਾਂ ਨੇ ਸ਼ੁਰੂ ਕੀਤੀ ਸੀ ਕੰਪਨੀ 2016 ਦੇ ਵਿੱਚ। ਤੇ ਆਪਣਾ ਸਾਰਾ ਪਹਿਲਾਂ ਰੀਫਰ ਤੋਂ ਸ਼ੁਰੂ ਕੀਤਾ, ਪਰ ਹੁਣ ਸਾਰਾ ਕੰਮ ਆਪਣਾ ਡਰਾਈਵ ਵੈਨ ਦਾ ਤੇ 48 ਸਟੇਟਾਂ ਆਪਾਂ ਰਨ ਕਰਦੇ ਹਾਂ। ਤੇ ਮਤਲਬ ਵਧੀਆ ਰਨ ਹੈ, ਹੁੱਕ ਐਂਡ ਡਰੋਪ ਦਾ ਕੰਮ ਹੈ। ਤੇ ਡਰਾਈਵਰ ਜਿਹੜਾ ਅੱਜ ਕੱਲ੍ਹ ਲਾਈਕ ਕਰਦੇ ਨੇ, ਤੁਹਾਨੂੰ ਪਤਾ ELDਆਂ ਦੇ ਚੱਕਰਾਂ ਵਿੱਚ ਹੈ ਨਾ, ਕਾਫੀ AP5 ਦੇ ਲਾਅ ਕਰਕੇ। ਤੇ ਆਪਣਾ ਕੰਮ ਬਹੁਤ ਵਧੀਆ, ਮਤਲਬ 48 ਸਟੇਟਾਂ ਦੇ ਵਿੱਚ ਤੇ ਡਰਾਈਵ ਵੈਨ ਦਾ ਹੀ ਕੰਮ ਹੈ ਸਾਡਾ। ਭਾਜੀ ਗੈਸ ਪ੍ਰਾਈਸ ਹਾਈਕਸ ਹੋ ਗਏ ਨੇ, ਹੈ ਨਾ, ਅੱਗੇ ਨਾਲੋਂ ਕਿੰਨਾ ਕੁ ਫਰਕ ਪਿਆ ਵਾ ਕਾਰੋਬਾਰ? ਸੋ ਦੋ ਗੱਲਾਂ ਹੋ ਜਾਂਦੀਆਂ ਨੇ ਜਦੋਂ ਤੁਸੀਂ ਟਰੱਕਿੰਗ ਦੇ ਵਿੱਚ। ਦੋ ਤਰ੍ਹਾਂ ਦੇ ਟਰੱਕਿੰਗ ਕੰਪਨੀਆਂ ਹੁੰਦੀਆਂ ਨੇ। ਇੱਕ ਤਾਂ ਹੁੰਦੀ ਹੈ ਵੀ ਟਰੱਕਿੰਗ ਜਿਹੜੀ 10 ਟਰੱਕਾਂ ਤੋਂ ਥੱਲੇ ਵਾਲੇ ਬੰਦੇ,
ਤੇ ਇੱਕ ਹੁੰਦੇ ਨੇ ਵੀ ਜਿਹੜੇ ਕਸਟਮਰ ਬੇਸ ਜਿਨ੍ਹਾਂ ਦਾ ਬਣ ਜਾਂਦਾ, ਜਿੱਦਾਂ ਹੁਣ ਅਸੀਂ ਕਸਟਮਰ ਬੇਸ ਨਾਲ ਕੰਮ ਕਰਦੇ ਹਾਂ। ਸੋ ਉਹਦੇ 'ਚ ਕੀ ਹੁੰਦਾ ਕਿ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਨੂੰ ਦੋ ਤਰੀਕਿਆਂ ਨਾਲ ਕੰਮ ਮਿਲਦਾ, ਇੱਕ ਤਾਂ ਲਾਈਨ ਹਾਲ ਤੇ ਇੱਕ ਫਿਊਲ ਸਰਚਾਰਜ। ਤੇ ਟਰੱਕਿੰਗ ਦੇ ਵਿੱਚ ਜੇ ਰੇਟ ਉੱਤੇ ਵੀ ਜਾਂਦੇ ਨੇ ਕੰਪਨੀਆਂ ਦੇ ਵਿੱਚ, ਹੈ ਨਾ, ਵੀ ਫਿਊਲ ਦਾ ਰੇਟ ਮੰਨ ਲਓ ਵੀ $10 ਚੱਲ ਜਾਂਦਾ ਹੈ, ਸੋ ਸਾਨੂੰ ਉਹਦੇ ਵਿੱਚ ਸਾਨੂੰ ਪਤਾ ਵੀ ਕਸਟਮਰ ਨੇ ਸਾਨੂੰ ਉਸ ਚੀਜ਼ ਦਾ ਫਿਊਲ ਸਰਚਾਰਜ ਦੇ ਦੇਣਾ। ਸੋ ਸਾਡੇ ਉੱਤੇ ਉਹਦਾ ਇੰਪੈਕਟ ਇੰਨਾ ਜ਼ਿਆਦਾ ਮਤਲਬ ਕੋਈ ਪ੍ਰਭਾਵ ਨਹੀਂ ਪੈਂਦਾ। ਉਹਦਾ ਨੁਕਸਾਨ ਹੁੰਦਾ ਹੈ ਜਿੱਦਾਂ ਲਾਈਕ ਛੋਟੀਆਂ ਕੰਪਨੀਆਂ ਹੁੰਦੀਆਂ ਨੇ ਜਿਹੜੇ ਬ੍ਰੋਕਰਾਂ ਦਾ ਕੰਮ ਕਰਦੇ ਨੇ, ਤੇ ਉਹਨਾਂ ਨੂੰ ਉਹਦਾ ਵਿੱਚ ਉਹਨਾਂ ਦਾ ਮਤਲਬ ਇੱਕ ਕਹਿ ਦਈਏ ਵੀ ਬਹੁਤ ਨੁਕਸਾਨ ਹੋ ਰਿਹਾ ਇਸ ਟਾਈਮ ਦੇ ਉੱਤੇ, ਕਿਉਂਕਿ ਮਾਰਕੀਟ ਸਪੌਟ ਮਾਰਕੀਟ ਰੇਟ ਬਹੁਤ ਥੱਲੇ ਆ, ਤੇ ਜਿਹੜੇ ਹੁਣ ਸਾਡਾ ਹੁੰਦਾ ਹੈ ਵੀ ਕੰਟਰੈਕਟ ਬੇਸ ਰੇਟ ਹੁੰਦਾ ਉਹਨਾਂ ਦੇ ਹਾਈ ਨੇ। ਸੋ ਸਾਨੂੰ ਉਸ ਚੀਜ਼ ਦੇ ਵਿੱਚ ਅਸੀਂ ਵਧੀਆ ਗੁਜ਼ਾਰਾ ਕਰ ਸਕਦੇ, ਪਰ ਜਿਹੜੀਆਂ ਸਮਾਲ ਕੰਪਨੀਆਂ ਹੁੰਦੀਆਂ ਨੇ ਉਹਨਾਂ ਲਈ ਥੋੜਾ ਚੈਲੰਜਿੰਗ ਜਿਹਾ ਪਾਰਟ ਹੋ ਜਾਂਦਾ ਹੈ। ਅੱਛਾ, ਸਾਨੂੰ ਇਹ ਦੱਸੋ ਵੀ ਕਿੱਦਾਂ ਦਾ ਰਿਸਪੌਂਸ ਰਿਹਾ ਪੰਜਾਬੀ ਅਮਰੀਕਨ ਟਰੱਕ ਸ਼ੋਅ ਦਾ? ਹਾਂਜੀ, ਬਹੁਤ ਵਧੀਆ ਰਿਸਪੌਂਸ ਹੈ। ਬੜੇ ਲੋਕੀ ਇੱਥੇ ਆ ਕੇ ਮਿਲਦੇ ਨੇ, ਦੱਸ ਰਹੇ ਨੇ ਵੀ ਬੜੇ ਆਪਣੇ ਦੂਰ ਦੂਰ ਤੋਂ ਵੀ ਆਏ ਹੋਏ ਨੇ ਲੋਕੀ, LA ਵਗੈਰਾ ਤੋਂ ਜਾਂ ਆਪਣੇ ਵੈਲੀ ਤੋਂ। ਆਪਾਂ ਵੀ ਸਟਾਕਟਨ ਤੋਂ ਆ, ਤੇ ਸਟਾਕਟਨ ਤੋਂ ਕਾਫੀ ਲੋਕੀ ਆਏ ਹੋਏ ਨੇ, ਮਿਲ ਰਹੇ ਨੇ। ਆਈ ਹੋਪ ਕਿ ਕੱਲ੍ਹ ਨੂੰ ਹੋਰ ਵੀ ਜ਼ਿਆਦਾ ਸੰਗਤ ਆਊਗਾ ਇੱਥੇ, ਹੈ ਨਾ, ਵੀ ਹੋਰ ਵੀ ਲੋਕੀ ਆਉਣਗੇ, ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ ਤੇ ਸਾਨੂੰ ਦੱਸਣ ਨੂੰ ਵੀ ਉਹਨਾਂ ਨੂੰ ਕਾਫੀ ਕੁਝ ਮਿਲਦਾ ਹੈ। ਬਹੁਤ ਬਹੁਤ ਧੰਨਵਾਦ ਜਤਿੰਦਰ ਜੀ, ਥੈਂਕ ਯੂ। ਸੋ ਇਹ ਸਨ ਆਪਣੇ ਨਾਲ ਜਤਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੀ ਕੰਪਨੀ ਦੇ ਬਾਰੇ ਤਾਂ ਜਾਂ ਉਸ ਤੋਂ ਬਾਅਦ ਟਰੱਕਿੰਗ ਪੰਜਾਬੀ ਅਮਰੀਕਨ ਟਰੱਕ ਸ਼ੋਅ ਦੇ ਬਾਰੇ ਕੀ ਐਕਸਪੈਕਟੇਸ਼ਨਸ ਨੇ, ਕੀ ਚੀਜ਼ਾਂ ਨੇ ਨਿਕਲ ਕੇ ਆ ਰਹੀਆਂ, ਤਾਂ ਕੀ ਉਹਨਾਂ ਦੀਆਂ ਉਮੀਦਾਂ ਨੇ ਟਰੱਕ ਸ਼ੋਅ ਤੋਂ, ਉਹਦੇ ਬਾਰੇ ਗੱਲਬਾਤ ਕੀਤੀ ਆ। ਪੰਜਾਬੀ ਰੇਡੀਓ USA ਦੇ ਨਾਲ ਤੁਸੀਂ ਜੁੜੇ ਰਹੋ, ਅਸੀਂ ਹੋਰ ਵੀ ਜ਼ਿਆਦਾ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਪੰਜਾਬੀ ਰੇਡੀਓ USA ਦੇ ਨਾਲ। ਪੰਜਾਬੀ ਅਮਰੀਕਨ ਟਰੱਕ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ। ਇੱਕ ਵਾਰ ਫਿਰ ਤੋਂ ਆਪਾਂ ਜੁੜੇ ਹੋਏ ਹਾਂ ਫਰੈਜ਼ਨੋ ਤੋਂ, ਤੇ ਆਪਣੇ ਨਾਲ ਗੱਲਬਾਤ ਕਰਨਗੇ ਭੈਣ ਜੀ ਹੋ ਰਿਹਾ ਨਿਊਯਾਰਕ ਲਾਈਫ ਇੰਸ਼ੋਰੈਂਸ ਤੋਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਨਾਮ ਤੁਹਾਡਾ ਕੀ ਹੈ? ਰਾਜ ਨਿੱਜਰ। ਰਾਜ ਜੀ, ਸਾਨੂੰ ਦੱਸੋ ਵੀ ਕਿੱਦਾਂ ਦਾ ਰਿਸਪੌਂਸ ਆ ਹੁਣ ਤੱਕ ਦਾ ਪੰਜਾਬੀ ਅਮਰੀਕਨ ਟਰੱਕ ਸ਼ੋਅ ਦੇ ਵਿੱਚ? ਹੁਣ ਤੱਕ ਤਾਂ ਬਹੁਤ ਵਧੀਆ ਰਿਸਪੌਂਸ ਰਿਹਾ ਆ, ਬਿਕਾਜ਼ ਦਿਸ ਇਜ਼ ਸਮਥਿੰਗ ਵੀ ਆਪਾਂ ਅੰਡਰ ਵਨ ਰੂਫ ਸਾਰਿਆਂ ਦੇ ਨਾਲ ਮਿਲ ਜੁਲ ਕੇ, ਕਿਉਂਕਿ ਵੀ ਸਾਡਾ ਬਿਜ਼ਨਸ ਹੀ ਹੈ ਲਾਈਫ ਇੰਸ਼ੋਰੈਂਸ ਦਾ, ਤੇ ਉਹਦੇ ਨਾਲ ਹੁੰਦਾ ਹੈ ਵੀ ਟਰੱਕਿੰਗ ਜਿਹੜੇ ਟਰੱਕ ਡਰਾਈਵਰਸ ਹੁੰਦੇ ਆ ਇੰਨੀ ਵੱਡੀ ਰਿਸਕ ਲੈਂਦੇ ਆ, ਤੇ ਉਹਨਾਂ ਨੂੰ ਈਵਨ ਵਰਕ ਪਰਮਿਟ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਉਹਨਾਂ ਦੀ ਵੀ ਲਾਈਫ ਇੰਸ਼ੋਰੈਂਸ ਹੋ ਜਾਂਦੀ ਆ। ਸੋ ਇਹਦੇ ਨਾਲ ਸਾਨੂੰ ਇਹ ਬੈਨੀਫਿਟ ਹੋ ਗਿਆ ਹੈ ਕਿ ਐਟਲੀਸਟ ਵੀ ਕੈਨ ਸਪਰੈਡ ਦ ਵਰਡ, ਸਾਰਿਆਂ ਨਾਲ ਗੱਲਬਾਤ ਹੋ ਰਹੀ ਆ, ਈਵਨ ਕੰਪਨੀਜ਼ ਦੇ ਨਾਲ ਵੀ ਗੱਲਬਾਤ ਹੁੰਦੀ ਹੋ, ਕਿਉਂਕਿ ਕੰਪਨੀਜ਼ ਵੀ ਲੱਭਦੀਆਂ ਹੁੰਦੀਆਂ ਵੀ ਸਾਨੂੰ ਇਦਾਂ ਦਾ ਬੈਨੀਫਿਟ ਮਿਲੇ ਤਾਂ ਕਿ ਉਹ ਡਰਾਈਵਰਸ ਨੂੰ ਆਫਰ ਕਰ ਸਕਣ। ਸੋ ਅਸੀਂ ਉਹਨਾਂ ਨੂੰ ਇਸ ਪਲੇਟਫਾਰਮ ਦੇ ਥਰੂ ਅਸੀਂ ਉਹਨਾਂ ਨਾਲ ਖੁੱਲੀ ਗੱਲਬਾਤ ਕਰ ਸਕਦੇ ਹਾਂ। ਠੀਕ ਹੈ, ਕਿੱਦਾਂ ਦੀਆਂ ਇਨਕੁਆਇਰੀਜ਼ ਆ ਰਹੀਆਂ ਨੇ, ਕਿੱਦਾਂ ਦੇ ਲੋਕਾਂ ਦੇ ਨਾਲ ਗੱਲਬਾਤ ਹੋ ਰਹੀ ਹੈ, ਕੀ ਲੋਕਾਂ ਦੇ ਕਸਟਮਰਸ ਦਾ ਕੀ ਆਈਡੀਆਜ਼ ਨੇ? ਮੋਸਟਲੀ ਰਿਸਪੌਂਸ ਤਾਂ ਬਹੁਤ ਵਧੀਆ ਆ। ਉਹੀ ਪੁੱਛਦੇ ਹੁੰਦੇ ਆ ਵੀ ਤੁਸੀਂ ਕਮਰਸ਼ੀਅਲ ਇੰਸ਼ੋਰੈਂਸ ਵੀ ਕਰਦੇ ਆ ਜਾਂ ਤੁਸੀਂ ਦੂਜੀ ਇੰਸ਼ੋਰੈਂਸ ਵੀ ਕਰਦੇ ਆ, ਤੇ ਮੈਂ ਉਹਨਾਂ ਨੂੰ ਪਰਟੀਕੂਲਰਲੀ ਕਹਿ ਦਿੰਦੀ ਆ ਵੀ ਮੋਸਟਲੀ ਅਸੀਂ ਲਾਈਫ ਇੰਸ਼ੋਰੈਂਸ ਕਰਦੇ ਆ, ਬਿਕਾਜ਼ ਸਾਡੇ ਨਾਲ ਜਿਸ ਪਿੱਛੇ ਆਪਾਂ ਇੰਨੀ ਮਿਹਨਤ ਕਰ ਰਹੇ ਆ, ਲਾਈਫ ਆ, ਰਾਈਟ। ਸੋ ਆਪਾਂ ਭੱਜੇ ਫਿਰਦੇ ਆ ਪੈਸਾ ਕਮਾਉਣ ਲਈ, ਤੇ ਜੇ ਲਾਈਫ ਹੀ ਨਹੀਂ ਰਹੂਗੀ ਤੇ ਪਿੱਛੇ ਫੈਮਿਲੀ ਦਾ ਕੀ ਬਣੂਗਾ। ਸੋ ਇਸ ਕਰਕੇ ਅਸੀਂ ਜ਼ਿਆਦਾ ਫੋਕਸ ਕਰਦੇ ਆ ਲਾਈਫ ਇੰਸ਼ੋਰੈਂਸ ਤੇ। ਉਸ ਤੋਂ ਬਾਅਦ ਅਸੀਂ ਬਜ਼ੁਰਗਾਂ ਲਈ ਵੀ ਗੱਲ ਕਰਦੇ ਆ, ਉਹਨੂੰ ਕਹਿੰਦੇ ਲੌਂਗ ਟਰਮ ਕੇਅਰ ਇੰਸ਼ੋਰੈਂਸ। ਬਜ਼ੁਰਗਾਂ ਨੂੰ ਜਿਹੜੇ ਬਜ਼ੁਰਗ ਇਹ ਫਿਕਰ ਕਰਦੇ ਆ ਵੀ ਜੀ ਸਾਡੇ ਬੱਚਿਆਂ ਨੇ ਸਾਡੀ ਖੈਰ ਦੇਖਭਾਲ ਕਰਨੀ ਨਹੀਂ ਹੈਗੀ, ਤੇ ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆ ਵੀ ਤੁਸੀਂ ਪੂਰੀ ਮਿਹਨਤ ਕੀਤੀ ਇੱਥੇ ਅਮਰੀਕਾ ਦੇ ਵਿੱਚ ਆ ਕੇ, ਤੇ ਹੁਣ ਤੁਸੀਂ ਬੱਚਿਆਂ ਤੇ ਮੁਹਤਾਜ ਆ, ਇਸ ਕਰਕੇ ਤੁਸੀਂ ਆਪਣੇ ਆਪ ਨੂੰ ਇੰਡੀਪੈਂਡੈਂਟ ਰੱਖਣ ਵਾਸਤੇ ਤੁਸੀਂ ਵੀ ਆਪਣੇ ਲਈ ਪਲਾਨ ਲੈ ਸਕਦੇ ਆ। ਫਿਰ ਅਸੀਂ ਬਿਜ਼ਨਸ ਓਨਰਸ ਦੇ ਨਾਲ ਵੀ, ਇੱਥੇ ਕਾਫੀ ਬਿਜ਼ਨਸ ਓਨਰਸ ਨੇ ਜਿਨ੍ਹਾਂ ਨੇ ਅਸੀਂ ਸੁਣ ਕੇ ਹੈਰਾਨ ਹੋਏ ਆ ਵੀ ਉਹ ਕਹਿੰਦੇ ਵੀ ਅਸੀਂ ਪਾਰਟਨਰਸ ਆ, ਪਰ ਸਾਡੀ ਕੋਈ ਇੱਦਾਂ ਬਾਈ ਐਂਡ ਸੈਲ ਐਗਰੀਮੈਂਟਸ ਨਹੀਂ ਹੋਏ ਹੈਗੇ, ਤੇ ਅਸੀਂ ਕਹਿੰਦੇ ਵੀ ਬਾਈ ਐਂਡ ਸੈਲ ਐਗਰੀਮੈਂਟਸ ਅਸੀਂ ਕਰਦੇ ਆ, ਅਸੀਂ ਉਹਨਾਂ ਦੀ ਸਾਰੀ ਪਲੈਨਿੰਗ ਕਰਦੇ ਆ। ਸੋ ਨਿਊਯਾਰਕ ਲਾਈਫ ਇੱਦਾਂ ਦੀ ਇੱਕ ਇੰਸ਼ੋਰੈਂਸ ਕੰਪਨੀ ਆ ਵੀ 176 ਸਾਲਾਂ ਤੋਂ ਇਹ ਬਿਜ਼ਨਸ 'ਚ ਆ। ਸੋ ਆਬਵੀਅਸਲੀ ਅਗਰ ਤੁਸੀਂ ਉਹਦੀ ਫਾਈਨੈਂਸ਼ੀਅਲ ਸਟੇਬਿਲਿਟੀ ਦੇਖੋ, ਤੇ ਕੋਈ ਵੀ ਕਹੂਗਾ ਕਿ ਓਕੇ ਆਈ ਵਾਂਟ ਲਾਈਫ ਇੰਸ਼ੋਰੈਂਸ, ਆਈ ਵਾਂਟ ਐਨੀ ਕਾਈਂਡ ਆਫ ਫਾਈਨੈਂਸ਼ੀਅਲ ਪਲੈਨਿੰਗ ਵੀ ਜਿਹਦੇ ਥਰੂ ਬਈ ਮੈਨੂੰ ਸਿਕਿਉਰਿਟੀ ਹੋਵੇ। ਫਿਰ ਅਸੀਂ ਸੈਕੰਡ ਰਿਸਪੌਂਸ ਅੱਜ ਇਹ ਦੇਖਿਆ ਆ, ਇਹਨਾਂ ਦੇ ਜਿਹੜੇ ਹੈਗੇ ਰਿਟਾਇਰਮੈਂਟ ਅਕਾਊਂਟਸ, ਅਸੀਂ ਟੈਕਸ ਡਿਡਕਸ਼ਨਸ ਵੀ ਕਰਦੇ ਆ ਓਨਰ ਆਪਰੇਟਰਸ ਵਾਸਤੇ ਐਂਡ ਬਿਜ਼ਨਸ ਓਨਰਸ ਵਾਸਤੇ। ਅੱਛਾ, ਸਾਨੂੰ ਇਹ ਦੱਸੋ ਵੀ ਕੀ ਤੁਹਾਡੀਆਂ ਕੀ ਉਮੀਦਾਂ ਨੇ? ਕਸਟਮਰਸ ਤਾਂ ਆ ਕੇ ਤੁਹਾਨੂੰ ਮਿਲ ਰਹੇ ਨੇ ਟਰੱਕ ਸ਼ੋਅ ਤੋਂ, ਤੁਹਾਡੀਆਂ ਕੀ ਉਮੀਦਾਂ ਨੇ ਕਿ ਕੱਲ੍ਹ ਨੂੰ ਜਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਨਕੁਆਇਰੀਜ਼ ਹੋਣਗੀਆਂ, ਹੋਰ ਵੀ ਲੋਕਾਂ ਦੀਆਂ ਡਿਮਾਂਡਸ ਪਤਾ ਲੱਗਣਗੀਆਂ? ਔਰ ਡੈਫੀਨੇਟਲੀ ਇਟਸ ਆਲ ਅਬਾਊਟ ਸਪਰੈਡਿੰਗ ਦ ਵਰਡ। ਜਿੰਨੀ ਅਸੀਂ ਬਾਹਰ ਜਾ ਕੇ ਗੱਲ ਕਰਦੇ ਹਾਂ ਤੇ ਡੈਫੀਨੇਟਲੀ ਉਹਨਾਂ ਦੀਆਂ ਹੋਰ ਇਨਕੁਆਇਰੀਜ਼ ਹੁੰਦੀਆਂ ਆ। ਹੁਣ ਮੈਂ ਇੱਥੇ ਸਟੇਟ ਅੰਡਰ ਅਟਰਨੀ ਨੂੰ ਮਿਲੀ ਆ, ਤੇ ਉਹ ਕਹਿੰਦੇ ਵੀ ਯੈਸ ਲੈਟਸ ਸਿਟ ਡਾਊਨ ਐਂਡ ਟਾਕ, ਸੋ ਦੇ ਡੂ ਇਨਕੁਆਇਰ। ਥੈਂਕ ਯੂ ਰਾਜੀ। ਸ਼ੋਰ ਜੀ, ਨਾਈਸ ਟਾਕਿੰਗ ਟੂ ਯੂ, ਥੈਂਕ ਯੂ ਜੀ। ਇਹ ਸਨ ਆਪਣੇ ਨਾਲ ਰਾਜ ਨਿੱਜਰ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਨਿਊਯਾਰਕ ਇੰਸ਼ੋਰੈਂਸ ਤੋਂ, ਤੇ ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਇਨਕੁਆਇਰੀਜ਼ ਆ ਰਹੀਆਂ ਨੇ, ਬਹੁਤ ਸਾਰੇ ਨਵੇਂ ਆਈਡੀਆਜ਼ ਐਕਸਚੇਂਜ ਹੋ ਰਹੇ ਨੇ, ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ ਨੇ, ਤੇ ਪੰਜਾਬੀ ਅਮਰੀਕਨ ਟਰੱਕ ਸ਼ੋਅ ਤੋਂ ਉਹਨਾਂ ਦੀਆਂ ਬਹੁਤ ਸਾਰੀਆਂ ਉਮੀਦਾਂ ਵੀ ਨੇ। ਪੰਜਾਬੀ ਰੇਡੀਓ USA ਦੇ ਨਾਲ ਤੁਸੀਂ ਜੁੜੇ ਰਹੋ, ਅਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ।
ਪੰਜਾਬੀ ਰੇਡੀਓ USA ਦੇ YouTube Facebook ਚੈਨਲ ਦੇ ਉੱਤੇ ਸਾਰੇ ਹੀ ਦਰਸ਼ਕਾਂ ਦਾ ਫਿਰ ਸਵਾਗਤ ਹੈ। ਆਪਾਂ ਫਰੈਜ਼ਨੋ ਦੇ ਵਿੱਚ ਅਮਰੀਕਨ ਟਰੱਕਿੰਗ ਸ਼ੋਅ ਦੇ ਉੱਤੇ ਮੌਜੂਦ ਹਾਂ। ਇਸ ਟਾਈਮ ਆਪਣੇ ਨਾਲ ਪੰਜਾਬੀ ਰੇਡੀਓ USA ਦੇ ਜਿਹੜੇ ਦਰਸ਼ਕ ਸਰੋਤੇ ਤੇ ਸਪੋਰਟਰ ਸਨੀ ਗਰੇਵਾਲ ਜੁੜ ਚੁੱਕੇ ਨੇ। ਸਨੀ ਜੀ, ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸੋ ਸਨੀ, ਟਰੱਕਿੰਗ ਸ਼ੋਅ ਦੇ ਉੱਤੇ ਪਹੁੰਚੇ ਆ, ਕਿੱਦਾਂ ਦਾ ਲੱਗ ਰਿਹਾ ਆ? ਕੀ ਐਕਸਪੈਕਟੇਸ਼ਨਸ ਸੀਗੀਆਂ ਇਸ ਸ਼ੋਅ ਤੋਂ ਤੇ ਕਿੰਨੀਆਂ ਕੁ ਪੂਰੀਆਂ ਹੋਈਆਂ? ਨਹੀਂ, ਬਹੁਤ ਵਧੀਆ ਲੱਗਦਾ ਜੀ। ਅਸੀਂ ਐਕਸਪੈਕਟ ਕੀਤਾ ਸੀਗਾ, ਜਿਵੇਂ ਮੇਨ ਤਾਂ ਸਾਡਾ ਸੀਗਾ ਕਾਰਬ ਨੂੰ ਮਿਲੀਏ ਤੇ FMCSA ਨੂੰ ਵੀ ਮਿਲੇ ਆ, CHP ਨੂੰ ਮਿਲੇ ਆ। ਬਾਕੀ ਚਲੋ ਕੰਪਨੀਆਂ ਦੇ ਆਪਦੇ ਜਿਵੇਂ ਚੱਲਦੇ ਨੇ ਸਾਰੇ, ਆਪਦਾ ਹਰੇਕ ਬੰਦਾ ਆਪਦਾ ਐਡਵਰਟਾਈਜ਼ ਕਰਦਾ, ELD ਵਾਲੇ ਨੇ। ਸੋ ਮੇਨ ਸਾਡਾ ਸੀਗਾ ਵੀ ਫਾਈਨਲੀ ਇਹਨਾਂ ਨੂੰ ਪਰਸਨਲੀ ਮਿਲੀਏ ਜਾ ਕੇ, ਜਿਵੇਂ ਆਪਾਂ ਜਾ ਕੇ ਫੜੀਏ ਇਹਨਾਂ ਨੂੰ ਵੀ ਦੱਸੋ ਜਿਹੜੀਆਂ ਸਾਡੀਆਂ ਪ੍ਰੋਬਲਮ ਨੇ। ਸੋ ਉੱਦਾਂ ਹੀ ਹੁਣ ਕਾਰ ਵਾਲਿਆਂ ਨਾਲ ਗੱਲ ਕਰਕੇ ਆਏ ਆ, ਐਟਲੀਸਟ ਘੱਟੋ ਘੱਟ ਅੱਧਾ ਘੰਟਾ ਗੱਲ ਕੀਤੀ ਉਹਨਾਂ ਨਾਲ। ਉਹਦੇ ਵਿੱਚ ਸੋ ਕੀ ਉਹਨਾਂ ਨੂੰ ਕਿਹੜੀਆਂ ਸਮੱਸਿਆਵਾਂ ਦੇ ਬਾਰੇ ਤੁਸੀਂ ਦੱਸਿਆ? ਅਸੀਂ ਉਹਨਾਂ ਨੂੰ ਇਹੀ ਦੱਸਿਆ ਜੀ, ਜਿਵੇਂ ਸਾਡੇ ਪੁਰਾਣੇ ਟਰੱਕ ਬੰਦ ਕਰਤੇ। ਅਸੀਂ ਹੁਣ 165 1,65,000 1,70,000, ਹੁਣ ਤਾਂ ਚਲੋ ਟਰੱਕ 2.5 ਲੱਖ ਦੇ ਹੋ ਗਏ। ਅਸੀਂ 3 ਸਾਲ ਪਹਿਲਾਂ 1,65,000 1,70,000 ਲਾ ਕੇ ਟਰੱਕ ਲਾਇਆ। ਕੈਲੀਫੋਰਨੀਆ ਦੇ ਵਿੱਚ ਹਜੇ ਵੀ 15,000 ਦਾ, 20,000 ਦਾ, 25,000 ਦਾ ਟਰੱਕ ਚੱਲੀ ਜਾਂਦਾ। ਤੇ ਹੁਣ ਜਿਹੜੇ ਬੰਦੇ ਦਾ ਟਰੱਕ 15-20,000 ਦਾ, ਉਹ ਬੰਦਾ ਦਾ ਡਾਲਰ ਨੂੰ ਵੀ, 1 ਮਾਈਲ ਨੂੰ ਵੀ ਰੇਟ ਚੱਕ ਲੂ। ਤੇ ਸਾਡੇ ਜਿਹੜੇ ਹੁਣ ਖਰਚੇ ਨੇ ਰੀਫਰ ਦੇ, ਨਵੇਂ ਰੀਫਰ ਨੇ, ਨਵੇਂ ਟਰੱਕ ਨੇ, ਸਾਨੂੰ 3, 3.5, 4 ਡਾਲਰ ਤੋਂ ਘੱਟ ਵਾਰਾ ਨਹੀਂ ਖਾਂਦਾ। ਸੋ ਅਸੀਂ ਉਹਨਾਂ ਨੂੰ ਉਹੀ ਗੱਲ ਕੀਤੀ, ਉਹ ਕਰਦੇ ਸੀਗੇ। ਅਸੀਂ ਐਨਫੋਰਸਮੈਂਟ ਕੀਤੀ ਆ, ਅਸੀਂ ਟਰੱਕਾਂ ਦੀਆਂ ਰਜਿਸਟ੍ਰੇਸ਼ਨਾਂ ਬੰਦ ਕੀਤੀਆਂ। ਫਿਰ ਉਹਨਾਂ ਨੂੰ ਇਹ ਦੱਸਿਆ ਸੀਗਾ ਵੀ ਲਾਸਟ ਈਅਰ ਤੱਕ ਵੀ ਟਰੱਕ ਰਜਿਸਟਰ ਹੋ ਰਹੇ ਨੇ ਜਿਹੜੇ ਪੁਰਾਣੇ ਟਰੱਕ ਨੇ। ਹਾਂ ਜੀ, ਉਹ ਕਹਿੰਦਾ ਫਿਰ ਉਹਨਾਂ ਕੋਲੇ ਜਵਾਬ ਨਹੀਂ ਸੀਗਾ। ਕਹਿੰਦੇ ਅਸੀਂ ਤਾਂ ਹੁਣ ਆਪਦੇ ਕੰਨੀ ਕੀਤਾ, ਇਹ ਤਾਂ ਹੁਣ DMV ਦਾ ਕਸੂਰ ਆ, ਉਹਨਾਂ ਦੇ ਸਿਸਟਮ 'ਚ ਫਲਾ ਹੋਊਗਾ ਵੀ ਲੋਕਾਂ ਨੂੰ ਮਿਲੀ ਜਾਂਦੀਆਂ ਨੇ। ਫਿਰ ਅਸੀਂ ਉਹੀ ਕਿਹਾ ਵੀ ਜਿਹੜਾ ਤੁਹਾਡੇ ਮਤਲਬ ਜਿਹੜਾ ਜਿਹਨੂੰ ਤੁਸੀਂ ਫੜ ਲੈਂਦੇ ਹੋ ਉਹਦਾ ਤਾਂ 1.5-2 ਲੱਖ ਰੁਪਈਆ ਲਵਾ ਦਿੰਦੇ ਹੋ, ਪਰ ਜਿਹੜੇ ਹੁਣ ਹਲੇ ਵੀ ਚੱਲੀ ਜਾਂਦੇ ਨੇ ਪੁਰਾਣੇ ਟਰੱਕ, ਉਹਨਾਂ ਦਾ ਉਹ ਮਤਲਬ ਬੇਸਿਕਲੀ ਸਾਡੇ ਨਾਲ ਧੱਕਾ ਹੀ ਆ। ਸੋ ਇਹਨਾਂ ਨੇ ਦੱਸਿਆ ਵੀ ਚਲੋ ਇੱਕ ਡਿਪਾਰਟਮੈਂਟ ਨੇ ਦੂਜੇ ਡਿਪਾਰਟਮੈਂਟ ਦੇ ਦੋਸ਼ ਤਾਂ ਮੜਤਾ ਵੀ ਭਾਈ ਉਹਨਾਂ ਦਾ ਕਸੂਰ ਹੋਊਗਾ, ਪਰ ਸੋਲੂਸ਼ਨ ਕੋਈ ਦੱਸਿਆ ਵੀ ਕੀ ਕਰ ਰਹੇ ਆ ਵੀ ਇਸ ਠੀਕ ਨੂੰ, ਫਲਾ ਨੂੰ ਠੀਕ ਕਰਨ ਲਈ? ਸੋਲੂਸ਼ਨ ਤਾਂ ਉਹੀ ਜਿਹੜੀ ਅੱਗੇ ਇਹਨਾਂ ਦੀ ਮੀਟਿੰਗ ਹੋਈ ਸੀਗੀ ਜੀ, ਵੀ ਹੁਣ ਟਰੱਕਾਂ ਦੀ ਸਮੌਗ ਹੋਇਆ ਕਰੂਗੀ। ਤੇ ਉਹ ਕਹਿੰਦੇ ਹੁਣ ਅਸੀਂ ਉਹ ਡਿਵਾਈਸ ਪੱਕੀ ਫਿਕਸ ਹੋਊਗੀ ਤੇ ਜਾਂ ਮਤਲਬ ਤੁਹਾਨੂੰ ਫੋਰ ਐਗਜ਼ਾਮਪਲ ਸਾਲ ਦੇ ਵਿੱਚ ਜੇ ਤੁਸੀਂ 4 ਵਾਰ ਸਮੌਗ ਕਰਾਉਣੀ ਆ ਤਾਂ ਤੁਹਾਨੂੰ ਉਹ ਡਿਵਾਈਸ ELD ਵਾਂਗੂ ਥੱਲੇ ਕੰਪਿਊਟਰ 'ਚ ਪਲੱਗ ਕਰਨੀ ਪਊ। ਤੇ ਜਦੋਂ ਤੁਸੀਂ ਡਿਵਾਈਸ ਪਲੱਗ ਕਰੋਗੇ ਤੁਹਾਡਾ ਸਾਰਾ ਇਹਨਾਂ ਕੋਲ ਇੰਜਣ ਦਾ ਡੇਟਾ ਚਲਾ ਜਾਣਾ। ਜੇ ਕਿਸੇ ਨੇ ਬਾਈਪਾਸ ਕਰਾਇਆ, ਕਿਸੇ ਦੇ ਕੋਈ ਫਿਲਟਰ ਦਾ ਨੌਕਸ ਸੈਂਸਰ ਦੇ ਸਾਈਨ ਆਉਂਦੇ ਨੇ ਵੀ ਤੁਹਾਡਾ ਟਰੱਕ ਜ਼ਿਆਦਾ ਧੂੰਆਂ ਮਾਰਦਾ, ਬੇਸਿਕਲੀ ਨੌਕਸ ਸੈਂਸਰ ਦੱਸਦਾ ਹੁੰਦਾ ਵੀ ਤੁਹਾਡਾ ਟਰੱਕ ਕਿੰਨਾ ਕੁ ਪੋਲਿਊਸ਼ਨ ਕਰ ਰਿਹਾ। ਉਹ ਕਹਿੰਦਾ ਸਾਡੇ ਕੋਲ ਪਿੱਛੇ ਜਦੀ ਡੇਟਾ ਆ ਜਾ ਕਰੂਗਾ। ਸੋ ਉਹ ਤਾਂ ਅਸੀਂ ਫਿਰ ਉਸ ਤੋਂ ਬਾਅਦ ਕਰਦੇ ਸੀ। ਹੁਣ ਇਹ ਬੇਸਿਕਲੀ ਇਲੈਕਟ੍ਰਿਕ ਟਰੱਕ ਨੂੰ ਪ੍ਰਮੋਟ ਕਰਨ ਲੱਗੇ। ਹਾਂਜੀ, ਹੁਣ ਆ ਸਾਨੂੰ ਇਹਨਾਂ ਨੇ ਫਲਾਇਰ ਦਿੱਤਾ, ਇਹਦੇ 'ਚ ਲਿਖਿਆ ਵੀ ਤੁਸੀਂ 3,15,000 ਡਾਲਰ ਤੱਕ ਤੁਹਾਨੂੰ ਇਨਸੈਂਟਿਵ ਮਿਲੂਗਾ। ਪਰ ਪ੍ਰੋਬਲਮ ਇਹ ਆ ਜੀ, ਟਰੱਕ ਤਾਂ 4 ਲੱਖ ਦਾ ਟਰੱਕ ਆ, 4.5 ਲੱਖ ਦਾ, ਜਿਵੇਂ ਰਮਨ ਬਾਈ ਜੀ ਨੇ ਕਿ ਸ਼ੋਅ 'ਤੇ ਦੱਸਿਆ ਜੀ। ਹੁਣ 4-4.5 ਲੱਖ ਦਾ ਟਰੱਕ ਆ, ਪਰ ਉਹਨੂੰ ਜੇ ਅੱਜ ਅਸੀਂ ਟਰੱਕ ਲੈ ਲੈਂਦੇ ਆ, ਉਹਨੂੰ ਚਾਰਜ ਕਿੱਥੇ ਕਰਨਾ? ਹੁਣ ਜਿਹੜੇ ਹੁਣ ਵੱਡੀਆਂ ਕੰਪਨੀਆਂ ਨੇ ਜੀ, ਉਹਨਾਂ ਨੇ ਤਾਂ ਆਪਾਂ ਦੇਖਿਆ ਲੋਕਲ ਟੈਸਲਾ ਦੇ ਟਰੱਕ ਲੈ ਲਏ। ਉਹਨਾਂ ਕੋਲ ਤਾਂ ਜੇ ਟਰੱਕ ਬੰਦ ਵੀ ਹੋ ਗਿਆ, ਆਪਦੇ ਦੂਜੇ ਰੈਗੂਲਰ ਇੰਜਣ, ਡੀਜ਼ਲ ਇੰਜਣ ਵਾਲੇ ਟਰੱਕ ਨਾਲ ਉਹਨੂੰ ਟੋ ਕਰਕੇ ਲਿਆਉਣਗੇ। ਹੁਣ ਜਿਹੜੇ ਸਾਡੇ ਵਰਗੇ ਓਨਰ ਆਪਰੇਟਰ ਨੇ ਸਿੰਗਲ ਟਰੱਕ ਵਾਲਾ, ਅਸੀਂ ਤਾਂ ਰਾਹ 'ਚ ਕਿਤੇ ਖੜ ਗਏ, ਸਾਡਾ ਤਾਂ ਹਜ਼ਾਰਾਂ ਦੇ ਵਿੱਚ ਨੁਕਸਾਨ ਹੋ ਜਾਣਾ ਨਾ। ਸੋ ਉਹਦੇ ਕਰਕੇ ਅਸੀਂ ਉਹਨਾਂ ਤੋਂ ਪੁੱਛਿਆ ਸੀਗਾ ਵੀ ਤੁਸੀਂ ਸਾਨੂੰ ਤਾਂ ਇਹ ਦੱਸੀ ਜਾਂਦੇ ਹੋ, ਪਰ ਇਹਦਾ ਪਹਿਲਾਂ ਇਨਫਰਾਸਟ੍ਰਕਚਰ ਤਾਂ ਤਿਆਰ ਕਰੋ, ਤਾਂ ਕਿ ਹੁਣ 70% ਓਨਰ ਆਪਰੇਟਰ ਨੇ, 30% ਤੋਂ 25 ਤੋਂ 30% ਬਿਗ ਮੇਗਾ ਕੰਪਨੀਜ਼ ਨੇ, ਉਹ ਤਾਂ ਅਫੋਰਡ ਕਰ ਲੈਣਗੇ। ਪਰ ਜਿਹੜੇ 70% ਦਾ ਸੋਚ ਕੇ ਚੱਲੋ ਨਾ ਵੀ ਸਾਨੂੰ ਹਰ 200-300 ਮੀਲ ਤੇ ਚਾਰਜਰ ਵੀ ਚਾਹੀਦਾ, ਤੇ ਚਾਰਜਰ ਵੀ ਇਦਾਂ ਹੋਣੇ ਚਾਹੀਦੇ ਆ ਜੀ, ਸੁਪਰ ਫਾਸਟ ਚਾਰਜ ਹੋਣੇ, ਮੈਗਾਵਾਟ ਚਾਰਜਰ ਹੋਣੇ ਚਾਹੀਦੇ ਆ ਵੀ 30 ਮਿੰਟ ਦੇ ਵਿੱਚ ਚਲੋ ਬੰਦਾ ਕਹਿੰਦਾ ਨਾਲੇ ਚਾਰਜ ਹੋ ਜੂ 30 ਮਿੰਟ, ਨਾਲੇ ਬ੍ਰੇਕ ਲੈ ਲੈਂਦੇ ਆ। ਉਹ ਕਹਿੰਦੇ ਸੀਗੇ ਵੀ ਜਿਵੇਂ ਵੀ ਇਸ ਕਮਿੰਗ ਵੀ ਆ ਰਹੀ ਆ, ਹੈ ਨਾ, ਵੀ ਜਿਹੜੀ ਨਵੀਂ ਟੈਕਨੋਲੋਜੀ ਆ, ਪਰ ਕਦੋਂ ਆ ਰਹੀ ਹੈ ਜੀ? ਪ੍ਰੋਬਲਮ ਤਾਂ ਇਹ ਆ, ਉਹ ਕਹਿੰਦੇ ਲਾਈਕ ਜਿਵੇਂ ਉੱਦਾਂ ਵੀ ਇਟਸ ਕਮਿੰਗ। ਬਸ ਉਹ ਹਵਾ ਵਾਲੀਆਂ ਜਿਹੜੀਆਂ ਗੱਲਾਂ ਹੀ ਆ, ਜਿੱਦਾਂ ਆਪਾਂ ਦੇਖਦੇ ਹੀ ਆ ਵੀ ਸਰਕਾਰੀ ਅਦਾਰਿਆਂ ਵੱਲੋਂ ਜਿੱਦਾਂ ਦੀਆਂ ਗੱਲਾਂ ਹੁੰਦੀਆਂ ਉੱਦਾਂ ਦੀਆਂ ਆਪਾਂ ਸੁਣਨ ਨੂੰ ਮਿਲੀਆਂ। ਮੈਂ ਉਦੋਂ ਲਾਗੇ ਸੀਗਾ, ਤੁਸੀਂ ਆਪਣੀਆਂ ਚਿੰਤਾਵਾਂ ਜ਼ਾਹਰ ਕਰ ਰਹੇ ਸੀਗੇ ਵੀ ਬਾਹਰਲੀਆਂ ਸਟੇਟਾਂ 'ਚ ਜਾ ਕੇ ਜਿਹੜੇ ਕੁਝ ਟਰੱਕ ਓਨਰਸ ਕਹਿ ਲਓ ਜਾਂ ਜਿਹੜੇ ਵੀ ਨੇ ਵੀ ਉਹ ਬਾਈਪਾਸ ਕਰਾਈ ਜਾ ਰਹੇ ਆ, ਉਹ ਫਿਲਟਰ ਜਿਹੜੇ ਉਹ ਲਵਾਈ ਜਾ ਰਹੇ ਆ, ਫਿਰ ਵੀ ਉਹ ਇੱਥੇ ਚੱਲੀ ਜਾ ਰਹੇ ਆ ਵੀ ਉਹਨਾਂ ਨੂੰ ਫੜਨ ਦਾ ਕੋਈ ਨਹੀਂ ਆ। ਜਿਹੜਾ ਇੱਕ ਬੰਦਾ ਰੂਲ ਦੇ ਹਿਸਾਬ ਨਾਲ ਚੱਲ ਰਿਹਾ ਆ, ਉਹਨੂੰ ਸਗੋਂ ਨੁਕਸਾਨ ਆਰਥਿਕ ਤੌਰ ਦੇ ਉੱਤੇ ਝੱਲਣਾ ਪੈ ਰਿਹਾ ਹੈ।
ਇਹ ਵੀ ਆ ਜੀ, ਪਰ ਜੇ ਹੁਣ ਉਹਨਾਂ ਦੇ ਹਿਸਾਬ ਨਾਲ ਦੇਖੀ ਫਿਰ ਉਹ ਵਿਚਾਰੇ ਕਰਨ ਵੀ ਕੀ। ਹੁਣ 2 ਲੱਖ ਦਾ ਟਰੱਕ ਹੋ ਗਿਆ। ਮੈਂ ਤੁਹਾਨੂੰ ਆਪਦੀ ਐਗਜ਼ਾਮਪਲ ਦੇ ਦਿੰਦਾ, ਮੇਰੇ ਕੋਲੇ ਕੈਨਵਰਥ ਦਾ ਟਰੱਕ ਸੀ, ਕੈਟਰਪਿਲਰ ਦੀ ਮੋਟਰ ਸੀ, ਟਰੱਕ ਨੂੰ ਕਦੇ ਪ੍ਰੋਬਲਮ ਨਹੀਂ ਆਈ। ਰੈਗੂਲਰ ਹੋਜ਼ ਪਾੜ ਗਈ, ਆਪਣਾ ਬ੍ਰੇਕ ਚੈਂਬਰ ਫਟ ਗਿਆ, ਜਾਂ ਉਹ ਨਾਰਮਲ ਪ੍ਰੋਬਲਮ ਸੀ। ਕਿਸੇ ਵੀ ਰੈਗੂਲਰ ਮਕੈਨਿਕ ਤੋਂ, ਤੁਸੀਂ ਟਰੈਕਟਰ ਵਾਲੇ ਮਕੈਨਿਕ ਤੋਂ ਵੀ ਠੀਕ ਕਰਾਓ ਤੇ ਆਦਾ ਤੁਰ ਪਓ। ਹੁਣ ਟਰੱਕ 2-2.5 ਲੱਖ ਦੇ ਹੋ ਗਏ ਜੀ, ਪਰ ਉਹਨਾਂ ਦੇ ਪਾਰਟ ਹੁਣ ਇੰਨੇ ਜ਼ਿਆਦਾ ਬੈਡ ਕੁਆਲਿਟੀ ਦੇ ਨੇ। ਈਵਨ ਮੈਂ ਉਹਨਾਂ ਨੂੰ ਅਸੀਂ ਦੱਸ ਕੇ ਆਏ ਹਾਂ, ਜਦੋਂ ਮੀਟਿੰਗ 'ਚ ਵੀ ਦੱਸਿਆ ਜੀ, ਉਹ ਕਹਿੰਦੇ ਸੀ ਸਾਨੂੰ ਡੇਟਾ ਦਿਓ। ਮੈਂ ਕਿਹਾ ਤੁਹਾਨੂੰ ਕਿਹਦਾ ਡੇਟਾ ਦਈਏ। ਹੁਣ ਜਿਹੜੇ ਇੱਕ ਬੰਦੇ ਨੇ ਵਿਚਾਰੇ ਨੇ 2 ਲੱਖ ਰੁਪਈਆ ਲਾਇਆ, 1.5 ਲੱਖ ਲਾਇਆ, ਚਲੋ ਮੰਨ ਲਓ 5-7 ਲੱਖ ਚੱਲ ਕੇ ਉਹਦਾ ਇੰਨਾ ਜ਼ਿਆਦਾ ਨੁਕਸਾਨ ਹੁੰਦਾ ਆਹ ਡੈਫ ਸਿਸਟਮ ਦਾ, ਤੇ ਤੁਹਾਡਾ ਹਰ ਵੀਕ ਹਜ਼ਾਰਾਂ 'ਚ ਵੀ ਡਾਲਰ ਲੱਗਦਾ। ਜਿਨ੍ਹਾਂ ਦਾ ਠੀਕ ਬਹਿ ਗਿਆ ਉਹਨਾਂ ਦਾ ਚੱਲੀ ਜਾਂਦਾ। ਪਰ ਮੈਜੋਰਟੀ 'ਚ ਜੇ ਤੁਸੀਂ ਟਰੱਕਰਸ ਦੀ, ਰੀਅਲ ਟਰੱਕਰਸ ਦੀ, ਆਨਲਾਈਨ ਸਰਵੇ ਵਾਲਿਆਂ ਦੀ ਨਹੀਂ, ਰੀਅਲ ਟਰੱਕਰ ਜਿਹੜੇ ਅਸਲੀ ਸਾਡੇ ਵਰਗੇ ਸੜਕ 'ਤੇ ਜਾਂਦੇ ਆ, ਉਹਨਾਂ ਦੀ ਲੈ ਕੇ ਦੇਖੋ ਨਾ ਇੰਟਰਵਿਊ, ਉਹਨਾਂ ਤੋਂ ਪਤਾ ਲੱਗਦਾ। ਹੁਣ ਕੋਈ ਡੈਫ ਸਿਸਟਮ ਡਿਲੀਟ ਹੋ ਗਿਆ, ਕਿਸੇ ਦੀ ਭੱਠੀ ਪੈ ਗਈ, ਮੈਂ ਫਿਲਟਰ ਚੇਂਜ ਕਰਾਇਆ, ਲੱਖ ਮੀਲ ਬਾਅਦ ਫਿਰ ਫਿਲਟਰ ਦੇ ਸਾਈਨ ਆ ਗਏ, ਕਹਿੰਦੇ ਫਿਰ ਚੇਂਜ ਕਰਾਉਣਾ ਪੈਣਾ। ਫਿਰ ਜ਼ਿਆਦਾ ਉਹਦੇ ਪਾਰਟ ਵੀ ਵਧੀਆ। ਹੁਣ ਜੇ 2 ਲੱਖ ਰੁਪਈਆ ਲਾਇਆ ਤਾਂ ਹੋਵੇ ਵੀ ਚੀਜ਼ ਸੋਲਿਡ ਨਾ। 2 ਲੱਖ ਲਾ ਕੇ ਸਮਾਨ ਚੀਪ ਪਾਈ ਜਾਂਦੇ ਨੇ। ਚਲੋ ਇਹ ਤਾਂ ਦੇਖੋ ਜੀ, ਜਿਹੜੇ ਮੈਨੂਫੈਕਚਰ ਆ ਉਹਨਾਂ ਨੂੰ ਹੁਣ ਦੇਖਣ ਦੀ ਲੋੜ ਆ। ਸਨੀ ਇੱਕ ਟਾਈਮ ਦੇ ਉੱਤੇ ਹੁੰਦੀ ਸੀ ਗੱਲ ਵੀ ਚੀਜ਼ਾਂ ਬਣਦੀਆਂ ਸੀ ਟੂ ਲਾਸਟ ਫॉर ਲਾਈਫ ਲੌਂਗ। ਹੁਣ ਇਦਾਂ ਆ ਦੇ ਆਰ ਡਿਜ਼ਾਈਨ ਟੂ ਫੇਲ। ਉਹ ਹੁਣ ਇਸ ਹਿਸਾਬ ਦੇ ਨਾਲ ਡਿਜ਼ਾਈਨ ਕੀਤੀਆਂ ਜਾਂਦੀਆਂ ਵੀ ਕੁਛ ਚਿਰ ਹੀ ਜਿਹੜੀ ਚੱਲਣ, ਤਾਂ ਜੋ ਇਹਨਾਂ ਦੇ ਪਾਰਟਸ ਵਗੈਰਾ ਚੱਲਦੇ ਰਹਿਣ। ਬਾਕੀ ਚਲੋ ਇਹ ਸਮੱਸਿਆਵਾਂ ਤੁਸੀਂ ਇਹਨਾਂ ਨੂੰ ਦੱਸੀਆਂ। ਬਾਕੀ ਸਨੀ ਵਾਂਗੂ ਤੁਸੀਂ ਵੀ ਆ ਸਕਦੇ ਹੋ ਤੇ FM CSA CHP ਜਿਹੜੇ ਕਾਰ ਵਾਲੇ, ਇਹਨਾਂ ਨੂੰ ਦੱਸੋ ਭਾਈ ਸਾਡੀਆਂ ਆਹ ਮੁਸ਼ਕਿਲਾਂ ਕੋਈ ਹੱਲ ਕਰੋ। ਅਦਰਵਾਈਜ਼ ਹਰ ਇੱਕ ਨੇ ਕੈਲੀਫੋਰਨੀਆ ਤੋਂ ਬਾਹਰ ਤੋਂ ਭੱਜ ਜਾਣਾ, ਫਿਰ ਕਾਰ ਦੇ ਇਕੱਲਾ ਝੰਡਾ ਕੱਢ ਕੇ ਤੁਸੀਂ ਇੱਥੇ ਕਰੋਗੇ ਕੀ। ਸੋ ਥੈਂਕ ਯੂ ਸਨੀ, ਬਹੁਤ ਮਿਹਰਬਾਨੀ। ਥੈਂਕ ਯੂ ਜੀ। ਮੈਂ ਕਹੂੰਗਾ ਸਾਰਿਆਂ ਨੂੰ ਆਉਣਾ ਚਾਹੀਦਾ ਜੀ, ਬਹੁਤ ਨੌਲੇਜ ਮਿਲੀ ਆ। ਮੈਂ ਅੱਗੇ ਪਹਿਲਾਂ ਵੀ ਆਉਣਾ ਚਾਹੁੰਦਾ, ਮਿਸ ਹੋ ਗਿਆ, ਪਰ ਇਸ ਵਾਰ ਮੈਨੂੰ ਸੀਗਾ ਜਾਣਾ ਹੀ ਜਾਣਾ। ਹੁਣ ਆ ਕੇ ਉਹਨਾਂ ਨਾਲ ਵਧੀਆ ਹੋ ਗਿਆ ਗੱਲਬਾਤ, ਨਾਲੇ ਹੋਰ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਬਾਕੀ ਦੋਸਤਾਂ ਮਿੱਤਰਾਂ ਨੂੰ ਵੀ ਮਿਲਣ ਦਾ ਮੌਕਾ ਮਿਲ ਜਾਂਦਾ, ਚਿਰਾਂ ਬਾਅਦ ਮਿਲਦੇ ਆ। ਹਾਂਜੀ, ਤੁਹਾਨੂੰ ਮਿਲਦੇ। ਹਾਂ ਚਲੋ, ਥੈਂਕ ਯੂ, ਬੜੀ ਮਿਹਰਬਾਨੀ, ਥੈਂਕ ਯੂ, ਸਤਿ ਸ਼੍ਰੀ ਅਕਾਲ। ਸੋ ਧੰਨਵਾਦ ਜੀ, ਮਿਹਰਬਾਨੀ ਸਭ ਨੂੰ। ਸਤਿ ਸ਼੍ਰੀ ਅਕਾਲ। ਪੰਜਾਬੀ ਰੇਡੀਓ USA ਦੇ ਚੈਨਲਸ ਦੇ ਉੱਤੇ ਇਸ ਟਾਈਮ ਜੁੜ ਚੁੱਕੇ ਸਾਰਿਆਂ ਨੂੰ ਨਿੱਘੀ ਜੀ ਆਇਆਂ ਨੂੰ, ਸਭ ਦਾ ਸਵਾਗਤ ਹੈ। ਫਰੈਜ਼ਨੋ ਦੇ ਵਿੱਚ ਅਮਰੀਕਨ ਟਰੱਕਿੰਗ ਸ਼ੋਅ ਦੇ ਉੱਤੇ ਆਪਾਂ ਇਸ ਟਾਈਮ ਮੌਜੂਦ ਆ, ਤੇ ਇਸ ਟਾਈਮ ਅਸੀਂ ਪਹੁੰਚ ਚੁੱਕੇ ਹਾਂ ਗਿਲਸਨ ਟਰੱਕਿੰਗ ਵਾਲਿਆਂ ਦੇ ਬੂਥ ਦੇ ਉੱਤੇ, ਜਿੱਥੇ ਆਪਣੇ ਨਾਲ ਗੱਲਬਾਤ ਕਰਨਗੇ ਬਿਕਰਮ ਸਿੰਘ ਅਤੇ ਹਰਸਿਮਰਨ ਸਿੰਘ ਹੋਣੀ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ ਆਇਆਂ ਨੂੰ ਸਵਾਗਤ ਹੈ ਦੋਨਾਂ ਦਾ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਹਰਸਿਮਰਨ ਸਿੰਘ ਸੰਗਰਾਮ ਹੋਣੀ ਆਪਾਂ ਜਾਣਦੇ ਹਾਂ, ਇਹਨਾਂ ਨੂੰ ਲੰਮੇ ਸਮੇਂ ਤੋਂ, ਅਰਸੇ ਤੋਂ ਆਪਾਂ ਜਾਣਦੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਸੋ ਆਓ ਆਪਾਂ ਇਹਨਾਂ ਦੇ ਨਾਲ ਜਾਣਕਾਰੀਆਂ ਹਾਸਲ ਕਰਦੇ ਹਾਂ। ਸੋ ਜੀ ਕਿੱਦਾਂ ਚੱਲ ਰਿਹਾ ਜੀ ਇਸ ਟਾਈਮ ਟਰੈਕਿੰਗ ਦਾ ਕਾਰੋਬਾਰ? ਕਾਫੀ ਹੌਟ ਵੀ ਆ, ਮਹਾਰਾਜ ਤਰੱਕੀਆਂ ਵੀ ਬਖਸ਼ ਰਿਹਾ, ਸੋ ਕਿੱਦਾਂ ਚੱਲ ਰਿਹਾ? ਕਾਰੋਬਾਰ ਬਹੁਤ ਵਧੀਆ। ਸਭ ਤੋਂ ਪਹਿਲਾਂ ਤੇ ਤੁਸੀਂ ਵਧਾਈ ਦੇ ਪਾਤਰ ਹੋ। ਜਿਹੜੇ ਬਹੁਤ ਵੱਡੀ ਪਾਪੂਲੇਸ਼ਨ ਆ ਪੰਜਾਬੀਆਂ ਦੀ ਜਿਹੜੀ ਟਰੱਕ ਚਲਾਉਂਦੀ, ਤੇ ਉਹਨਾਂ ਦੇ ਵਿੱਚੋਂ ਬਹੁਤ ਵੱਡੀ ਪਾਪੂਲੇਸ਼ਨ ਆ ਜਿਹੜੀ ਤੁਹਾਡੇ ਤੋਂ ਟਰੱਕਿੰਗ ਦੀ ਨੌਲੇਜ ਲੈਂਦੀ ਆ। ਸੋ ਤੁਸੀਂ ਇਸ ਫੀਲਡ ਨੂੰ ਚੂਜ਼ ਕੀਤਾ ਤੇ ਇਸ ਉੱਤੇ ਇੰਨੀ ਨੌਲੇਜ ਦਿੰਦੇ ਹੋ, ਸੋ ਤੁਹਾਡਾ ਸਭ ਨੂੰ ਪਹਿਲਾਂ ਬਹੁਤ ਧੰਨਵਾਦ। ਦੂਸਰੀ ਗੱਲ ਇਹ ਹੈ ਕਿ ਟਰੱਕਿੰਗ ਦਾ ਬਿਜ਼ਨਸ ਬੜੀ ਕਿਰਪਾ ਮਹਾਰਾਜ ਦੀ। ਆਪਣੇ ਜਿਹੜੇ ਮਿਹਨਤੀ ਲੋਕ ਨੇ ਉਹ ਬੜੇ ਵਧੀਆ ਇਸ ਦੇ ਵਿੱਚੋਂ ਜਿਹੜੀ ਰੋਜ਼ੀ ਰੋਟੀ ਕਮਾ ਰਹੇ ਨੇ। ਥੋੜ੍ਹਾ ਜਿਹਾ ਆ ਜਿਹੜਾ ਮਹੀਨਾ ਵਾ ਜਿਹੜਾ ਆਉਣ ਵਾਲਾ, ਥੋੜ੍ਹਾ ਇੰਟਰਸਟਿੰਗ ਆ ਟਰੱਕਿੰਗ ਵਾਸਤੇ। ਵੇਖੋ ਕੀ ਡਿਫਾਈਨ ਕਰਦਾ। ਬਸ ਸਾਡੀਆਂ ਤੇ ਇਹੋ ਹੀ ਆਸ ਆ ਕਿ ਸਾਰਾ ਕੁਝ ਸਾਰਿਆਂ ਵਾਸਤੇ ਠੀਕ ਹੋਵੇ ਜੀ। ਹਾਂਜੀ। ਸੋ ਬਿਕਰਮ ਜੀ, ਤੁਸੀਂ ਵੀ ਜ਼ਰੂਰ ਦੱਸੋ, ਗਿਲਸਨ ਟਰੱਕਿੰਗ ਵਾਲੇ ਹਾਇਰਿੰਗ ਵਗੈਰਾ ਕਰ ਰਹੇ ਆ, ਕਿੱਦਾਂ ਆਪਰੇਸ਼ਨਸ ਜਿਹੜੇ ਚੱਲ ਰਹੇ ਆ, ਜੋ ਵੀ ਸੰਦੇਸ਼ ਆ ਤੁਹਾਡਾ? ਹਾਂਜੀ, ਆਪਰੇਸ਼ਨਸ ਬਹੁਤ ਵਧੀਆ ਚੱਲ ਰਿਹਾ ਜੀ ਰਾਈਟ ਨਾਓ। ਥੋੜਾ ਜਿਹਾ ਇਹ ਆ ਵੀ ਸਲੋ ਆ, ਪਰ ਜਿਨ੍ਹਾਂ ਕੋਲ ਡੈਡੀਕੇਟਡ ਕਸਟਮਰ ਦਾ ਫਰੇਟ ਆ ਉਹਨਾਂ ਵਾਸਤੇ ਤੇ ਇਹ ਸਗੋਂ ਠੀਕ ਹੁੰਦਾ, ਕਿਉਂਕਿ ਡਰਾਈਵਰਸ ਦੀ ਜਿਹੜੀ ਆ ਐਪਲੀਕੇਸ਼ਨਸ ਵਗੈਰਾ ਆ ਸਾਈਨ ਔਨ ਵੱਧ ਜਾਂਦਾ ਆ। ਕਿਉਂਕਿ ਬਾਹਰ ਜਦੋਂ ਛੋਟੀਆਂ ਕੰਪਨੀਆਂ ਦਾ ਸਲੋ ਹੋ ਜਾਂਦਾ ਸਪੌਟ ਮਾਰਕੀਟ, ਫਿਰ ਡਰਾਈਵਰਸ ਆਉਣ ਲੱਗ ਪੈਂਦੇ। ਵੱਡੀਆਂ ਫਲੀਟਾਂ ਨੂੰ ਤਾਂ ਆਲਵੇਜ਼ ਫਾਇਦਾ ਹੁੰਦਾ ਜਦੋਂ ਥੋੜਾ ਸਲੋ ਹੋ ਜਾਂਦੀ ਮਾਰਕੀਟ। ਸੋ ਹਰਸਿਮਰਨ, ਬਹੁਤ ਸਾਰੇ ਆਪਣੇ ਨਵੇਂ ਮੁੰਡੇ ਜਿਹੜੇ ਆ ਰਹੇ ਆ ਉਹ ਟਰੱਕਿੰਗ ਦੇ ਵੱਲ ਨੂੰ ਆ ਰਹੇ ਆ, ਸੋ ਉਹਨਾਂ ਨੂੰ ਕੀ ਸੰਦੇਸ਼, ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਆ? ਵੀ ਟਰੱਕਿੰਗ ਓਬਵੀਅਸਲੀ ਲਾਹੇਵੰਦ ਸੌਦਾ ਹੈਗਾ ਆ, ਪਰ ਨਾਲ ਬਹੁਤ ਸਾਰੀਆਂ ਇਸ ਦੇ ਵਿੱਚ ਮੁਸ਼ਕਲਾਂ ਵੀ ਆ, ਕੀ ਉਹਨਾਂ ਨੂੰ ਸੰਦੇਸ਼? ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਇਹ ਇੱਕ ਬਿਜ਼ਨਸ ਆ, ਜਿੱਦਾਂ ਬਾਕੀ ਬਹੁਤ ਸਾਰੇ ਬਿਜ਼ਨਸ ਆ। ਇਹਨੂੰ ਇੱਕ ਪ੍ਰੋਫੈਸ਼ਨ ਜਿਹੜਾ ਵਾ ਨਾ, ਉਹਨੂੰ ਉਵੇਂ ਵੇਖ ਕੇ ਲਓ, ਕਿਉਂਕਿ ਔਨ ਐਵਰੇਜ ਰਾਈਟ ਨਾਓ ਤੁਸੀਂ ਵੇਖਿਆ ਕਿ ਵਾਲਮਾਰਟ ਵਰਗੀ ਕੰਪਨੀ ਜਿਹੜੀ ਆਪਣੇ ਸਭ ਤੋਂ ਘੱਟ ਪੈਸੇ ਦਿੰਦੀ ਆ, ਬਟ ਉਹਨਾਂ ਨੇ ਵੀ ਕਿਹਾ ਕਿ ਅਸੀਂ ਟਰੱਕ ਡਰਾਈਵਰ ਨੂੰ 1 ਲੱਖ ਰੁਪਈਆ ਦੇਵਾਂਗੇ 1 ਸਾਲ ਦਾ।
ਸੋ ਇੱਕ ਬੜਾ ਜਿਹੜਾ ਉੱਭਰ ਕੇ ਸਾਹਮਣੇ ਆਉਣ ਵਾਲਾ ਪ੍ਰੋਫੈਸ਼ਨ ਆ ਤੇ ਇਹਦੇ ਨਾਲੋਂ ਵੀ ਜ਼ਿਆਦਾ ਜਿਹੜੇ ਪੈਸੇ ਉਹ ਬਣ ਸਕਦੇ ਆ, ਬਟ ਇਹਨੂੰ ਇੱਕ ਬੜਾ ਸੀਰੀਅਸ ਜਿਹੜਾ ਵਾ ਉਹ ਕਿੱਤਾ ਵਾ ਇਹਨੂੰ ਲਿਆ ਜਾਵੇ। ਇਹਦੇ ਨਾਲ ਕੋਈ ਜਿਹੜੀਆਂ ਟਿਕਟੌਕਸ ਵਗੈਰਾ ਵਾ, ਤੁਸੀਂ ਮਤਲਬ ਜਿਹੜੇ ਅਨਪ੍ਰੋਫੈਸ਼ਨਲ ਦੀਆਂ ਚੀਜ਼ਾਂ ਵਾ, ਚੱਪਲਾਂ ਪਾ ਕੇ ਚਲਾਉਣਾ, ਚਾਹੇ ਕੋਈ ਇਹਨਾਂ ਜ਼ਰੂਰਤ ਚੀਜ਼ਾਂ ਨੂੰ ਵਰਜੋ, ਬਿਕੋਜ਼ ਤੁਸੀਂ ਇੱਕ ਕੌਮ ਨੂੰ ਲੀਡ ਕਰਦੇ ਹੋ, ਤੁਸੀਂ ਇੱਕ ਖਿੱਤੇ ਨੂੰ ਲੀਡ ਕਰਦੇ ਹੋ, ਤੁਹਾਡੀ ਜ਼ਿੰਮੇਵਾਰੀ ਬੜੀ ਵੱਧ ਜਾਂਦੀ ਆ ਵੀ ਕੱਲ ਨੂੰ ਤੁਸੀਂ ਇਹਨੂੰ ਸਮਝ ਕੇ ਚਲਾਓ, ਕਿਉਂਕਿ ਇਹ ਜ਼ਿੰਦਗੀ ਤੇ ਮੌਤ ਦਾ ਬੜਾ ਜਿਹੜਾ ਉੱਥੇ ਕੋਲ ਜਿਹਾ ਵਾ ਸਾਰਾ ਕੁਝ। ਸੋ ਮੇਰੀ ਇਹ ਜ਼ਰੂਰ ਇਹਨਾਂ ਨੂੰ ਵੀ ਆਪਣਾ ਧਿਆਨ ਕਰਕੇ ਮੇਰੇ ਵੀਰ, ਤੇ ਬਹੁਤ ਲੰਮੀ ਜ਼ਿੰਦਗੀ ਆ ਤੇ ਬਹੁਤ ਪੈਸੇ ਬਣਾਉਣ ਨੂੰ ਇਹ ਕੀਤਾ ਜੀ। ਬਿਲਕੁਲ ਜੀ। ਸੋ ਸਾਰੀ ਉਮਰ ਅਮਰੀਕਾ 'ਚ ਜਦੋਂ ਆ ਹੀ ਗਏ ਆ, ਕਮਾਈਆਂ ਹੀ ਕਰਨੀਆਂ ਆ, ਕਾਹਲੇ ਨਹੀਂ ਪੈਣਾ ਚਾਹੀਦਾ, ਸੇਫਟੀ ਦਾ ਧਿਆਨ ਰੱਖਣਾ ਆ। ਆਪਾਂ ਵੀ ਬਾਕੀਆਂ ਨੇ ਵੀ ਦੇਖੋ, ਚਾਹੇ ਤੁਸੀਂ ਇਸ ਟਾਈਮ ਤੁਹਾਨੂੰ ਲੱਗ ਰਿਹਾ ਤੁਸੀਂ ਭਾਵੇਂ ਇੱਥੇ ਇਕੱਲੇ ਹੋਵੋ, ਪਰ ਬਹੁਤ ਸਾਰੀ ਦੁਨੀਆ, ਸਾਰਿਆਂ ਦੇ ਪਰਿਵਾਰ, ਤੁਹਾਡੇ ਵੀ ਪਿੱਛੇ ਪਰਿਵਾਰ ਆ। ਆਪਾਂ ਕਿੰਨੀਆਂ ਮੰਦਭਾਗੀਆਂ ਖਬਰਾਂ ਜਿਹੜੀਆਂ ਉਹ ਦੱਸਦੇ ਆ, ਸੁਣਦੇ ਆ, ਉਹ ਚੰਗਾ ਨਹੀਂ ਲੱਗਦਾ। ਸੋ ਆਪਾਂ ਉਸ ਚੀਜ਼ਾਂ ਤੋਂ ਬਚਾ ਰੱਖੀਏ, ਬਿਜ਼ਨਸ ਨੂੰ ਬਿਜ਼ਨਸ ਦੇ ਵਾਂਗੂ ਜਿਹੜਾ ਕਰਨ ਦੀ ਕੋਸ਼ਿਸ਼ ਕਰੀਏ। ਸੋ ਹਰਸਿਮਰਨ ਜੀ, ਵਿਕਰਮ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਦੋਨਾਂ ਦਾ। ਧੰਨਵਾਦ ਜੀ, ਬਹੁਤ ਬਹੁਤ। ਖਾਲਸਾ ਜੀ ਨੂੰ ਮਿਸ ਕਰ ਰਹੇ ਆ, ਆਈ ਵਿਸ਼ ਕਿ ਉਹ ਵੀ ਇੱਥੇ ਹੁੰਦੇ। ਬਾਕੀ ਤੁਸੀਂ ਬਹੁਤ ਚੜ੍ਹਦੀ ਕਲਾ ਦੇ ਕੰਮ ਕਰਦੇ ਹੋ, ਗੁਰੂ ਮਹਾਰਾਜ ਤੁਹਾਡੇ ਤੇ ਕਿਰਪਾ ਬਣਾਈ ਰੱਖੇ, ਇਦਾਂ ਹੀ ਕਰਦੇ ਰਹੋ। ਬੜੀ ਖੁਸ਼ੀ ਹੁੰਦੀ ਤੁਹਾਨੂੰ ਮਿਲ ਕੇ ਹਰ ਵਾਰੀ ਜਦੋਂ ਮਿਲੀਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸੋ ਸਰੋਤਿਓ, ਇੱਥੇ ਆਪਣੀ ਗੱਲਬਾਤ ਨੂੰ ਸਮਾਪਤ ਕਰਦੇ ਹਾਂ। ਮਿਲਾਂਗੇ ਫਿਰ ਅਗਲੇ ਕਿਸੇ ਹੋਰ ਜਾਣੇ ਦੇ ਨਾਲ ਗੱਲਬਾਤ 'ਚ। ਉਦੋਂ ਤੱਕ ਲਈ ਇਜਾਜ਼ਤ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬੀ ਰੇਡੀਓ USA ਦੇਖ ਰਹੇ ਸਾਰਿਆਂ ਨੂੰ ਨਿੱਕੀ ਜੀ ਆਇਆਂ ਨੂੰ ਸਭ ਦਾ ਸਵਾਗਤ ਹੈ। ਸੋ ਜਿੱਦਾਂ ਆਪਾਂ ਦੱਸਿਆ ਵੀ ਟਰੱਕਿੰਗ ਸ਼ੋਅ ਦੇ ਵਿੱਚ ਬਹੁਤ ਸਾਰੇ ਜਿਹੜੇ ਸਰਕਾਰੀ ਅਦਾਰੇ ਆ ਉਹ ਵੀ ਪਹੁੰਚੇ ਆ। ਅੱਜ ਆਪਾਂ ਇਸ ਟਾਈਮ ਪਹੁੰਚੇ ਹੋਏ ਹਾਂ ਕੈਲੀਫੋਰਨੀਆ 에ਅਰ ਰਿਸੋਰਸ ਬੋਰਡ, ਜਿਨ੍ਹਾਂ ਨੂੰ ਕਾਰਬ ਵੀ ਆਖ ਦਿੱਤਾ ਜਾਂਦਾ ਆ। ਸੋ ਉਹਨਾਂ ਦੇ ਜਿਹੜੇ ਅਧਿਕਾਰੀ ਆ ਆਪਣੇ ਨਾਲ ਗੱਲਬਾਤ ਉਹ ਕਰਨਗੇ। ਹੈਲੋ ਬਰੂਸ, ਹਾਊ ਆਰ ਯੂ ਡੂਇੰਗ? I'm doing well. How about yourself? I'm doing good. Thanks for asking. I've been very busy today. I heard, I have seen you with many people. A lot of them are complaining. What's the issue? Well, there are a number of issues that people are bringing up. A couple of the biggest ones that I've heard, maybe the biggest one, is if you or your viewers don't know this, newer trucks, the engines run diesel exhaust fluid DEF. Okay, and I'm hearing that a lot of folks are defeating those DEF devices. They're turning it off, and so therefore they're basically maybe saving some money on DEF or whatever the case is. Well, a lot of other folks are spending the money to do the right thing. One of the reasons that I come out and we in general come out to events like this is to talk to the industry. We learn a lot. But also, it's to let them know some of the things that are going on with CARB. One of the things, and something in direct response to that, one of the things that we're doing is we now have a new, it's called the Heavy Duty Diesel Inspection and Maintenance Program. It's basically like smog check for your car. It will use the onboard diagnostic system in any newer truck, 2013 engine or newer. It'll use that system. They have to report to us. That system records, again, just like your car, everything that's happened. It records all of the emissions for any given time period. So if you defeat your DEF system, you report that to us, it's going to show increased emissions, and we're going to say, you got a problem, you need to get this corrected, and you need to prove that it's corrected. We're going to have people do this. At first, I believe it's 2 times a year, then up to 4 times a year. When is this starting? This will actually start in 2024, although we also have some remote roadside monitors and license plate readers that we've started deploying, that we will deploy and start using for enforcement in 2023. So even though we won't be yet requiring until 2024 people to report the data to us, we will be monitoring emissions as trucks drive by these remotes. So how are you enforcing other things like the DEF and all the things? You were saying a lot of people are complaining that people are deleting the DEFs. They are going out of state and getting it deleted. How is that they were able to do it and not getting caught? Okay. So that is exactly one of the reasons that we're now enacting this new smog check-like system, okay? What will happen is if they don't report to us, okay, or they report and the date, again, just like your car, and it says you didn't pass and you don't fix it, then the Department of Motor Vehicles simply won't
give you a registration. At that point, you have to worry about CHP pulling you over and maybe even impounding your truck because you don't have a registration. We do have enforcement staff, all right? We don't have the resources that CHP has. I mean, they have tens of thousands of people just in the commercial section. But we do have enforcement staff. Some of them do what's called desk audits. They work from the office and they get information. Some of them are field inspectors, right? I've been out with our field inspectors many times. I'm not one, but I go out with them all over California. They do unannounced, obviously, they do unannounced visits to places. They may spend 3 or 4 days in a given area doing inspections. CHP pulls the truck off the road for us. Our inspectors look at the truck. Do they have the right things on it? Do they have DEF fluid? Okay, if they don't have DEF fluid in it, now, I don't know if they can tell if they've defeated the DEF system. I don't know that. But they can certainly see if there's DEF fluid in it. And again, very shortly, the smog check program will be telling us whether or not they have excess emissions. A lot of truckers are complaining that by introducing this smog check, it's a lot of overhead for them. They have to go out of their way to get it checked, and it will lose time. No, actually that's not the case. With this new program, it's not like for your car. For your car, you go down to the local smog shop, you spend $60 or whatever, you get it smog. That's not the case here. The way it's going to work, it's all going to be remote, and it will. Who's going to supply that part? We're going there. We're still working on the final details, okay? But we're working with 2 types of companies. One of those being the companies that manufacture the electronic log systems, all right? And what they're saying is they can just make a quick software download. Maybe it'll cost you $50, $60. I mean, we don't know yet, but none of them are supposed to be very expensive. They download it into the electronic log system. That system taps into the OBD system. It automatically sends us the data whenever we require it. You do it one time, you install it one time, it keeps sending us the information. The other way to do it is you'll get something like a thumb drive, right? You'll get a little dongle that plugs into your OBD socket in your car. You buy that device, you can use it as many times as you want on as many trucks as you want. If you own 10 trucks, you use it 4 times a year on 10 trucks. Yep, puts it in, sends the data to us. You don't have to go into a shop. That is definite. You don't have to go in, spend $100 for a test every 3 months and lose time. That's right. Okay, so I was hearing about some zero emission incentive program you guys are bringing up. So what's with that? All right. Well, we've had incentive programs for quite some time. Up to this point, okay. So if people don't know, CARB is starting to promote zero-emission vehicles more and more, including in the heavy-duty field. We're writing regulations and so forth. But for a number of years now, as the technology, especially in the real heavies, especially when we're talking about, tractor trailers, lighter than that, the technology is really good. The other technology was a little newer for the bigger trucks. And so a lot of large companies took advantage. They could afford to have a truck down, right? They took advantage of this funding. In many cases, the funding would pay for the difference between a diesel truck and a battery or a fuel cell truck. That's right, okay? So they proved the technology, they got it in the field, they took the chances. Now we know that more and more small owner-operators are going to, or even if, smaller companies, are going to start wanting to get into zero-emission vehicles. Not tomorrow, 4 or 5 years from now when they're comfortable with it, yeah, there's a lot of advantages. They're cheaper to run, if nothing else. We are now starting to focus and tailor some of our incentive programs to those smaller owner-operators, smaller businesses. We've been talking to them. We don't know what the best way to help them is. They don't know what the best way to get help is. So we're talking to them. Maybe it's not just giving them money to buy a truck. Maybe it's a lease program. Maybe it's a loan program. We don't know for sure. We have money set aside for that initial pilot program. That won't buy a lot of trucks for the first year or so. But we need to learn what to do in order to help you guys. And part of that, too, is just helping you understand the funding process, right? At that point, we're shifting more and more funds to the small business.
So how much do you think the zero emission truck is going to cost eventually? Do you have any idea, ballpark? You know, I hear a lot of things, right? I mean, the one now costs around $400,000. I've heard manufacturers, including big manufacturers, say that their goal is within a couple 3 years to be competitive, a little more, but to be basically cost competitive with a conventional diesel. Are they going to make it there? I don't know, but I will tell you this. Battery prices, I talked to someone from a major national energy lab recently. His job is batteries, battery trucks. He said, this was about a year ago, he said, if you would have told me 2 years ago that battery prices were going to be as low as they are right now, he said, I would have told you were crazy. They weren't going to be that low for 10 years. This is someone who's an expert on battery costs, on battery technology. Even he was surprised at how much the cost of those things is coming down. So the cost is coming down all the time. My crystal ball is not working very well, so can I say it's really going to be comparable in 3 years? No, but I think you'll definitely see it considerably. How's the infrastructure coming? So where these many electric zero emission trucks, where are they going to charge? So one of the things that I've been tapped to do over the last year is to help follow infrastructure issues for CARB. I'm one of the people that does. There is a lot of work being done. I mean, across all state agencies, private companies, there are hundreds of millions of dollars right now. In fact, I think there's more. I think there's low billions that can be put into that state agencies have for incentives for infrastructure. The major utilities, so PG&E, SoCal Edison, San Diego Gas and Electric, all have money that goes to either help build all of the needed transformers and substations to get the power to a facility. Some of them even have money to help put chargers in and things inside the facility, right? So there's a lot of money there. Private companies, I know that Travel Centers of America, big truck stop, right? They are starting pilot projects at some of their truck stops, putting in chargers. On the hydrogen side, there is, and I forget the amount of money, but it's in the hundreds of millions for set aside by the state for what's called a hydrogen hub. Right now, there's about 5 or 6 companies competing for that money. They're going to build a major hydrogen production and transportation distribution facility. Right. I know of other companies that are putting in, again, pilots all over with fast chargers. Now, the fast chargers would take quite a while to charge a really heavy truck, but they're getting faster all the time. I mean, I think within 3 years or so, you're going to be able to charge a heavy-duty truck from 0 to full, which you don't actually want to do. It's not good for the battery. You want to, kind of keep it about 20% and fill it up to about 80%. You'll be able to do that in 20 minutes, maybe a little longer. Not that much longer. A big commercial truck, not much longer than it takes to fuel. If you're going to use fuel, if you're going to use hydrogen fuel cells, which is very viable, that's basically the same as pulling in and filling up with diesel. But with Nikola, like the hydrogen cell truck, there's a lot of controversy involved. So how are people going to trust with that kind of fuel cell technology? Well, I think some of the other major manufacturers are getting involved. I just talked to a gentleman early this morning. I don't remember what his company does exactly, but it's some kind of software company. They work with some of the major trucking companies. He mentioned, I believe it was NIF, just ordered 200 fuel cell trucks for California. I forget what other company. He mentioned another company that had just ordered 100 or 150 fuel cell trucks for California. I know of other companies that have ordered fuel cell trucks. Now, when you talk about the controversy, are those issues like availability? And certainly, I mean, right now, there's availability problems with everything, right? My car parts, I mean, my TVs, whatever it is. That's going to be an issue. But it is not just Tesla, Nikola. In fact, Hyundai Motors in Europe, Hyundai is a big advocate of fuel cell. They have a lot of fuel cells operating in Europe. Again, it's not, and I think, I've known of Nikola for a long time. I think they're a good company. It's not just them. It's lots of companies.
Okay, so one more thing. When we are talking about these things, zero emission, how many charging stations are we looking at inside California? Like with hundreds and thousands of trucks running and the cars coming into the picture, how many charging stations you think is at least needed for this kind of I infrastructure? should remember that number. The California Energy Commission put out a report about a year and a half ago, and they're fine-tuning it actually to try and make the numbers better. I don't remember the numbers right now, and they only looked out through 2030. It's around, and I think this is, no, it's around 75 or 100,000. It's a lot. It's quite a few, all right? But again, a lot of companies are starting to invest in it. If you hadn't heard, about 2 months ago, Daimler came out with their Freightliners through Freightliner and said they put in about $750 million into charging infrastructure to be put along the East Coast, the West Coast, and in Texas. People are investing in this stuff because they know that it's coming. We're not the only state that's driving this. We have what's called the Advanced Clean Truck Regulation. That requires manufacturers to sell a certain amount of zero-emission trucks, increasing over time. 6 other states have adopted that. Which are these states? Do you remember those or not? I know it's New York, New Jersey, Maine, Massachusetts, nope, Washington, Oregon, and I believe, I want to say Nevada. So that's a legal requirement. There's also almost a third of the states have adopted a non-binding requirement or non-binding program to promote sales of zero-emission vehicles. So and so some of those I get mixed up, but it's at least those states I just named. It is law in their state now, and that represents about 20% of the truck sales in the U.S. Another thing, with so much energy requirement now, how is that energy going to be generated? We are trying to save the environment, making the air less polluted. Yep. And if we're going to generate the energy the same way, then how is that different? So if you don't know, already in the state of California, about 40% of the energy generated in the state is from renewables, wind or solar. Okay, so we're already well on the way there. I come from Sacramento. The local utility district there, I believe it's by 2030, says we're going to be 100% renewables. Okay, a lot of programs happening for more renewable energy generation. And in fact, and I've talked to California Energy Commission, I've talked to the Public Utility Commission, a lot of their experts will tell you generation isn't the problem. Distribution is the problem. Transmission is the problem. That's right. That's right. Now, there's a lot of things that are being worked on. It's not just new power lines. It's not just new substations. They're working on things called microgrids. Microgrids might be a bit, maybe here in Fresno, right? They might put in a whole bunch of solar panels, exactly, in an area that will maybe supply 50% or more of the power for a part of an area. Battery technology, they're putting in or have put in a battery plant in Northern California, and I believe that I heard it could supply San Francisco. So okay, nighttime, right? Wind isn't blowing, nighttime, we've heard from some folks that, well, when the wind doesn't blow and the sun doesn't shine, what do? Right? Batteries. And I believe that battery project can supply San Francisco, the entire city, and this is just the one, granted, for hours, for many hours. And those kind of things are going in all over the place. Okay? There's a lot of smart people working on this. There's a lot of money to be made by companies, which I think we all know that drives innovation, right? And they're looking at that. I mean, I talk to people, I'm fortunate because of the things I do at CARB. I talk to fleets and other companies constantly that are doing these kind of things. One of the things that we've heard is, what if I don't own my property? How am I going to charge?
I talked to one of the world's leading logistics companies the other day. They own about 150 million square feet of warehouse space in California. They rent to big and small customers. They will put solar in. They will work with the local utility to get any utility requirements put in. They will put chargers in. I'm sure they're going to maybe, I don't know if they're going to charge a little more for rent. They'll charge for the electricity, but they're going to make it possible for somebody renting. And they're a major company. You know other folks are going to follow soon. All right. Thank you very much, Bruce. Thank you for your time. Thank you for answering the question. ਸੋ ਸਰੋਤਿਓ ਇਹ ਗੱਲਬਾਤ ਆਪਾਂ ਕਰ ਰਹੇ ਸੀਗੇ ਕਾਰਬ ਵਾਲਿਆਂ ਦੇ ਨਾਲ। ਦੇਖੋ ਕਈ ਵਾਰੀ ਗੱਲਾਂ ਸੋਹਣੀਆਂ ਲੱਗਦੀਆਂ ਜਿਹੜੀਆਂ ਇਹ ਕਰਦੇ ਆ, ਅਸਲ ਦੇ ਵਿੱਚ ਭਵਿੱਖ ਦੇ ਵਿੱਚ ਕਿੰਨੀ ਕੁ ਜਲਦੀ ਇਹ ਚੀਜ਼ਾਂ ਆ ਸਕਣਗੀਆਂ ਜਿਹੜੀਆਂ ਜ਼ੀਰੋ ਮਿਸ਼ਨ ਦੀਆਂ ਗੱਲਾਂ ਕਰ ਰਹੇ ਆ, ਇਹ ਦੇਖਣ ਵਾਲੀ ਜਿਹੜੀ ਗੱਲ ਰਹੇਗੀ। ਸੋ ਆਪਣੇ ਵੱਲੋਂ ਅਸੀਂ ਇਹਨਾਂ ਨੂੰ ਕਾਫੀ ਸਵਾਲ ਜਵਾਬ ਜਿਹੜੇ ਉਹ ਕੀਤੇ ਆ, ਸਵਾਲ ਕੀਤੇ ਆ। ਸੋ ਹੋਪਫੁਲੀ ਤੁਹਾਡੇ ਵੀ ਸਵਾਲ ਇਸ ਦੇ ਵਿੱਚ ਜਿਹੜੇ ਉਹ ਹੋਣਗੇ। ਤੇ ਹੁਣ ਆਪਾਂ ਇਜਾਜ਼ਤ ਲੈਂਦੇ ਹਾਂ, ਫਿਰ ਅੱਗੇ ਕਿਸੇ ਹੋਰ ਦੇ ਨਾਲ ਗੱਲਬਾਤ 'ਚ ਮਿਲਦੇ ਹਾਂ। ਸਭ ਨੂੰ